पंजाबी डॉक्टर दे नाल गोरी दा व्याह किद्दां हुंदा है अज ओ दसांगे। भैण हुणे रशिया तो ने ते ए उत्थे कॉलेज दे विच मिलदे ने, दोस्त हुंदे ने। तां भैण हुणे जदों इंडिया ट्रिप ते आउंदे ने तां इहनां दी परिवार नाल मिलदे ने ते इहनां दे परिवार नूं इहनां दा सुभाव बहुत वधिया लगदा। तां इहनां दे पेरेंट्स वीर हुणां दे मैम नूं पुछदे ने कि तूं साडे मुंडे नाल व्याह करा ला। फिर इहनां दी मंगणी हो जांदी आ, वीर हुणा दे माता जी की डैथ हो जाती है। वो चाहते थे कि ये नो बन के इत्थे आउण, उन्होंने बहुत चा विहार से, इन्हों दोनों का प्यार भी बहुत सीगा। फिर साल का गैप पैंदा है तो फिर इन्हों का विआह हुंदा। असीं 2017 में मिले सी रशिया जी, तो असी ना ये लाइब्रेरी जाते होंगे सी, बाहर यूनिवर्सिटी तक बाहर लाइब्रेरी होंगी सी, तो मैं भी उत्थे कभी कभी पढ़न जाता हूँ सी। जो फेक आई डी तो मैं इन्होंने उन्होंने मैसेज किया, इन्होंने पहला 2-4 दिन देखे ही नहीं। मैं कहा तुहाडी फोटो बहुत वधिया, मतलब मैं रिप्लाई करी गया किमें तुम थोड़ी इंग्लिश आऊँगी, कहने नहीं। फिर ये कहने तो वो है फेक आई डी है, जहाँ तो तू गल उ होना। तो मैं फिर इन्होंने कहा, मैं नहीं मैं फेक नहीं, मैं रियल, मैं तुम्हें देखा यूनिवर्सिटी भी देखा। मेरी रशियन बहुत माड़ी सी, तो असी जो गल करनी ना तो ट्रांसलेटर जिमें यूज करना कि मैं थोड़ी थोड़ी जिमें आँदी है, मैं कहना मैनू आँदी है, ट्रांसलेटर यूज करना तो प्लस हाथों दशारे गल् कर जिम्मे वीडियो कॉल करना, मैं रोटी खा ली हाथ ना कहना। आकाश बहुत चंगा एंड फैमिली बहुत चंगी एंड मैं आई एम हैप्पी। करते करते साड़ी मतलब अंडरस्टैंडिंग होगी, फिर इन्हें मैंने सिखाई रशियन, फिर असं साल हो गया, फिर मैं इंडिया आ गया। फिर इन्हू मैं तू इंडिया आना, ये कहती कोई प्लान नहीं। जो मैं चला गया कहने मैं भी आना, फिर मेरी एक महीने बाद ही आ गई। फिर असी इन्हू इंडिया एयरपोर्ट पर लैन गए, मैं मेरी फैमिली सारे इन एयरपोर्ट तो लैके बठिंडे आए। मम्मी ने दसा मेरी एक फ्रेंड उन्हें आना, मम्मी कोई गल नहीं साढ़े गैसट है, तो मैं क्या देख लो जे इतने होटल इन्हें लिया, कहने एवं किमें होटल ले लिया, जे आ रहे तो साढ़े को आ रहे तो फिर कोई बाहर थोड़ी रह सकता एवं बंदा जी। फिर इनू लैके आए घर रखिया, जो असी खाना उही इन्हें मम्मी नाल ही उधरले कमर च सोना है, तो वधिया गल्लां बातां, मम्मी की बॉन्डिंग हो गई। फिर असी अगले दिन ही रात का ही टाइम सीगा तो रोटी खाते रहते, पापा इनू कहें, मम्मी दे पापा दोनों जने बह गए, इन्हू मैं एवं ना फसा दौ, इन्हू कहने तेनू आकाश वैडिंग है, सारे ना गल्ला करती वैडिंग करनी कि ये उदो इन्हें जवाब नहीं दिता, कहने मम्मी डैडी मैं अपने करा गल। तुम दसते थे कि जो इन्होंने अपने फादर साहब ना गल करते स्टार्टिंग चो मानते नहीं सके। हाँ जी, पहली बार उन्होंने रिएक्शन कि फोरनर फोरनर क्यों, अपने इतने रशियन इन्ने मुंडे तेन फोरनर ही क्यों पसंद सगा। फिर इन्हें कहा, कहती नहीं वो मुंडा वधिया है पढ़िया लिखा, वो कहती पता चक्कर की है, कहते कोई गल नहीं इशू कोई नहीं, पर कहने ना उत्थे अपने कोई इदा के हुए है ना कि अपनी इंडियन जो फोरनर कई अपनी इंडियन अलग अलग कंट्रिया के भी ला लो वो छड के दौड़ देंगे जी, जहाँ तक डॉक्यूमेंट के चक्कर भज जाते हैं, जां किसी ने यूरोप एंट्री लैनी होंगी या उधर का पासपोर्ट की, वो चक्कर विश्वास खत्म हो जाता जी। उन्होंने इन्ना पसंद इन्ने पसंद आते हैं तो वो जद ही जो मतलब उदो पहली बार आए होंगे है ना पंजाब, उदो ही गल कर दें उदो ही गल कर देंगे जी। ये 2019 की गल, ये मैं पहली बार दस रहा, मेरे नाल मेरे दोस्त बाहर भी रेंदे सी, उन्होंने भी नहीं पता सीगा कि साड़ी एक साल की इंगेजमेंट हो गई है। हाँ जी, इतों साड़ी गलबात हो जाती है, ये पापा मम्मी नाल होंदी है, वो कहते कोई गल नहीं, ये क्योंकि इन्हों की चॉइस सी, तो साड़ी अंडरस्टैंडिंग से, वो कहते ठीक है। यहाँ आप एवं का फील कराया कि जिमें तेरा ही घर है जी, इनू हर चीज़ कंफर्टेबल रही। घर के कहते जे लिया तो यही, क्योंकि हूँ दूसरे का कोई चांस ही नहीं है, हूँ कहते तू नहीं मुकरना तेन असं भजन नहीं देना, पर यह असी रख ली। जो फिर इंडिया आके गई ना, मेरे घरदिया ने जो यस करती, फिर मैं ना घर गया। फिर जो ये घर गया तो पहली बार पापा के मम्मी नाल इंट्रैक्शन से, यदि फैमिली से, ब्रदर से, ये दो भैन यदिया, तो ग्रैंड फादर ग्रैंड मदर सारा मिलया, तो उन्होंने लग्या ठीक है मुंडा शर्म शर्मीला जहा, तो वधिया लगे इन्हों जो कि मैं गलबात की। पापा ने मैंने बड़े क्वेश्चन पूछे कि रिलेटड की तेरा करियर है, की करना अगे पढ़ाई तो बार इतने रहना कि इतने। पर इस रिएक्शन नॉर्मल, माय मदर रिएक्शन वाज नॉर्मल, माय फादर रिएक्शन वाज नॉट गुड। साढ़े नाल अनफॉर्चुनेटली मिस हैपनिंग हो गई, मेरे मदर चले गई, तो जो मेरा लास्ट से वापस आना सी, मेरी 2021 की गल आई, तो जून में मेरी ग्रैजुएशन सी, तो मेरा जे मैं मेरी मम्मी की डैथ उस तो 2 दिन पहला ग्रैजुएशन तो डैथ हो गई उन्होंने, तो मैंने देखा तो इन्हें देख के रोड़ ये भी रोन लग गई, ये होर उची उची रोन लग गई। मैं तू क्यों रह रही है, कहती मैं ना कभी ये फील नहीं किया,
ਕਹਿੰਦੀ ਮੇਰੇ ਨਾਲ ਗ੍ਰੈਂਡ ਫਾਦਰ ਵੀ ਜਿੰਦੇ ਗ੍ਰੈਂਡ ਮਦਰ ਵੀ ਜਿੰਦੇ ਆ ਬਟ ਮੈਂ ਕਦੀ ਫੀਲ ਨਹੀਂ ਕੀਤਾ ਕਿ ਤੇਰਾ ਦਰਦ ਨਹੀਂ ਮੈਂ ਦੇਖ ਪਾ ਰਹੀ ਕਿ ਦਰਦ ਆ ਤੇਰਾ ਕਿਉਂਕਿ ਮੈਂ ਉਹ ਕਹਿੰਦੇ ਨਾ ਆਪਾਂ ਕਿ ਤਕਲੀਫ ਤੈਨੂੰ ਇੰਨੀ ਹੋ ਰਹੀ ਆ ਮੈਨੂੰ ਫੀਲ ਨਹੀਂ ਹੋ ਰਿਹਾ ਪਰ ਬੜਾ ਦੁੱਖ ਲੱਗ ਰਿਹਾ ਤੈਨੂੰ ਰੋਂਦਾ ਦੇਖ ਕੇ ਮੈਂ ਤੇਰੇ ਲਈ ਕੁਛ ਕਰ ਨਹੀਂ ਸਕ ਰਹੀ ਫਿਰ ਮੈਂ ਚੁੱਪ ਕਰ ਜਾਂਦਾ ਮੈਂ ਕਿਹਾ ਜੇ ਮੈਂ ਰੋਈ ਆ ਮੈਂ ਇਹ ਮੇਰੇ ਤੋਂ ਵੱਧ ਰੋ ਰਹੀ ਆ ਇਹਨੂੰ ਮੈਂ ਚੁੱਪ ਕਰਾਉਣਾ ਫਿਰ ਮੈਂ ਚੁੱਪ ਕਰ ਜਾਂਦਾ ਇਹਨੂੰ ਫਿਰ ਇਹ ਰੋਟੀ ਖਵਾਉਣੀ ਮੈਂ ਨਹੀਂ ਖਾਂਦਾ ਇਹਨੇ ਵੀ ਨਹੀਂ ਖਾਣੀ ਭੁੱਖੇ ਸਾਰਾ ਸਾਰਾ ਦਿਨ ਭੁੱਖੇ ਬੈਠੇ ਰਹਿਣਾ ਯੂ ਮਿਸ ਯੂਅਰ ਮਦਰ ਇਨ ਲਾ ਯੈਸ ਆਫ ਕੋਰਸ ਇਫ ਸ਼ੀ ਵਾਸ ਅਲਾਈਵ ਦੈਨ ਵੀ ਗੋਇੰਗ ਟੂਗੇਦਰ ਐਨੀਵੇਅਰ ਫੋਰ ਮੀ ਇਟਸ ਵੈਰੀ ਕੰਫਰਟੇਬਲ ਵਿਦ ਹਰ ਸ਼ੀ ਵਾਸ ਵੈਰੀ ਗੁੱਡ ਪਰਸਨ ਵੈਰੀ ਵੈਰੀ ਸ਼ਾਈਨ ਐ ਸੀਗਾ ਜੀ ਮੰਮੀ ਨੂੰ ਐ ਸੀਗਾ ਕਿ ਇਹ ਇੰਡੀਆ ਆਊਗਾ ਅਤੇ ਅਸੀਂ ਵਿਆਹ ਕੇ ਲਿਆਵਾਂਗੇ ਗੋਰੀ ਹੈ ਨਾ ਜੀ ਬੜਾ ਚਾਅ ਸੀ ਉਹਨੂੰ ਖੁਸ਼ ਸੀ ਕਿ ਸਾਡੇ ਵੀ ਰਿਸ਼ਤੇਦਾਰ 'ਚ ਅਸੀਂ ਵੀ ਖੁਸ਼ ਹੋਵਾਂਗੇ ਹੈ ਨਾ ਜੀ ਉਹ ਮੈਂ ਕਹਿੰਦਾ ਜੀ ਮੇਰੀ ਮਾਂ ਦੇ ਚਾਅ ਹੀ ਰਹਿ ਗਏ ਜੀ ਹੁਣ ਤੁਸੀਂ ਮੰਨੋਗੇ ਮਾਂ ਬਾਰੇ ਭਰਦੀ ਹੈ ਨਾ ਜੀ ਮੈਂ ਆਪਣੇ ਪਿਓ ਦੇ ਬਾਰੇ ਭਰਾਏ ਸੀ ਪਤਾ ਜੀ ਕਹਿੰਦੇ ਸੀ ਰਿਸ਼ਤੇਦਾਰ ਭਰਦੇ ਆ ਮੈਂ ਕਹਿੰਦਾ ਜੀ ਸਾਡਾ ਮਾਂ ਵੀ ਆਈ ਹੁਣ ਪਿਓ ਵੀ ਆਈ ਆ ਅਤੇ ਸਾਡੇ ਪਿਓ ਨੇ ਬਾਰੇ ਭਰੇ ਸੀ ਵਿਆਹ 'ਤੇ ਮੇਰੇ ਸਾਡੇ ਕੋਲ ਮਾਂ ਬਾਰ ਨਾ ਕਰਦੇ ਹੋ ਤੁਹਾਡੇ ਫਾਦਰ ਸਾਹਿਬ ਕਰਦੇ ਬਾਰੇ ਜਦੋਂ ਅਸੀਂ ਵਿਆਹ ਕੇ ਨੂੰ ਲਿਆਏ ਨਾ ਜੀ ਸਾਡੇ ਪਿਓ ਨੇ ਭਰੇ ਸੀ ਜੀ ਅਤੇ ਬਹੁਤ ਹਰ ਚੀਜ਼ 'ਚ ਕਮੀ ਮਹਿਸੂਸ ਹੁੰਦੀ ਮਾਂ ਦੀ ਉਹ ਵੀ ਪਾਪਾ ਵੀ ਰੋਂਦੇ ਆ ਕਿ ਉਹ ਮਾਂ ਬਹੁਤ ਖੁਸ਼ ਸੀਗੀ ਇਹਦੇ ਨਾਲ ਜ਼ਿਆਦਾ ਖੁਸ਼ ਸੀ ਉਸ ਤੋਂ ਬਾਅਦ ਫਿਰ ਅਸੀਂ ਰੱਖ ਲਿਆ ਵਿਆਹ ਫਿਰ ਮੈਂ ਕਹਿੰਦਾ ਅਸੀਂ ਵਿਆਹ ਕਰਦੇ ਸੀ ਇਹਦੇ ਮੰਮੀ ਡੈਡੀ ਯੂਟਿਊਬ 'ਤੇ ਬੜਾ ਕੁਛ ਸਰਚ ਕਰਦੇ ਸੀਗੇ ਇੰਡੀਅਨ ਮੈਰਿਜ ਵਗੈਰਾ ਅਤੇ ਉਹ ਨਾ ਹੈਰਾਨ ਹੁੰਦੇ ਸੀਗੇ ਇੰਡੀਆ ਦੇ ਵਿੱਚ ਜਿਵੇਂ ਆਪਣੇ ਦਹੇਜ ਵਗੈਰਾ ਦਿੰਦੇ ਆ ਬਹੁਤ ਕੁਛ ਇਹ ਕਹਿੰਦੇ ਸੀ ਇੰਨਾ ਇੰਨਾ ਆਪਣੇ ਦਸ ਦਸ ਵੀਹ ਵੀਹ ਪੰਜਾਹ ਪੰਜਾਹ ਲੱਖ ਵੀ ਲਾ ਦਿੰਦੇ ਸੀ ਕਹਿੰਦੇ ਇੰਨਾ ਤਾਂ ਅਸੀਂ ਨਹੀਂ ਦੇਣਾ ਇਹ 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 ਇਹਨੇ ਨਹੀਂ ਕਿ ਘਰਦਿਆਂ ਨੇ ਨਹੀਂ ਕਹੀ ਇਹ ਕਹੇ ਕਹਿੰਦੇ ਕਿ ਮੈਂ ਆਪਣੇ ਮੰਮੀ ਡੈਡੀ ਤੋਂ ਨਹੀਂ ਪੈਸੇ ਲੈਣੇ ਅਤੇ ਕਿਉਂਕਿ ਸਾਡੇ ਇੱਥੇ ਨਹੀਂ ਚੱਲਦਾ ਮੈਂ ਕਿਹਾ ਤੈਨੂੰ ਕਿਹਾ ਪੈਸੇ ਲੈਣ ਨੂੰ ਕਿਸੇ ਨੇ ਮੈਂ ਕਿਹਾ ਅਸੀਂ ਮੰਗੇ ਆ ਐਂ ਤਾਂ ਫਿਰ ਇਹ ਆਪਣੇ ਵੱਲੋਂ ਪਾਸੋਂ ਇਹਨਾਂ ਨੇ ਬਹੁਤ ਮਾਣ ਸਨਮਾਨ ਕੀਤਾ ਧੱਕੇ ਨਾਲ ਹੀ ਮੈਂ ਕਹਿੰਦਾ ਇਹਨਾਂ ਨੇ ਸਾਡੇ ਤਾਏ ਚਾਚੇ ਵਰਗਿਆਂ ਨੂੰ ਵਿਦਆਊਟ ਮੈਂ ਕਹਿੰਦਾ ਅਸੀਂ ਇੱਕ ਰੁਪਏ ਦੀ ਆਸ ਨਹੀਂ ਕਹੀ ਤੁਸੀਂ ਲਾਓ ਜਾਣਾ ਧੱਕੇ ਨਾਲ ਹੀ ਬਾਹਰੋਂ ਰਿੰਗਸ ਵਗੈਰਾ ਸਾਰਿਆਂ ਦੀ ਚੇਨ ਵਗੈਰਾ ਅਤੇ ਈਵਨ ਮਿਲਣੀ ਵੀ ਇਹਨਾਂ ਨੇ ਆਪ ਹੀ ਜੋ ਜੋ ਇਹਨਾਂ ਨੇ ਦੇਖਿਆ ਸੀਗਾ ਸਾਰਾ ਕੁਛ ਇਹਦੀ ਮੰਮੀ ਦੇ ਆਪਣੇ ਫੋਟੋਆਂ ਪਈਆਂ ਜੀ ਇਹ ਮੇਰੀ ਮਦਰ ਇਨ ਲਾਅ ਅਤੇ ਇਹਦੀ ਮੇਰੀ ਕਸਾਲੀ ਦੋਨੇ ਆਉਂਦੀ ਇੰਡੀਆ ਹਾਂਜੀ ਉਹ ਕਰਕੇ ਜਾਂਦੇ ਆ ਫਿਰ ਅਤੇ ਫਿਰ ਵਟਣਾ ਵੁਟਣਾ ਸਾਰਾ ਆਪਣਾ ਜਿਵੇਂ ਪੰਜਾਬੀ ਰੀਤੀ ਰਿਵਾਜ ਏ ਟੂ ਜੈਡ ਜਿਵੇਂ ਮੈਂ ਕਹਿੰਦਾ ਨਾ ਆਪਣਾ ਮੈਨੂੰ ਇਹਨੂੰ ਵੀ ਮਾਈਆਂ ਲਾਈਆਂ ਹੈਗੀਆਂ ਮੈਨੂੰ ਇੱਥੇ ਵਟਣਾ ਲੱਗਿਆ ਸੀ ਇਹਨੂੰ ਹੋਟਲ 'ਚ ਲੱਗਿਆ ਨੇ ਲਹਿੰਗਾ ਪਾਇਆ ਇਹਦੀ ਮੰਮੀ ਨੇ ਵੀ ਲਹਿੰਗਾ ਪਾਇਆ ਮੇਰੀ ਸਾਲੀ ਨੇ ਵੀ ਲਹਿੰਗਾ ਪਾਇਆ ਦੋਨਾਂ ਨੇ ਲਹਿੰਗੇ ਪਾ ਕੇ ਕਰਾਏ ਕਿ ਅਸੀਂ ਫੋਲੋ ਕਰਨਾ ਜੀ ਜੀ ਬਲਕਿ ਸਾਡੇ ਵਿਆਹ ਵਿੱਚ ਸਾਡੇ ਰਿਸ਼ਤੇਦਾਰ ਨੇ ਨਹੀਂ ਪਾਏ ਲਹਿੰਗੇ ਕਈਆਂ ਨੇ ਕਿ ਗਰਮੀ ਆ ਗਰਮੀ ਇੰਨੀ ਆ ਅਤੇ ਉਹ ਲਹਿੰਗੇ ਬਹੁਤ ਭਾਰੇ ਸੀ ਸਗੋਂ ਇਹਨਾਂ ਦੇ ਨੀਲ ਪੈ ਗਏ ਨਾ ਯੂਰ ਪੇਰੈਂਟਸ ਹੈਪੀ ਯੈਸ ਜਦੋਂ ਕਿਤੇ ਹਾਂ ਹਾਂਜੀ ਹਾਂਜੀ ਲੋਕ ਸੈਂਤਾ ਮਾਰਦੇ ਆ ਤੇਰੇ ਪਿੱਛੇ ਉਹ ਦੇਖ ਜਦੋਂ ਅਸੀਂ ਕਿਤੇ ਰੈਸਟੋਰੈਂਟ ਖਾਣ ਚੱਲ ਜਾਈਏ ਜੀ ਐਂ ਕੂਣੀਆਂ ਮਾਰ ਕੇ ਪਿੱਛੇ ਤੁਹਾਡੇ ਅੰਗਰੇਜ਼ ਬੈਠੇ ਆ ਮਤਲਬ ਸਾਨੂੰ ਸਾਡੇ ਲਈ ਤਾਂ ਚਲੋ ਮੈਨੂੰ ਇਹਨੂੰ ਅਨਕੰਫਰਟੇਬਲ ਫੀਲ ਹੁੰਦਾ ਕਦੀ ਕਦੀ ਹਾਂ ਕਈ ਕਈ ਵਾਰ ਨਾ ਸਿਆਣੀ ਉਮਰ ਦੇ ਵੀ ਨਾ ਜਿਵੇਂ ਬਜ਼ੁਰਗ ਵੀ ਉਹ ਜਿਵੇਂ ਆਪਾਂ ਕਹਿ ਦਈਏ 40-50 ਸਾਲ ਦੇ ਉਹ ਵੀ ਐਂ ਇਹਨੂੰ ਇਹੋ ਜਿਹਾ ਅਨਕੰਫਰਟੇਬਲ ਫੀਲ ਕਰਾਉਂਦੇ ਤੇ ਤਾਂ ਕਰਕੇ ਫਿਰ ਇੱਕ ਵਾਰੀ ਪਾਪਾ ਨੇ ਵੀ ਕਹਿਤਾ ਸੀਗਾ ਕਿ ਸਿਆਣੇ ਬਹਿਣਾ ਤੁਸੀਂ ਕੀ ਕਰ ਰਹੇ ਉਹ ਤਾਂ ਬੱਚੀ ਹੈ ਤੁਹਾਡੇ ਰੰਗ ਦਾ ਹੀ ਫਰਕ ਹੈ ਇਹਨੂੰ ਮੈਂ ਕਹਿੰਦਾ ਕਿ ਚੱਲੀਏ ਕਹਿੰਦੇ ਉੱਥੇ ਜਾ ਕੇ ਹਾਰਡ ਵਰਕ ਹੀ ਹੈ ਇਹਦੇ ਲਈ ਕੀ ਕਰੇ ਆਪਾਂ ਸਾਰਾ ਦਿਨ ਹੀ ਕੰਮ 'ਤੇ ਲੱਗੇ ਰਹਾਂਗੇ ਤੂੰ ਵੀ ਜਾਏਂਗਾ ਮੈਂ ਵੀ ਜਾਵਾਂ ਇੱਥੇ ਕਹਿੰਦੀ ਮੈਂ ਵਧੀਆ ਰੈਸਟ 'ਤੇ ਹਾਂ ਮੈਂ ਕਿਹਾ ਇੱਥੇ ਤੈਨੂੰ ਮੈਂ ਕੰਮ ਕਰਨ ਵੀ ਨਹੀਂ ਦੇਣਾ ਸੀਗਾ ਕਿਉਂਕਿ ਕੀ ਕਰਨਾ ਮੈਂ ਹੈਗਾ ਜਦੋਂ ਬੈਠਾ ਤੇਰੇ ਲਈ ਅਤੇ ਉੱਥੇ ਜਾ ਕੇ ਕਹਿੰਦੀ ਸਟ੍ਰੈਸਫੁੱਲ ਆਏ ਕਿਉਂਕਿ ਇਹਨਾਂ ਰਸ਼ੀਆ ਦੇ ਵਿੱਚ ਹੀ ਬਹੁਤ ਸਟ੍ਰੈਸਫੁੱਲ ਹੈ ਸਾਰਾ ਦਿਨ ਕੰਮ ਕਰੀ ਜਾਵੇ ਰਿਲੈਕਸ ਫੀਲ ਕਰ ਰਿਹਾ ਤਾਂ ਸਾਰਾ ਦਿਨ ਘਰੇ ਮੈਂ ਕਹਿੰਦਾ ਜਿਹੜਾ ਤੇਰਾ ਹੋਬੀ ਆ ਤੂੰ ਕਰੀ ਜਾਏ ਘਰੇ ਬਹਿ ਕੇ ਇੱਥੇ ਪੇਂਟਿੰਗਾਂ ਬਣਾਉਂਦੀ ਰਹਿੰਦੀ ਹੈ ਘਰੇ ਗੱਲ ਕਰਦੀ ਰਹਿੰਦੀ ਆ ਯੂ ਲਾਈਕ ਪੰਜਾਬ ਔਰ ਰਸ਼ੀਆ ਆਈ ਲਾਈਕ ਪੰਜਾਬ ਬਟ ਆਈ ਵੈਰੀ ਲਾਈਕ ਰਸ਼ੀਆ ਇਟਸ ਮਾਈ ਕੰਟਰੀ ਹਾਂਜੀ ਹਾਂਜੀ ਕਮੈਂਟ ਤਾਂ ਆਉਂਦੇ ਆ ਪੀ ਆਰ ਦੇ ਕਿ ਬਾਈ ਤੂੰ ਪੀ ਆਰ ਲਈ ਵਿਆਹ ਪੀ ਆਰ ਕੀ ਕਰਨੀ ਆ ਜੀ ਹਾਲੇ ਵੀ ਇਹ ਸਗੋਂ ਬਿਲ ਮੈਂ ਤੁਹਾਨੂੰ ਦੱਸਾਂ ਇੱਕ ਗੱਲ ਮੇਰਾ ਪਾਸਪੋਰਟ ਕੈਂਸਲ ਕਰਾ ਕੇ ਮੈਂ ਇੰਡੀਆ ਦਾ ਦਿਵਾਉਣ ਲੱਗਾ ਜੀ ਇਹਦਾ ਇਹਨੂੰ ਇਹ ਐਕਸ ਵੀਜ਼ੇ 'ਤੇ ਆ ਹੁਣ ਨਵੰਬਰ ਤੋਂ ਬਾਅਦ ਇਹਦਾ ਮੈਂ ਹੁਣ ਇਹਨੂੰ ਓ ਸੀ ਕਾਰਡ ਮਿਲ ਜਾਣਾ ਇੰਡੀਆ ਦਾ ਓਵਰਸੀਜ਼ ਕਾਰਡ ਮੈਂ ਕਿਹਾ ਆਪਾਂ ਕੀ ਕਰਨਾ ਉੱਧਰ ਜਾ ਕੇ ਮੈਨੂੰ ਪਾਸਪੋਰਟ ਦੀ ਕੀ ਲੋੜ ਹੈ ਮੈਂ ਕੀ ਕਰ ਲੂੰਗਾ ਵੱਧ ਤੋਂ ਵੱਧ ਉੱਥੇ ਜਾ ਕੇ ਟੈਕਸ ਫਰੀ ਰਹੂੰ ਮੈਂ ਕੋਈ ਲੋੜ ਨਹੀਂ ਪੀ ਪੀ ਆਰ ਕਰਕੇ ਕੀ ਵਿਆਹ ਥੋੜ੍ਹੀ ਕਰਾਉਣਾ ਪਾਪਾ ਮੇਰੇ ਕੈਨੇਡਾ ਜੀ ਉਹ ਮੈਨੂੰ ਜ਼ੋਰ ਲਾਉਂਦੇ ਆ ਜੀ ਜੇ ਚਾਹਵਾਂ ਤਾਂ ਮੋਹਣੇ ਦੇ ਥਰੂ ਆਰਾਮ ਨਾਲ ਚਲਾ ਜਾਵਾਂ ਜੀ ਮੈਂ ਕਿਹਾ ਮੈਨੂੰ ਲੋੜ ਹੀ ਨਹੀਂ ਹੈ ਉਹਦਾ ਕੁਛ ਦੱਸ ਨਹੀਂ ਸਕਦੇ ਇੰਨੀ ਖੁਸ਼ੀ ਇੰਨਾ ਬਹੁਤ ਵਧੀਆ ਇੱਥੋਂ ਤੱਕ ਕਿ ਜਿਹੜੇ ਬੈਂਡ ਵਾਜੇ ਵਾਲੇ ਸੀ ਨਾ ਉਹ ਜੀ ਬੈਂਡ ਕੀਤਾ ਹੋਇਆ ਉਹ ਕਹਿੰਦੇ ਬਾਪੂ
ਅਸੀਂ ਪਤਾ ਨਹੀਂ ਕਿੰਨੇ ਇੱਕ ਮੈਰਿਜ ਅਟੈਂਡ ਕਰ ਚੁੱਕੇ ਹਾਂ, ਪਰ ਜੋ ਇਹ ਵਿਆਹ ਤੁਸੀਂ ਕੀਤਾ ਨਾ, ਇਹ ਤਾਂ ਕੁਛ ਇਹਦਾ ਆਨੰਦ ਹੀ ਕੁਛ ਹੋਰ ਹੈ। ਮੈਨੂੰ ਪੈਸੇ ਵੀ ਨਾ ਦਿਓ, ਇਹ ਕਹਿੰਦੇ ਸੀ ਪੈਸੇ ਵੀ ਨਹੀਂ ਲੈਣੇ। ਬਹੁਤ ਅੱਛਾ ਲੱਗਿਆ, ਬਹੁਤ ਵਧੀਆ। ਦੇਖੋ ਪੰਜਾਬੀ ਬੋਲਦੀ ਹੈ, ਪਹਿਲੇ ਨੰਬਰ 'ਤੇ ਮੈਨੂੰ ਕੋਈ ਪਾਪਾ ਜੀ ਪੈਰੀ ਪੈਣ, ਸਭ ਤੋਂ ਵੱਡੀ ਗੱਲ, ਇੰਨਾ ਦਿਲ ਖੁਸ਼ ਕਰਦੀ ਉਹ ਪਾਪਾ। ਮੈਂ ਕਿਹਾ ਜੀ ਸਵਰਗ ਸਾਡੇ ਘਰ ਦੇ ਵਿੱਚ, ਵਧੀਆ ਫੈਮਿਲੀ ਹੈ, ਨਾਈਸ ਫੈਮਿਲੀ ਹੈ, ਗੋਰੇ ਗੋਰੇ ਬਹੁਤ ਨਾਈਸ, ਕਿਆ ਬਾਤ ਹੈ। ਇਹਨਾਂ ਦੀ ਤੇ ਤਾਰੀਫ ਹੀ ਕਰਨ ਲਈ ਕੋਈ, ਅਸੀਂ ਤੇ ਭਾਗਾਂ ਵਾਲੇ ਹਾਂ ਵੀ, ਕਰਮ ਵਾਲੇ ਹਾਂ ਵੀ ਸਾਨੂੰ ਇਹੋ ਜਿਹਾ ਬੱਚਾ ਮਿਲਿਆ। ਸਿੱਧੂ ਦੇ ਫੈਨ ਆ ਜੀ, ਅਤੇ ਉਹੀ ਆ ਨਾ, ਉਹਨਾਂ ਦੇ ਘਰ ਗਏ ਸੀ, ਉਹਨਾਂ ਨੂੰ ਫਾਦਰ ਨੂੰ ਮਿਲੇ ਜੀ, ਬੜੀ ਉਹਨਾਂ ਨੇ ਫਾਦਰ ਨਾਲ ਗੱਲਬਾਤ ਕੀਤੀ, ਮਿਲੇ ਆ ਕਿ ਦੱਸਿਆ ਕਿ ਬਾਹਰ ਦੇ ਆਏ, ਅਤੇ ਦੱਸਿਆ ਕਿ ਇਹ ਵੀ ਬਹੁਤ ਉਹਨਾਂ ਦੇ ਗਾਣੇ ਸੁਣਦੇ ਆ, ਫੈਨ ਆਏ ਜਿਵੇਂ। ਫਿਰ ਉਹ ਕਹਿੰਦੇ ਅੰਦਰ ਹੀ ਸਾਨੂੰ ਘਰ ਹੀ ਲੈ ਗਏ ਸੀਗੇ, ਫਿਰ ਕਹਿੰਦੇ ਬਹੁਤ ਰਿਸਪੈਕਟ ਉਹਨਾਂ ਨੇ ਦਿੱਤੀ। ਸਿੱਧੂ ਦੇ ਗਾਣੇ ਪਸੰਦ ਹੈ ਤੁਹਾਨੂੰ? ਯੈਸ, ਮੈਨੂੰ ਸਿੱਧੂ ਦੇ ਗਾਣੇ ਬਹੁਤ ਪਸੰਦ ਹੈ। ਜਦ ਤੂੰ ਮਸ਼ੂਕ ਬਿਬ ਰਸੀਏ ਹੈ ਤੋ ਤ੍ਰੈਂਦ ਐਂਡ ਬਰਬਰੇ, ਯੈਸ ਯੈਸ। ਕਹਿੰਦੇ ਤੁਸੀਂ ਊੜਾ ਐੜਾ ਸਿੱਖਦੇ, ਸਾਨੂੰ ਸੁਣਾਓਗੇ ਥੋੜ੍ਹਾ ਜਿਹਾ? ਥੋੜ੍ਹੀ ਥੋੜ੍ਹੀ, ਹਾਂਜੀ ਬੋਲੋ। ਊੜਾ ਐਰਾ ਈਰੀ ਸੱਸਾ ਗੱਗਾ ਕੱਕਾ, ਨਾਲੇ ਸਿੱਖ ਰਹੇ ਹੋ ਹੈ ਨਾ। ਵੈਜੀਟੇਬਲਸ ਨੇਮ ਵੀ ਪਤਾ ਹੈ ਤੁਹਾਨੂੰ, ਕਿਹੜੀ ਕਿਹੜੀ ਸਬਜ਼ੀ ਦਾ ਨਾਮ ਆਉਂਦਾ ਹੈ ਪੰਜਾਬੀ 'ਚ? ਆਲੂ, ਗੋਭੀ, ਬੈਂਗਨ, ਮਾਤਰ, ਗਾਜਰ, ਕਾਦੂ। ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ। ਅੱਜ ਇੱਕ ਵੱਖਰੀ ਜਿਹੀ ਕਹਾਣੀ ਲੈ ਕੇ ਆਏ ਹਾਂ। ਪੰਜਾਬੀ ਡਾਕਟਰ ਦੇ ਨਾਲ ਗੋਰੀ ਦਾ ਵਿਆਹ ਕਿੱਦਾਂ ਹੁੰਦਾ ਹੈ, ਅੱਜ ਉਹ ਦੱਸਾਂਗੇ। ਵੀਰ ਹੁਣਾਂ ਦਾ ਨਾਮ ਆਕਾਸ਼ਦੀਪ ਹੈ ਅਤੇ ਭੈਣ ਹੁਣਾਂ ਦਾ ਨਾਮ ਓਲਿਆ ਆ। ਭੈਣ ਹੁਣੇ ਰਸ਼ੀਆ ਤੋਂ ਨੇ ਅਤੇ ਇਹ ਉੱਥੇ ਕਾਲਜ ਦੇ ਵਿੱਚ ਮਿਲਦੇ ਨੇ, ਦੋਸਤ ਹੁੰਦੇ ਨੇ। ਤਾਂ ਭੈਣ ਹੁਣੇ ਜਦੋਂ ਇੰਡੀਆ ਟ੍ਰਿਪ 'ਤੇ ਆਉਂਦੇ ਨੇ ਤਾਂ ਇਹਨਾਂ ਦੇ ਪਰਿਵਾਰ ਨਾਲ ਮਿਲਦੇ ਨੇ, ਅਤੇ ਇਹਨਾਂ ਦੇ ਪਰਿਵਾਰ ਨੂੰ ਇਹਨਾਂ ਦਾ ਸੁਭਾਅ ਬਹੁਤ ਵਧੀਆ ਲੱਗਦਾ। ਇਹਨਾਂ ਦੀ ਮਦਰ ਦੇ ਨਾਲ ਇੱਕ ਘੁਲ ਮਿਲ ਜਾਂਦੇ ਨੇ ਚੰਗੇ ਤਰੀਕੇ ਦੇ ਨਾਲ, ਜਿੱਦਾਂ ਉਹਨਾਂ ਨੂੰ ਫੀਲ ਹੀ ਨਹੀਂ ਹੁੰਦਾ ਕਿ ਇਹ ਫੋਰਨ ਤੋਂ ਨੇ ਜਾਂ ਅਬਰੋਡ ਤੋਂ ਨੇ। ਤਾਂ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਇਹਨਾਂ ਦੇ ਨਾਲ ਘੁਲ ਮਿਲ ਜਾਂਦੇ ਨੇ। ਤਾਂ ਇਹਨਾਂ ਦੇ ਪੇਰੈਂਟਸ ਵੀਰ ਹੋਣਾ ਦੇ ਮੈਮ ਨੂੰ ਪੁੱਛਦੇ ਨੇ ਕਿ ਤੂੰ ਸਾਡੇ ਮੁੰਡੇ ਨਾਲ ਵਿਆਹ ਕਰਾ ਲਾ, ਫਿਰ ਇਹਨਾਂ ਦੀ ਮੰਗਣੀ ਹੋ ਜਾਂਦੀ ਆ। ਉਹ ਤੋਂ ਬਾਅਦ ਅਨਫੋਰਚੁਨੇਟਲੀ ਇਹਨਾਂ ਦੀ ਵੀਰ ਹੋਣਾ ਦੇ ਮਾਤਾ ਜੀ ਦੀ ਡੈਥ ਹੋ ਜਾਂਦੀ ਆ। ਉਹ ਚਾਹੁੰਦੇ ਸੀਗੇ ਕਿ ਇਹ ਨੂੰਹ ਬਣ ਕੇ ਇੱਥੇ ਆਉਣ, ਉਹਨਾਂ ਦੇ ਬਹੁਤ ਚਾਅ ਵਿਹਾਰ ਸੀਗੇ, ਇਹਨਾਂ ਦੋਨਾਂ ਦਾ ਪਿਆਰ ਵੀ ਬਹੁਤ ਸੀਗਾ, ਪਰ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀਗਾ। ਫਿਰ ਸਾਲ ਕੁ ਦਾ ਗੈਪ ਪੈਂਦਾ ਹੈ ਅਤੇ ਫਿਰ ਇਹਨਾਂ ਦਾ ਵਿਆਹ ਹੁੰਦਾ ਹੈ। ਅਤੇ ਇਹ ਇਸ ਰਿਸ਼ਤੇ ਦੀ ਇੱਕ ਬਹੁਤ ਸੋਹਣੀ ਗੱਲ ਇਹ ਹੈ ਕਿ ਮੈਮ ਹੁਣੇ ਕਹਿੰਦੇ ਨੇ ਅਸੀਂ ਵਿਆਹ ਕਰਾ ਕੇ ਬਾਹਰ ਸੈਟਲ ਨਹੀਂ ਹੋਣਾ, ਅਸੀਂ ਪੰਜਾਬ 'ਚ ਹੀ ਰਹਿਣਾ ਆ। ਗੱਲਬਾਤ ਕਰਦੇ ਹਾਂ ਅਤੇ ਅੱਜ ਇਹਨਾਂ ਦੀ ਸਟੋਰੀ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਵੀਰ ਜੀ, ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਮੈਮ। ਮੈਮ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਕਿਵੇਂ ਹੋ? ਠੀਕ ਹੋ? ਠੀਕ ਹੋ। ਪੰਜਾਬੀ ਸਮਝ ਆਉਂਦੀ ਤੁਹਾਨੂੰ? ਨਹੀਂ, ਥੋੜ੍ਹੀ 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 ਹੋ ਗਈ। ਵੀਰੇ, ਮੁਲਾਕਾਤ ਕਿੱਦਾਂ ਹੁੰਦੀ ਤੁਹਾਡੀ ਮੈਮ ਨਾਲ? ਹਾਂਜੀ ਮੈਮ, ਅਸੀਂ 2017 ਵਿੱਚ ਮਿਲੇ ਸੀਗੇ ਜੀ ਰਸ਼ੀਆ 'ਚ, ਅਤੇ ਅਸੀਂ ਨਾ ਇਹ ਲਾਇਬ੍ਰੇਰੀ ਜਾਂਦੇ ਹੁੰਦੇ ਸੀਗੇ ਬਾਹਰ, ਯੂਨੀਵਰਸਿਟੀ ਦੇ ਬਾਹਰ ਲਾਇਬ੍ਰੇਰੀ ਹੁੰਦੀ ਸੀ, ਅਤੇ ਮੈਂ ਵੀ ਉੱਥੇ ਕਦੀ ਕਦੀ ਪੜ੍ਹਨ ਜਾਂਦਾ ਹੁੰਦਾ ਸੀ। ਇਹਨਾਂ ਦੀ ਸਟ੍ਰੀਮ ਬਦਲ ਗਈ ਸੀ ਪਰ ਉਦੋਂ, ਅਤੇ ਫਿਰ ਮੈਂ ਇਹਨਾਂ ਨੂੰ ਦੇਖਿਆ ਅਤੇ ਨਾ ਉਹੀ ਸਰਚ ਮਾਰਨ ਲੱਗ ਗਿਆ, ਜਿਵੇਂ ਕਿ ਨਾ ਨੋਟੀਫਿਕੇਸ਼ਨ ਆਉਣ 'ਚ ਲੱਗ ਗਏ, ਜਿਹੜੇ ਲਾਗੇ ਲਾਗੇ ਹੁੰਦੇ ਨਾ ਉੱਥੇ, ਅਤੇ ਉੱਥੇ ਇੱਕ ਐਪ ਚੱਲਦੀ ਹੈ ਵੀਕੇ ਰਸ਼ੀਆ ਯੂਰੋਪ ਦੇ ਵਿੱਚ, ਇੱਕ ਐਪ ਹੁੰਦੀ ਹੈ ਜੀ, ਮੈਂ ਆਪਣੀ ਫੇਸਬੁੱਕ ਹੈ, ਜਦੋਂ ਮੈਂ ਸਰਚ ਕੀਤਾ ਇਹਨਾਂ ਨੂੰ ਨਾ ਭੇਜੀ ਰਿਕੁਐਸਟ, ਅਤੇ ਉਹ ਮੇਰੀ ਇੱਕ ਫੇਕ ਆਈਡੀ ਲਾ ਲਿਓ ਇੱਕ ਹਿਸਾਬ ਦੀ। ਜਦੋਂ ਫੇਕ ਆਈਡੀ 'ਤੇ ਮੈਂ ਇਹਨਾਂ ਨੂੰ ਨਾ ਮੈਸੇਜ ਕੀਤਾ, ਇਹਨਾਂ ਨੇ ਪਹਿਲਾਂ 2-4 ਦਿਨ ਦੇਖਿਆ ਹੀ ਨਹੀਂ, ਫਿਰ ਇਹਨਾਂ ਦਾ ਓਪਨ ਅਕਾਊਂਟ ਸੀਗਾ ਉਦੋਂ, ਅਤੇ ਮੈਂ ਇਹਨਾਂ ਨੂੰ ਹੈਲੋ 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 ਕਰਕੇ ਭੇਜੀ ਗਿਆ। ਇਹਨਾਂ ਨੇ ਮੇਰਾ ਜਵਾਬ ਦਿੱਤਾ ਜਿਵੇਂ ਕਿ ਕੌਣ, ਅਤੇ ਮੈਂ ਕਿਹਾ ਤੁਹਾਡੀ ਫੋਟੋ ਬਹੁਤ ਵਧੀਆ, ਮਤਲਬ ਮੈਂ ਰਿਪਲਾਈ ਕਰੀ ਗਿਆ ਕਿਵੇਂ ਹੋ ਤੁਸੀਂ, ਤੁਹਾਨੂੰ ਇੰਗਲਿਸ਼ ਆਉਂਦੀ? ਕਹਿੰਦੇ ਨਹੀਂ। ਫਿਰ ਇਹ ਕਹਿੰਦੇ ਤੂੰ ਉਹ ਹੈ ਫੇਕ ਆਈਡੀ ਹੈ ਜਾਂ ਤਾਂ ਤੂੰ ਗੱਲ ਉਹੀ ਹੋਣਾ, ਅਤੇ ਮੈਂ ਫਿਰ ਇਹਨਾਂ ਨੂੰ ਕਿਹਾ, ਮੈਂ ਕਿਹਾ ਨਹੀਂ ਮੈਂ ਫੇਕ ਨਹੀਂ ਮਰੀ ਹੈ, ਮੈਂ ਤੁਹਾਨੂੰ ਦੇਖਿਆ ਯੂਨੀਵਰਸਿਟੀ ਵੀ ਦੇਖਿਆ, ਅਤੇ ਇਹ ਕਹਿੰਦੀ ਠੀਕ ਆ। ਫਿਰ ਮੈਂ ਇਹਨਾਂ ਨੂੰ ਆਪਣੀ ਫੋਟੋ ਭੇਜੀ, ਮੈਂ ਕਿਹਾ ਫਿਰ ਤੁਹਾਨੂੰ ਕੱਲ੍ਹ ਮੈਂ ਮਿਲੂੰਗਾ। ਫਿਰ ਸਾਡੀ ਮਿਲ ਹੋਏ, ਗੱਲਾਂ ਬਾਤਾਂ ਚੱਲੀਆਂ ਐਵੇਂ ਦੋਸਤ ਵਾਂਗੂ, ਫਿਰ ਥੋੜ੍ਹੇ ਥੋੜ੍ਹੇ ਦਿਨ ਅਸੀਂ ਮਿਲੇ, ਮਤਲਬ ਕਿ ਕਦੀ ਕਦੀ ਮਿਲਣਾ ਥੋੜ੍ਹੇ ਟਾਈਮ ਲਈ। ਫਿਰ ਅਸੀਂ ਇੱਕ ਦਿਨ ਰਿਵਰ 'ਤੇ ਘੁੰਮਣ ਚੱਲੇ ਗਏ, ਮੈਂ ਕਿਹਾ ਜਦੋਂ ਸਾਡੀ ਸ਼ੁਰੂਆਤ ਹੋਈ ਹੈ, ਫਿਰ ਘੁੰਮਦੇ ਘੁੰਮਦੇ ਗੱਲਾਂ ਬਾਤਾਂ ਹੋਈਆਂ ਸਾਡੀਆਂ, ਇਹਨੂੰ ਠੀਕ ਲੱਗਿਆ। ਇਹਨੇ ਮੈਨੂੰ ਫਿਰ ਕੁਸ਼ਚਨ ਪੁੱਛਿਆ ਕਿ ਤੂੰ ਕਿਸ 'ਚ ਬਿਲੀਵ ਕਰਦਾ, ਰੱਬ 'ਤੇ ਕਿ ਹਿਊਮੈਨਿਟੀ 'ਚ? ਮੈਂ ਕਿਹਾ ਮੈਂ ਤਾਂ ਹਿਊਮੈਨਿਟੀ 'ਚ ਕਰਦਾ, ਭਲਾ ਹੀ ਕਰਨਾ ਆਪਾਂ ਜਦੋਂ, ਹੈ ਨਾ ਜੀ।
ਅਤੇ ਇਹ ਵੀ ਕਹਿੰਦੇ ਮੇਰੀ ਵੀ ਥਿੰਕਿੰਗ ਹੈਗੀ, ਫਿਰ ਇਹ ਕਹਿੰਦੇ ਤੈਨੂੰ ਕੋਈ ਧਰਮ ਜਾਤ ਪਾਤ ਇਹਦਾ ਕੀ ਲੈ, ਤੈਨੂੰ ਕੋਈ ਇਹ 'ਚ ਟਰੱਸਟ ਹੈਗਾ? ਮੈਂ ਕਿਹਾ ਬੰਦਾ ਰਿਲੀਜਨ ਇੱਕ ਬੰਦਾ ਹੀ ਹੁੰਦਾ ਜੀ, ਮੈਂ ਕਿਹਾ ਮੈਨੂੰ ਉਹਦੇ 'ਤੇ ਯਕੀਨ ਆ ਜ਼ਿਆਦਾ, ਇਨਸਾਨੀਅਤ 'ਤੇ, ਹਾਂਜੀ ਇਨਸਾਨੀਅਤ 'ਤੇ ਯਕੀਨ ਆ। ਫਿਰ ਇਹ ਗੱਲਾਂ ਬਾਤਾਂ ਸਾਡੀਆਂ ਹੋ ਗਈਆਂ, ਇਹਨੂੰ ਥੋੜ੍ਹਾ ਪੋਜ਼ਿਟਿਵ ਜਿਹਾ ਲੱਗਣ ਲੱਗ ਗਿਆ, ਅਤੇ ਇਹਦੇ ਨਾਲ ਫਿਰ ਆਪਣੀ ਮਤਲਬ ਅੰਡਰਸਟੈਂਡਿੰਗ ਹੋਣ ਲੱਗ ਗਈ ਥੋੜ੍ਹੇ ਥੋੜ੍ਹੇ ਦਿਨ। ਫਿਰ ਥੋੜ੍ਹੇ ਟਾਈਮ ਬਾਅਦ ਇਹਨੇ ਇਹਦਾ ਸੀਗਾ ਟ੍ਰਿਪ, ਉਹਦਾ ਯੂਨੀਵਰਸਿਟੀ ਦਾ ਜਿਹੜਾ ਟ੍ਰਿਪ ਸੀਗਾ ਜੀ, ਉੱਥੇ ਸੈਂਟ ਪੀਟਰਬਰਗ ਜਾਣਾ ਸੀ ਇਹਨੇ, ਇੱਕ ਮਹੀਨੇ ਦਾ ਸਾਡੇ ਗੈਪ ਪੈ ਗਿਆ। ਉੱਥੇ ਜਾ ਕੇ ਅਸੀਂ ਰੋਜ਼ ਫੋਨ 'ਤੇ ਵੀਡੀਓ ਕਾਲ, ਉਦੋਂ ਵਟਸਐਪ ਵੀਡੀਓ ਕਾਲ ਨਹੀਂ ਹੁੰਦੀ ਸੀਗੀ, 2017 'ਚ ਉਦੋਂ ਹੁੰਦਾ ਸੀ, IMO ਕਰਕੇ ਹੁੰਦਾ ਸੀ ਐਪ ਹੀ। ਉੱਥੇ ਇਹਨੇ ਫਿਰ ਇਹਨੇ ਮੈਨੂੰ ਵੀਡੀਓ ਕਾਲ ਕਰਨੀ, ਗੱਲਾਂ ਬਾਤਾਂ ਕਰਨੀਆਂ, ਅਤੇ ਫਿਰ ਸਾਡੀ ਨਾ ਕਿਉਂਕਿ ਇਹਦੀ ਇੰਗਲਿਸ਼ ਬਹੁਤ ਵੀਕ ਸੀ ਉਦੋਂ ਹੀ, ਅਤੇ ਮੇਰੀ ਰਸ਼ੀਅਨ ਬਹੁਤ ਮਾੜੀ ਸੀਗੀ, ਅਤੇ ਅਸੀਂ ਜਦੋਂ ਗੱਲ ਕਰਨੀ ਨਾ ਅਤੇ ਟਰਾਂਸਲੇਟਰ ਜਿਵੇਂ ਯੂਜ਼ ਕਰਨਾ, ਕਿ ਮੈਨੂੰ ਥੋੜ੍ਹੀ ਥੋੜ੍ਹੀ ਜਿਵੇਂ ਆਉਂਦੀ ਆ, ਮੈਨੂੰ ਕਹਿਣਾ ਮੈਨੂੰ ਆਉਂਦੀ ਹੈ, ਟਰਾਂਸਲੇਟਰ ਯੂਜ਼ ਕਰਨਾ ਅਤੇ ਪਲੱਸ ਹੱਥਾਂ ਦੀਆਂ ਇਸ਼ਾਰਿਆਂ ਨਾਲ ਗੱਲਾਂ ਕਰਨੀਆਂ, ਅਤੇ ਜਿਵੇਂ ਵੀਡੀਓ ਕਾਲ ਕਰਨਾ ਮੈਨੂੰ ਰੋਟੀ ਖਾ ਲਈ ਹੱਥ ਨਾਲ ਕਹਿਣਾ ਥੋੜ੍ਹੀ ਬਹੁਤੀ, ਹੈ ਨਾ। ਅਤੇ ਪਹਿਲੀ ਵਾਰ ਜਦੋਂ ਅਸੀਂ ਮਿਲੇ ਸੀ ਨਾ, ਸਾਨੂੰ ਐਂ ਨਹੀਂ ਪਤਾ ਲੱਗ ਰਿਹਾ ਅਸੀਂ ਇੱਕ ਦੂਜੇ ਨਾਲ ਗੱਲ ਕੀ ਕਰੀਏ। ਇਹ ਮੈਨੂੰ ਕਹਿੰਦੀ ਇੱਧਰ ਜਾਣਾ ਕੀ ਕਰਨਾ, ਮੈਂ ਕਿਹਾ ਇੱਧਰ ਜਾਣਾ ਕਿ ਇੱਧਰ ਜਾਣਾ, ਰੋਡ 'ਤੇ ਘੁੰਮਣਾ, ਅਤੇ ਸਮਝ ਹੀ ਨਹੀਂ ਆ ਰਹੀ ਸੀ। ਅਸੀਂ ਫਿਰ ਟਰਾਂਸਲੇਟਰ ਨਾਲ ਗੱਲ ਕਰਦੇ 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 ਸਾਡੀ ਮਤਲਬ ਅੰਡਰਸਟੈਂਡਿੰਗ ਹੋ ਗਈ। ਫਿਰ ਇਹਨੇ ਮੈਨੂੰ ਸਿਖਾਈ ਰਸ਼ੀਅਨ, ਫਿਰ ਅਸੀਂ ਸਾਲ ਹੋ ਗਿਆ, ਫਿਰ ਮੈਂ ਇੰਡੀਆ ਆ ਗਿਆ। ਫਿਰ ਸਾਨੂੰ ਐਂ ਸੀ ਕਿ ਸਾਡਾ ਕੋਈ ਰਿਲੇਸ਼ਨ ਇਹਨਾਂ ਨਾਲ ਚੱਲਣਾ ਨਹੀਂ ਗਾ, ਕਿਉਂਕਿ ਹੁੰਦਾ ਹੀ ਆ ਬਾਹਰ ਇੰਨਾ। ਅਤੇ ਫਿਰ ਜਦੋਂ ਮੈਂ ਇੰਡੀਆ ਆਇਆ ਨਾ ਜੀ, 2-2.5 ਮਹੀਨੇ ਮੈਂ ਇੱਥੇ ਰਹਿ ਕੇ ਗਿਆ। ਫਿਰ ਮੈਂ ਸਤੰਬਰ 'ਚ ਗਿਆ, ਜਦੋਂ ਗਿਆ ਫਿਰ ਇਹਨੂੰ ਮੈਂ ਮਿਲਿਆ, ਮੈਂ ਤੁਹਾਨੂੰ ਗਿਫਟ ਗੁਫਟ ਚੋਕਲੇਟਾਂ ਵਗੈਰਾ ਲੈ ਗਿਆ, ਮੈਂ ਕਿਹਾ ਨਹੀਂ ਇੰਡੀਆ। ਫਿਰ ਜਾ ਕੇ ਜਦੋਂ ਮਿਲਿਆ, ਫਿਰ ਅਸੀਂ ਘੁੰਮੇ ਫਿਰੇ ਕਿ ਵੱਧ ਗਈ ਜਾਣ ਪਛਾਣ ਹੋ ਰਹੀ। ਫਿਰ ਮੈਂ ਅਗਲੇ ਸਾਲ ਬਾਅਦ ਇੰਡੀਆ ਆਇਆ, ਫਿਰ ਇਹਨੂੰ ਮੈਂ ਕਿਹਾ, ਮੈਂ ਕਿਹਾ ਤੂੰ ਇੰਡੀਆ ਆਉਣਾ? ਇਹ ਕਹਿੰਦੀ ਕੋਈ ਪਲੈਨ ਨਹੀਂ। ਜਦੋਂ ਮੈਂ ਚਲਾ ਗਿਆ, ਇਹ ਕਹਿੰਦੇ ਮੈਂ ਵੀ ਆਉਣਾ। ਫਿਰ ਇਹ 1 ਮਹੀਨੇ ਬਾਅਦ ਇਹ ਆ ਗਈ, ਫਿਰ ਅਸੀਂ ਇਹਨੂੰ ਇੰਡੀਆ ਏਅਰਪੋਰਟ 'ਤੇ ਲੈਣ ਗਏ, ਮੈਂ ਮੇਰੀ ਫੈਮਿਲੀ ਸਾਰੇ ਇਹਨੂੰ ਏਅਰਪੋਰਟ ਤੋਂ ਲੈ ਕੇ ਬਠਿੰਡੇ ਆਏ, ਅਤੇ ਫਿਰ ਅਸੀਂ ਇਹਨੂੰ ਚੰਗਾ ਘੁਮਾਇਆ ਜੀ ਬਠਿੰਡਾ। ਅੱਛਾ, ਭੈਣ ਹੋਣਾ ਨਾਲ ਗੱਲਬਾਤ ਕਰਦੇ ਆ, ਇਹਨਾਂ ਨੂੰ ਇੰਗਲਿਸ਼ ਥੋੜ੍ਹੀ ਘੱਟ ਆਉਂਦੀ ਆ ਅਤੇ ਪੰਜਾਬੀ ਥੋੜ੍ਹੀ ਬਹੁਤੀ ਸਮਝਦੇ ਨੇ, ਅਤੇ ਜ਼ਿਆਦਾ ਰਸ਼ੀਅਨ ਲੈਂਗੁਏਜ 'ਚ ਗੱਲਬਾਤ ਕਰਦੇ ਨੇ, ਕੋਸ਼ਿਸ਼ ਕਰਦੇ ਇਹਨਾਂ ਨਾਲ ਗੱਲਬਾਤ ਕਰਨ ਦੀ। ਵੈਨ ਯੂ ਸੀ ਹਿਮ ਫਸਟ ਟਾਈਮ, ਵਟ ਡਿਡ ਯੂ ਫੀਲ? I think he very very beautiful boy and I feel it's a good person. ਅੱਗੇ ਫਿਰ ਇਹ ਕਿੱਥੇ ਜਦੋਂ ਇੰਡੀਆ ਦੇ ਹੁੰਦੇ ਆ ਫਿਰ ਤੁਹਾਡੇ ਨਾਲ ਮੁਲਾਕਾਤ, ਫੈਮਿਲੀ ਨਾਲ ਮੁਲਾਕਾਤ ਫਿਰ ਹੁੰਦੀ ਹੈ? ਹਾਂਜੀ ਹਾਂਜੀ, ਮੇਰੀ ਮੰਮੀ ਦਾ ਨਾ, ਮੇਰੀ ਮੰਮੀ ਬਹੁਤ ਨਾ ਮੇਰੇ ਨਾਲ ਓਪਨ ਸੀਗੇ, ਮਤਲਬ ਹਰ ਚੀਜ਼ 'ਚ ਮਤਲਬ ਖੁੱਲ੍ਹ ਕੇ ਗੱਲ ਕਰ ਸਕਦਾ ਜੀ ਮੈਨੂੰ। ਡੈਡੀ ਸਗੋਂ ਵੱਧ ਮੈਂ ਡੈਡੀ ਨਾਲ ਫਰੈਂਡਲੀ ਹਾਂ ਜੀ, ਅਤੇ ਪਰ ਮੰਮੀ ਨਾਲ ਆਇਆ ਸੀ ਨਾ ਕਿ ਮੈਂ ਕਰ ਸਕਦਾ ਸੀ ਗੱਲ। ਮੰਮੀ ਨੇ ਦੱਸਿਆ ਮੇਰੀ ਇੱਕ ਫਰੈਂਡ ਉਹਨੇ ਆਉਣਾ, ਮੰਮੀ ਕੋਈ ਗੱਲ ਨਹੀਂ ਸਾਡੇ ਗੈਸਟ ਹੈ, ਅਤੇ ਮੈਂ ਕਿਹਾ ਦੇਖ ਲਓ ਜੇ ਆ ਇੱਥੇ ਹੋਟਲ ਇਹਨੇ ਲਿਆ। ਕਹਿੰਦੇ ਐਵੇਂ ਕਿਵੇਂ ਹੋਟਲ ਲੈ ਲਿਆ, ਜੇ ਆ ਰਹੇ ਤਾਂ ਸਾਡੇ ਕੋਲ ਆ ਰਹੇ, ਤਾਂ ਫਿਰ ਕੋਈ ਬਾਹਰ ਥੋੜ੍ਹੀ ਰਹਿ ਸਕਦਾ ਐਵੇਂ ਬੰਦਾ ਜੀ। ਫਿਰ ਇਹਨੂੰ ਲੈ ਕੇ ਆਏ, ਘਰ ਰੱਖਿਆ, ਜੋ ਅਸੀਂ ਖਾਣਾ ਉਹੀ ਇਹਨੇ ਮੰਮੀ ਨਾਲ ਹੀ ਉੱਧਰਲੇ ਕਮਰ 'ਚ ਸੋਣਾ ਜੀ, ਅਤੇ ਵਧੀਆ ਗੱਲਾਂ ਬਾਤਾਂ, ਮੰਮੀ ਦੀ ਬੋਂਡਿੰਗ ਹੋ ਗਈ। ਫਿਰ ਅਸੀਂ ਅਗਲੇ ਦਿਨ ਹੀ ਅੰਮ੍ਰਿਤਸਰ ਚਲੇ ਗਏ, ਹਾਂਜੀ ਦਰਬਾਰ ਸਾਹਿਬ ਜਾ ਕੇ ਆਏ, ਫਿਰ ਉੱਧਰ ਅਸੀਂ ਆਪਣੇ ਪਿੰਡ ਜਾ ਕੇ ਆਏ ਜੀ, ਅਤੇ ਪਿੰਡ ਦਿਖਾਇਆ, ਫਿਰ ਅਸੀਂ ਜਲੰਧਰ ਆ ਗਏ, ਫਿਰ ਅਸੀਂ ਆ ਕੇ ਬਠਿੰਡੇ ਆਏ, ਫਿਰ ਅਸੀਂ ਬਠਿੰਡੇ ਤਲਵੰਡੀ ਸਾਬੋ ਗਏ, ਮਤਲਬ ਧਾਰਮਿਕ ਜਗ੍ਹਾ ਨੂੰ ਸਾਰੀਆਂ ਘੁਮਾਈਆਂ। ਫਿਰ ਅਸੀਂ ਅਜਮੇਰ ਸ਼ਰੀਫ ਦਰਗਾਹ 'ਤੇ ਗਏ, ਉਸ ਤੋਂ ਬਾਅਦ ਫਿਰ ਅਸੀਂ ਬੀਕਾਨੇਰ, ਰਾਜਸਥਾਨ, ਜੈਪੁਰ, ਸਾਰਾ ਅਸੀਂ ਇਹਨੂੰ ਘੁੰਮਾ ਕੇ ਬਠਿੰਡੇ ਲਿਆਂਦਾ ਜੀ। ਅਤੇ ਫਿਰ ਇਹ 21 ਦਿਨ ਦਾ ਉਦੋਂ ਟੂਰ ਸੀ ਇਹਦਾ, ਅਤੇ ਜਦੋਂ ਅਸੀਂ ਜੈਪੁਰ ਬੈਠੇ ਸੀ ਨਾ ਜੀ, ਅਤੇ ਉਦੋਂ ਸਾਡੀ ਨਾ ਮੰਮੀ ਦੇ ਅਤੇ ਡੈਡੀ ਦੇ ਮਨ 'ਚ ਗੱਲ ਆਈ ਕਿ ਤੈਨੂੰ ਕੁੜੀ ਪਸੰਦ ਆ, ਅਤੇ ਮੈਂ ਕਿਹਾ ਕਿਵੇਂ ਦੀਆਂ ਗੱਲਾਂ ਕਰਦੇ ਤੁਸੀਂ, ਕਿਉਂਕਿ ਆਪਾਂ ਸ਼ਰਮ ਕਰਦੇ ਹਾਂ ਮੰਮੀ ਡੈਡੀ ਤੋਂ। ਮੈਂ ਕਿਹਾ ਤੁਸੀਂ, ਮੈਂ ਕਿਹਾ ਐਵੇਂ ਨਾ ਮੈਨੂੰ ਫਸਾਇਆ ਫਸੋਇਓ, ਐਵੇਂ ਨਾ ਗੱਲ ਕਰਿਓ ਕਿ ਤੁਸੀਂ ਐਵੇਂ ਫਸਾ ਦੋਗੇ ਮੈਨੂੰ ਹੈ। ਕਹਿੰਦੇ ਨਹੀਂ, ਫਿਰ ਜਦੋਂ ਫਿਰ ਉਹਨਾਂ ਨੇ ਕਿਹਾ ਚੱਲ ਠੀਕ ਆ, ਉਹਨਾਂ ਨੇ ਫਿਰ 2-3 ਜਾਣੇ ਨਾ ਲੋਕ ਉੱਥੇ ਇਹੋ ਜਿਹੇ ਮਿਲੇ ਨਾ ਜੀ, ਉਹਨਾਂ ਨੇ ਕਿਹਾ ਕੁੜੀ ਬਹੁਤ ਵਧੀਆ, ਇਹ ਤੁਹਾਡੀ ਕੌਣ ਆ? ਫਿਰ ਪਾਪਾ ਨੇ ਕਿਹਾ ਕਿ ਮੇਰੀ ਬੇਟੀ ਹੈ। ਫਿਰ ਪਾਪਾ ਨੇ 2-3 ਜਾਣਿਆਂ ਨੂੰ ਜਦੋਂ ਪੁੱਛਿਆ, ਕਹਿੰਦੇ ਇਹ ਤਾਂ ਲੱਗਦੀ ਬਾਹਰ ਦੀ। ਪਾਪਾ ਕਹਿੰਦੇ ਫਿਰ ਕੀ ਹੈ, ਇਹ ਤਾਂ ਮੇਰੀ ਬੇਟੀ ਹੈ। ਫਿਰ ਅਸੀਂ ਇੱਕ ਹੋਟਲ 'ਚ ਬੈਠੇ, ਰਾਤ ਦਾ ਹੀ ਟਾਈਮ ਸੀਗਾ, ਅਤੇ ਰੋਟੀ ਖਾਂਦੇ ਰਹਿੰਦੇ। ਪਾਪਾ ਇਹਨੂੰ ਕਹਿੰਦੇ, ਤੈਨੂੰ ਮੰਮੀ ਅਤੇ ਪਾਪਾ ਦੋਨੇ ਜਣੇ ਬਹਿ ਗਏ ਇਹਨੂੰ, ਮੈਂ ਕਿਹਾ ਐਵੇਂ ਨਾ ਫਸਾ ਦਿਓ। ਇਹਨੂੰ ਕਹਿੰਦੇ ਤੈਨੂੰ ਆਕਾਸ਼ ਵੈਡਿੰਗ ਆ, ਮੈਂ ਸਾਰਿਆਂ ਨਾਲ ਗੱਲਾਂ ਕਰਦੀ, ਵੈਡਿੰਗ ਕਰੇਂਗੀ ਇਹਦੇ ਨਾਲ? ਇਹ ਉਦੋਂ ਇਹਨੇ ਜਵਾਬ ਨਹੀਂ ਦਿੱਤਾ, ਇਹ ਕਹਿੰਦੀ ਮੰਮੀ ਡੈਡੀ ਨੂੰ ਮੈਂ ਆਪਣੇ ਕਰਾਂਗੀ ਗੱਲ, ਕਿਉਂਕਿ ਇਹ ਵੀ ਵਿਚਾਰੀ ਸੀ ਨਾ ਕਿ ਇੱਕਦਮ ਇਹਨੇ ਤਾਂ ਕਿਹਾ ਨਹੀਂ ਇਹਦੇ ਘਰ ਦੇ ਕਹਿ ਰਹੇ, ਅਤੇ ਮੈਂ ਇਹ ਨਹੀਂ ਗਿਆ। ਕਹਿੰਦੀ ਨਹੀਂ, ਕਹਿੰਦੀ ਮੈਂ ਗੱਲ ਕਰੇਂਗੀ ਘਰੇ, ਅਤੇ ਮੈਂ ਤੁਹਾਨੂੰ ਦੱਸਾਂਗੀ। ਇਹਨਾਂ ਮੰਮੀ ਨਾਲ ਨਾ ਸਾਡੇ ਇਹਨਾਂ ਦੀ ਇੰਨੀ ਜ਼ਿਆਦਾ ਬੋਂਡਿੰਗ ਸੀਗੀ, ਇਹਨਾਂ ਨੇ ਸਵੇਰੇ 5 ਵਜੇ ਪਾਰਕ ਦੋਨਾਂ ਨੇ ਘੁੰਮਾਉਣਾ ਜੀ, ਦੋਨਾਂ ਨੇ ਜਾ ਕੇ। ਮੈਂ ਕਹਿੰਦਾ ਮੰਮੀ ਕਿੱਥੇ ਜਾ, ਚੱਲ ਜਾਂਦੇ ਹੋ? ਲੋਕ ਐਂ ਦੇਖਣ ਲੱਗ ਜਾਂਦੇ, ਪਤਾ ਨਹੀਂ ਕੌਣ ਆ ਗਿਆ ਹੈ ਇਹਨਾਂ ਦੇ ਕਿੱਥੋਂ। ਇਹਨਾਂ ਨੇ ਪਾਰਕ ਵੀ ਚੱਲ ਜਾਣਾ, ਇਕੱਲੀ ਨੇ ਇੱਧਰ ਉੱਧਰ ਵੀ ਘੁੰਮਣਾ ਜੀ। ਮੈਂ ਕਹਿੰਦਾ ਚੰਗਾ ਨਹੀਂ ਲੱਗਦਾ ਐਵੇਂ। ਕਹਿੰਦੇ ਐਂ ਥੋੜ੍ਹੀ ਹੁੰਦਾ, ਇਹ ਆਪਣੇ ਗੈਸਟਾਂ ਨੂੰ ਦੱਸੀਏ ਆਪਣਾ ਕਲਚਰ ਕੀ ਹੈ, ਆਪਣੇ ਲੋਕ ਕੀ, ਆਪਣਾ ਸਮਾਜ ਕੀ, ਏਰੀਆ ਕੀ ਹੈ। ਫਿਰ ਬਹੁਤ ਪਿਆਰ ਸੀ ਮੰਮੀ ਨਾਲ ਇਹਦਾ,
ਜਵਾਂ ਉਹ ਸੀਗੀ ਬੌਂਡਿੰਗ। ਅੱਛਾ ਉਹਨਾਂ ਨੂੰ ਇੰਨਾ ਪਸੰਦ ਇੰਨੇ ਪਸੰਦ ਆਉਂਦੇ ਇਹ ਅਤੇ ਉਹ ਜਦੇ ਜਦੋਂ ਮਤਲਬ ਉਦੋਂ ਪਹਿਲੀ ਵਾਰੀ ਆਏ ਹੁੰਦੇ ਹੈ ਨਾ ਪੰਜਾਬ ਉਦੋਂ ਹੀ ਗੱਲ ਕਰ ਦਿੰਦੇ ਉਦੋਂ ਹੀ ਗੱਲ ਕਰ ਦਿੰਦੇ ਆ ਇਹ 2019 ਦੀ ਗੱਲ ਇਹ ਮੈਂ ਪਹਿਲੀ ਵਾਰੀ ਦੱਸ ਰਿਹਾ ਮੇਰੇ ਨਾਲ ਮੇਰੇ ਦੋਸਤ ਬਾਹਰ ਵੀ ਰਹਿੰਦੇ ਸੀ ਉਹਨਾਂ ਨੂੰ ਵੀ ਨਹੀਂ ਪਤਾ ਸੀਗਾ ਕਿ ਸਾਡੀ ਇੱਕ ਸਾਲ ਦੀ ਇੰਗੇਜਮੈਂਟ ਹੋ ਗਈ ਹੈ ਉਹ ਮੈਨੂੰ ਪੁੱਛਦੇ ਸੀ ਕਿ ਤੇਰਾ ਕੀ ਰਿਸ਼ਤਾ ਕੀ ਕਰਨਾ ਮੈਂ ਕਿਹਾ ਕੋਈ ਫਿਊਚਰ ਡਿਸਾਈਡ ਨਹੀਂ ਪਰ ਮੈਨੂੰ ਅਤੇ ਮੇਰੇ ਘਰਦਿਆਂ ਨੂੰ ਵੀ ਪਤਾ ਸੀਗਾ ਕਿ ਮੇਰਾ ਵਿਆਹ ਇਹਦੇ ਨਾਲ ਹੀ ਹੋਣਾ ਮੈਂ ਕਿਸੇ ਨੂੰ ਇਹ ਅੱਜ ਹੁਣ ਕੈਮਰਾ ਮੈਂ ਕਹਿ ਰਿਹਾ ਪਹਿਲੀ ਵਾਰ ਅਤੇ ਪਹਿਲੀ ਵਾਰੀ ਕਿਉਂਕਿ ਉਸਦਾ ਵੀ ਸਾਡਾ ਫਿਕਸ ਹੋ ਗਿਆ ਸੀ ਸਾਰਾ ਕੁਛ ਹੀ ਕਿ ਘਰਦੇ ਕਹਿੰਦੇ ਜੇ ਲਿਆਉਣੀ ਹੈ ਤਾਂ ਇਹੀ ਕਿਉਂਕਿ ਹੁਣ ਦੂਸਰੇ ਦਾ ਕੋਈ ਚਾਂਸ ਹੀ ਨਹੀਂ ਹੈਗਾ ਹੁਣ ਕਹਿੰਦੇ ਤੂੰ ਨਹੀਂ ਮੁੱਕਣਾ ਤੈਨੂੰ ਅਸੀਂ ਭੱਜਣ ਨਹੀਂ ਦੇਣਾ ਪਰ ਇਹ ਅਸੀਂ ਉਹਨਾਂ ਰੱਖ ਲਈ ਫਿਰ ਮੰਮੀ ਉਹਨਾਂ ਨੇ ਵੀਡੀਓ ਕਾਲ ਪੂਰੀ ਗੱਲਾਂ ਕਰਨੀਆਂ ਮੰਮੀ ਪਾਪਾ ਇਹ ਕਹਿੰਦੇ ਵੀ ਇਹੀ ਲਿਆਉਣੀਆਂ ਹੁਣ ਦੂਜੀ ਲਿਆਉਣੀ ਨਹੀਂ ਅਤੇ ਮੰਮੀ ਦਾ ਜ਼ਿਆਦਾ ਪਿਆਰ ਸੀਗਾ ਜੀ ਅਤੇ ਸਾਡੀ ਨਾ ਪਤਾ ਚੱਕਰ ਕੀ ਸੀ ਹੁਣ ਜਦੋਂ ਤੁਹਾਨੂੰ ਪਤਾ ਮੁੰਡਾ ਪੜ੍ਹਦਾ ਹੋਵੇ ਡਾਕਟਰ ਹੋਵੇ ਅਤੇ ਰਿਸ਼ਤੇਦਾਰੀ ਤੁਹਾਨੂੰ ਪਤਾ ਬਹੁਤ ਗੱਲਾਂ ਕਰਦੇ ਆ ਕਿ ਰਿਸ਼ਤੇ ਬਹੁਤ ਹੁੰਦੇ ਸੀਗੇ ਜੀ ਕਿ ਇੱਥੇ ਨਾ ਬਹੁਤ ਰਿਸ਼ਤੇ ਹੁੰਦੇ ਸੀਗੇ ਅਤੇ ਕੁੜੀਆਂ ਡਾਕਟਰ ਵੀ ਹੋਣੀਆਂ ਅਤੇ ਜਦੋਂ ਅਸੀਂ ਕਿਤੇ ਜਾਣਾ ਰਿਸ਼ਤੇਦਾਰ ਰਹਿੰਦੇ ਅਤੇ ਮੰਮੀ ਹੋਣਾ ਨੇ ਮੈਂ ਤਾਂ ਨਹੀਂ ਹੁੰਦਾ ਸੀ ਅਤੇ ਉਹ ਕਹਿੰਦੇ ਨਾ ਰਿਸ਼ਤਾ ਆਇਆ ਤੁਹਾਡੇ ਮੁੰਡੇ ਲਈ ਅਤੇ ਦੱਸੋ ਕਰਨਾ ਆ ਅਤੇ ਮੰਮੀ ਹੁਣੀ ਮੂੰਹ 'ਤੇ ਕਹਿ ਦਿੰਦੇ ਸੀਗੇ ਕਿ ਅਸੀਂ ਮੁੰਡਾ ਮੰਗਤੇ ਦਾ ਪਾਪਾ ਕਹਿੰਦੇ ਕਿ ਆਪਾਂ ਦੇਖ ਲੈਂਦੇ ਹਾਂ ਊਈਂ ਡੈਡੀ ਕਹਿੰਦੇ ਸੀ ਚਲੋ ਆਪਾਂ ਦੇਖ ਲੈਂਦੇ ਕੀ ਕਹਿੰਦੇ ਆ ਮੰਮੀ ਅੱਗੋਂ ਗੁੱਸੇ ਹੋ ਜਾਂਦੇ ਸੀ ਕਿ ਨਹੀਂ ਅਸੀਂ ਕਰਨਾ ਹੀ ਨਹੀਂ ਕਿਤੇ ਜਦੋਂ ਅਸੀਂ ਮੰਗ ਹੀ ਦਿੱਤਾ ਅਤੇ ਲੋਕ ਸਾਨੂੰ ਇੱਦਾਂ ਦੀਆਂ ਔਫਰਾਂ ਵੀ ਦਿੰਦੇ ਸੀ ਜਿੰਨਾ ਰਾ ਪੜ੍ਹਾਈ 'ਤੇ ਖਰਚਾ ਹੋਇਆ ਅਸੀਂ ਸਾਰਾ ਵੀ ਦੇਵਾਂਗੇ ਜਿੰਨਾ ਜਿੰਨਾ ਸਾਨੂੰ ਕਈਆਂ ਨੇ ਕਿਹਾ ਅਤੇ ਮੰਮੀ ਕਹਿੰਦੇ ਅਸੀਂ ਵੇਚਣ ਨੂੰ ਥੋੜ੍ਹੀ ਪੜ੍ਹਾਇਆ ਅਸੀਂ ਜੇ ਪੈਸੇ ਲੈਣੇ ਸਾਨੂੰ ਰੱਬ ਨੇ ਇੰਨਾ ਕੁਛ ਦਿੱਤਾ ਅਸੀਂ ਘਾਟਾ ਥੋੜ੍ਹੀ ਆ ਜੀ ਕੋਈ ਐ ਥੋੜ੍ਹੀ ਗੱਲ ਦਾ ਭੁੱਖਾ ਏ ਅਤੇ ਫਿਰ ਮੰਮੀ ਔਡਰ ਦਿੰਦੀ ਸੀ ਇਹ ਇਹ ਮੰਮੀ ਅਤੇ ਡੈਡੀ ਤੋਂ ਉਹਨਾਂ ਦੀ ਸਲਾਹ ਹੋ ਗਈ ਫਿਰ। ਅੱਛਾ ਫਿਰ ਇਹ ਘਰੇ ਗੱਲ ਕਰਦੇ ਆ ਅਤੇ ਇੱਥੋਂ ਹੀ ਤੁਸੀਂ ਇੰਗੇਜਮੈਂਟ ਕਰਕੇ ਭੇਜਦੇ ਇਹਨਾਂ ਨੂੰ? ਹਾਂਜੀ ਇੱਥੋਂ ਸਾਡੀ ਗੱਲਬਾਤ ਹੋ ਜਾਂਦੀ ਹੈ ਇਹਦੇ ਪਾਪਾ ਮੰਮੀ ਨਾਲ ਹੁੰਦੀ ਆ ਉਹ ਕਹਿੰਦੇ ਕੋਈ ਗੱਲ ਨਹੀਂ ਇਹ ਕਿਉਂਕਿ ਇਹਨਾਂ ਦੀ ਚੁਆਇਸ ਸੀਗੀ ਅਤੇ ਸਾਡੀ ਅੰਡਰਸਟੈਂਡਿੰਗ ਸੀ ਅਤੇ ਉਹ ਕਹਿੰਦੇ ਠੀਕ ਆ ਇਹ ਇਹਨਾਂ ਨੂੰ ਆਪਾਂ ਐਵੇਂ ਦਾ ਫੀਲ ਕਰਾਇਆ ਕਿ ਜਿਵੇਂ ਆ ਇਹ ਤੇਰਾ ਹੀ ਘਰ ਆ ਜੀ ਇਹਨੂੰ ਹਰ ਚੀਜ਼ ਕੰਫਰਟੇਬਲ ਰਹੀ ਜਿਵੇਂ ਕਿ ਇੰਡੀਆ ਕਹਿੰਦੇ ਗਰਮੀ ਸੀ ਆਪਾਂ ਘਰੇ ਅੰਦਰ ਬਾਹਰ ਹੀ ਨਹੀਂ ਜਾਣ ਦਿੰਦੇ ਸੀ ਇਹ ਤਰਸਦੀ ਸੀ ਮੈਨੂੰ ਸੜਕ 'ਤੇ ਜਾਣ ਨੂੰ ਫਿਰਨੇ ਕਿਉਂਕਿ ਗਰਮੀ ਬਹੁਤ ਸੀ ਆਪਣੇ ਕਿਉਂਕਿ ਉੱਥੇ ਆ ਫੁੱਟਪਾਥ ਬਣੇ ਬੰਦਾ ਰੋਡ 'ਤੇ ਘੁੰਮ ਫਿਰ ਲੈਂਦਾ ਇੱਥੇ ਆਪਣੇ ਹੈ ਹੀ ਨਹੀਂ ਇੱਥੇ ਰੋਡ ਵੀ ਹੈ ਨਾ ਔਖਾ ਥੋੜ੍ਹਾ ਕੰਮ ਹੈ ਹੈ ਨਾ ਜੀ ਅਤੇ ਇਹ ਫਿਰ ਮੈਂ ਇਹਨੂੰ ਆਪਾਂ ਰੱਖਿਆ ਹੀ ਐਵੇਂ ਜਿਵੇਂ ਕਿ ਤੂੰ ਸਾਡੀ ਗੈਸਟ ਹੀ ਆ ਜਿਵੇਂ ਆਉਣਾ ਬਿਠਾਉਣਾ ਫਿਰ ਲੈ ਜਾਣਾ ਵਾਫ ਰਾ ਕੇ ਫਿਰ ਘਰੇ ਇਹਨੂੰ ਐਂ ਲੱਗਾ ਕਿ ਇਹ ਤਾਂ ਮੈਨੂੰ VIP ਵਾਲੀ ਫੀਲਿੰਗ ਦਿੰਦੇ ਪਏ ਆ ਬੜੀ ਖੁਸ਼ ਸੀ ਇਹਨੂੰ ਇਨਵਾਇਰਮੈਂਟ ਅਤੇ ਉਹੀ ਇਹਨੂੰ ਚੀਜ਼ਾਂ ਨਾ ਛੋਟੀ ਛੋਟੀ ਕੇਅਰਫੁਲ ਜਿਹੜੀ ਮੰਮੀ ਦਾ ਸੁਭਾਅ ਨੂੰ ਮਿਕਸ ਕਰ ਗਿਆ। ਅੱਛਾ ਜਦੋਂ ਤੁਸੀਂ ਦੱਸਦੇ ਸੀਗੇ ਕਿ ਜਦੋਂ ਇਹਨਾਂ ਨੇ ਆਪਣੇ ਫਾਦਰ ਸਾਹਿਬ ਨਾਲ ਗੱਲ ਕਰਦੇ ਸਟਾਰਟਿੰਗ 'ਚ ਉਹ ਮੰਨਦੇ ਨਹੀਂ ਸੀਗੇ? ਹਾਂਜੀ ਇਹ ਪਹਿਲੀ ਵਾਰ ਉਹਨਾਂ ਦਾ ਰਿਐਕਸ਼ਨ ਸੀਗਾ ਕਿ ਫੋਰਨਰ ਫੋਰਨਰ ਕਿਉਂ ਆਪਣੇ ਇੱਥੇ ਰਸ਼ੀ ਨੰਨੇ ਮੁੰਡੇ ਤੁਹਾਨੂੰ ਫੋਰਨਰ ਹੀ ਕਿਉਂ ਪਸੰਦ ਸੀਗਾ? ਫਿਰ ਇਹਨੇ ਕਿਹਾ ਕਹਿੰਦੀ ਨਹੀਂ ਉਹ ਮੁੰਡਾ ਵਧੀਆ ਆ ਪੜ੍ਹਿਆ ਲਿਖਿਆ ਉਹ ਕਹਿੰਦੀ ਪਤਾ ਚੱਕਰ ਕੀ ਆ ਕਹਿੰਦੇ ਕੋਈ ਗੱਲ ਨਹੀਂ ਇਸ਼ੂ ਕੋਈ ਨਹੀਂ ਪਰ ਕਹਿੰਦੇ ਨਾ ਉੱਥੇ ਆਪਣੇ ਕੋਈ ਇੱਦਾਂ ਦੇ ਹੋਏ ਆ ਨਾ ਕਿ ਆਪਣੇ ਇੰਡੀਆ ਜਿਵੇਂ ਫੋਰਨਰ ਕਈ ਆਪਣੇ ਇੰਡੀਆ ਦੀਆਂ ਅਲੱਗ ਅਲੱਗ ਕੰਟਰੀਆਂ ਦੇ ਵੀ ਲਾ ਲਓ ਉਹ ਛੱਡ ਕੇ ਦੌੜ ਜਾਂਦੇ ਆ ਜੀ ਜਾਂ ਤੱਕ ਡਾਕੂਮੈਂਟ ਦੇ ਚੱਕਰ 'ਚ ਭੱਜ ਜਾਂਦੇ ਆ ਜਾਂ ਕਿਸੇ ਨੇ ਯੂਰਪ ਐਂਟਰੀ ਲੈਣੀ ਹੁੰਦੀ ਆ ਜਾਂ ਉੱਧਰ ਦਾ ਪਾਸਪੋਰਟ ਦੀ ਇਹਦੇ ਚੱਕਰ 'ਚ ਵਿਸ਼ਵਾਸ ਖਤਮ ਹੋ ਜਾਂਦਾ ਜੀ ਅਤੇ ਉਹ ਚਾਹੁੰਦੇ ਸੀ ਕਿ ਤੂੰ ਦੇਖੀ ਕਿਤੇ ਰੋਈ ਨਾ ਤੇਰੇ ਨਾਲ ਕੋਈ ਇਹੋ ਜਿਹਾ ਕੋਈ ਚੱਕਰ ਨਾ ਹੋ ਜਾਏਗੀ ਹੁੰਦਾ ਹੀ ਆਪਣੇ ਮਾਂ ਪਿਓ ਨੂੰ ਆਪਣੇ ਬੱਚੇ ਦਾ ਦੁੱਖੀ ਅਤੇ ਉਹਨੇ ਕਿਹਾ ਨਹੀਂ ਫਿਰ ਜਦੋਂ ਇੰਡੀਆ ਆ ਕੇ ਗਈ ਨਾ ਉਹ ਇੰਡੀਆ ਆਉਣ 'ਤੇ ਵੀ ਕਹਿੰਦੇ ਸੀ ਦੇਖ ਲਾ ਮੇਰਾ ਵਟਸਐਪ ਜਦੋਂ ਇਹਨੇ ਇੰਡੀਆ ਆਉਣਾ ਸੀ ਮੇਰਾ ਵਟਸਐਪ ਲਿਆ ਸਾਡੇ ਘਰ ਦਾ ਐਡਰੈਸ ਲਿਆ ਇਹਨਾਂ ਦੇ ਘਰਦਿਆਂ ਨੇ A to Z ਇਨਫੋਰਮੇਸ਼ਨ ਲਈ ਪਾਸਪੋਰਟ ਲਈ ਪੇਰੈਂਟਸ ਨੇ ਕਿ ਸਾਡੀ ਕੁੜੀ ਸੇਫ ਚਾਹੀਦੀ ਆ ਅਤੇ ਕੋਈ ਗੱਲਬਾਤ ਹੁੰਦਾ ਇਹ ਨਾ ਕਿ ਪਹਿਲੀ ਵਾਰੀ ਕਿਸੇ ਕੋਲ ਜਾਣਾ ਹੈ ਨਾ ਜੀ ਨਾ ਕਿਉਂਕਿ ਇੰਡੀਆ ਆਉਣ ਤੋਂ ਪਹਿਲਾਂ ਮੈਂ ਉੱਥੇ ਰਹਿੰਦਾ ਵੀ ਸੀ ਇਹਨਾਂ ਘਰੇ ਕਦੀ ਨਹੀਂ ਗਿਆ ਮੇਰੇ ਮੋਮ ਡੈਡ ਮੈਨੂੰ ਬੁਲਾਉਂਦੇ ਵੀ ਸੀ ਮੁੰਡਾ ਦਾ ਦਿਖਾ ਕੌਣ ਹੈ ਮੈਂ ਕਦੀ ਨਹੀਂ ਗਿਆ ਕਿਉਂਕਿ ਮੈਂ ਸ਼ਰਮਾਉਂਦਾ ਉਹ ਸੀ ਕਿਉਂਕਿ ਮੈਨੂੰ ਐ ਸੀ ਨਹੀਂ ਅਤੇ ਜਦੋਂ ਫਿਰ ਇੰਡੀਆ ਆ ਕੇ ਗਈ ਨਾ ਮੇਰੇ ਘਰਦਿਆਂ ਨੇ ਜਦੋਂ ਯੈਸ ਕਰਤੀ ਫਿਰ ਮੈਂ ਨਾ ਘਰੇ ਗਿਆ ਫਿਰ ਜਦੋਂ ਇਹਦੇ ਘਰੇ ਗਿਆ ਅਤੇ ਪਹਿਲੀ ਵਾਰੀ ਇਹਦੇ ਪਾਪਾ ਅਤੇ ਮੰਮੀ ਨਾਲ ਇੰਟਰੈਕਸ਼ਨ ਸੀ ਇਹਦੀ ਫੈਮਿਲੀ ਸੀ ਬ੍ਰਦਰ ਸੀ ਇਹਦੇ ਦੋ ਭੈਣਾਂ ਇਹਦੀਆਂ ਅਤੇ ਗ੍ਰੈਂਡਫਾਦਰ ਗ੍ਰੈਂਡ ਮਦਰ ਸਾਰਿਆਂ ਨੂੰ ਮਿਲਿਆ ਅਤੇ ਉਹਨਾਂ ਨੂੰ ਲੱਗਿਆ ਠੀਕ ਆ ਮੁੰਡਾ ਸ਼ਰਮੀਲਾ ਆ ਅਤੇ ਵਧੀਆ ਲੱਗਿਆ ਇਹਨਾਂ ਨੂੰ ਜਦੋਂ ਕਿ ਮੈਂ ਗੱਲਬਾਤ ਕੀਤੀ ਇਹਦੇ ਪਾਪਾ ਨੇ ਮੈਨੂੰ ਬੜੇ ਕੁਸ਼ਚਨ ਪੁੱਛੇ ਕਿ ਰਿਲੇਟਡ ਕੀ ਤੇਰਾ ਕਰੀਅਰ ਹੈ ਕੀ ਕਰਨਾ ਅੱਗੇ ਪੜ੍ਹਾਈ ਤੋਂ ਬਾਅਦ ਇੱਥੇ ਰਹਿਣਾ ਕਿ ਇੱਥੇ ਅਤੇ ਮੈਂ ਕਿਹਾ ਨਹੀਂ ਮੈਂ ਤਾਂ ਜੀ ਆਪਣੇ ਪੰਜਾਬ ਜਾਣਾ ਜੀ ਮੈਂ ਕਹਿਤਾ ਸੀ ਉੱਥੇ ਅਤੇ ਕਹਿੰਦੇ ਦੇਖ ਲੈ ਇੱਥੇ ਬਹੁਤ ਅਪੋਰਚੁਨਿਟੀਜ਼ ਹੈ ਮੈਨੂੰ ਹਾਲੇ ਵੀ ਕਦੀ ਕਦੀ ਕਹਿੰਦੇ ਜੇ ਤੇਰਾ ਨਹੀਂ ਦੇ ਲਿਆ ਤੂੰ ਆ ਜਾ 3-4 ਦਿਨ ਪਹਿਲਾਂ ਵੀ ਗੱਲ ਹੋ ਰਹੀ ਸੀ ਇਹਦੀ ਗ੍ਰੈਂਡ ਮਦਰ ਕਹਿ ਰਹੀ ਸੀ ਕਿ ਤੂੰ ਆ ਜਾ ਸਾਡੇ ਕੋਲ ਇੱਥੇ ਰਹਿ ਲਾ ਅੱਗੇ ਪੜ੍ਹ ਲਾ ਅਤੇ ਇਹਨਾਂ ਬੜਾ ਕੁਛ ਕਹਿੰਦੇ ਰੱਬ ਨੇ ਸਾਨੂੰ ਤੂੰ ਆ ਜਾ ਕਹਿੰਦੇ ਰਹਿਣ ਹੁੰਦੀ ਕੋਈ ਮੈਂ ਕਿਹਾ ਨਹੀਂ ਮੈਂ ਕਿਹਾ ਮੈਂ ਬਹੁਤ 6 ਸਾਲ ਰਹਿ ਲਿਆ ਇਹ ਮੈਂ ਰਸ਼ੀਆ 'ਚ ਹੀ ਗੱਲ ਸੋਚ ਲਈ ਸੀ ਮੈਂ ਕਿ ਉਹਦੀ ਡਿਗਰੀ ਹੋ ਜਾਵੇ ਮੈਂ ਇੱਥੋਂ ਭੱਜਣਾ ਆ ਮੈਂ ਆਪਣੇ ਡੈਡੀ ਨੂੰ ਵੀ ਕਹਿਣਾ ਮੈਂ ਬਾਹਰ ਨਹੀਂ ਰਹਿਣਾ ਮੈਂ ਥੱਕ ਗਿਆ ਹੁਣ
ਅਤੇ ਐਸੀ ਮੈਂ ਇੰਡੀਆ ਜਾਣਾ ਜੀ, ਮਾਂ ਪਿਓ ਦੇ ਮਾਂ ਪਿਓ ਵੀ ਹੈ ਜੀ, ਫਿਰ ਇਹਨੂੰ ਵੀ ਮੈਂ ਹੀ ਕਹਿਣਾ, ਮੈਂ ਕਿਹਾ ਪੰਜਾਬ ਹੀ ਜਾਣਾ, ਮੈਂ ਪੰਜਾਬੀ, ਇਹਨੂੰ ਪੰਜਾਬੀ ਗਾਣੇ ਬਹੁਤ ਸੁਣਾਉਂਦਾ ਰਿਹਾ, ਮੈਂ ਕਿਹਾ ਮੈਂ ਪੰਜਾਬ ਜਾਣਾ, ਮੇਰਾ ਪੰਜਾਬ ਹੀ ਪਿਆਰ ਹੈ, ਅਤੇ ਮੈਂ ਤਾਂ ਜਿੱਥੇ ਮਰਜ਼ੀ ਰਹਾਂ ਪਰ ਮੈਂ ਜਾਣਾ ਹੀ ਵਾਪਸ ਹੈ। ਫਿਰ ਇਹਦੇ ਪਾਪਾ ਹੋਣੀ ਕਹਿੰਦੇ ਚੱਲ ਠੀਕ ਹੈ, ਫਿਰ ਹੌਲੀ ਹੌਲੀ ਬੋਂਡਿੰਗ ਵਧਦੀ ਰਹੀ, ਫਿਰ ਇਹ ਪਾਪਾ ਨਾਲ, ਮੈਂ ਇਹਦੇ ਪਾਪਾ ਨੇ ਐਡਵੈਂਚਰ ਐਡਵੈਂਚਰ 'ਤੇ ਜਾਂਦਾ ਰਿਹਾ, ਕਦੀ ਮਤਲਬ ਆਪਾਂ ਰਾਤ ਨੂੰ ਕੈਂਪਿੰਗ ਵਗੈਰਾ ਕਰਦੇ ਰਹੇ ਹਾਂ ਰਾਤ ਨੂੰ, ਉਹ ਨਾਲ ਥੋੜ੍ਹੀ ਹੋਰ ਫਰੈਂਡਸ਼ਿਪ ਬਣ ਗਈ ਇਹਦੇ ਡੈਡੀ ਨਾਲ, ਅਤੇ ਉਹ ਇੰਨੀ ਇਹੋ ਜਿਹੀ ਵਧੀਆ ਬਣੀ, ਅਤੇ ਹੁਣ ਉਹ ਕਹਿੰਦੇ ਕਿ ਤੁਸੀਂ ਸਾਡਾ ਜਵਾਈ ਹੈ, ਫਿਰ ਹੌਲੀ ਹੌਲੀ ਇਹਨੇ ਇਹਨੇ ਇਹ 'ਤੇ ਸ਼ੁਰੂਆਤ ਹੋਈ ਸਾਰੀ। ਹਾਂਜੀ, ਵੈਨ ਯੂ ਮੈਰੀ ਹਿਮ, ਵਟ ਵਾਜ਼ ਯੂਅਰ ਪੇਰੈਂਟਸ ਰਿਐਕਸ਼ਨ? Parents' reaction normal. My mother reaction will was normal. My father reaction was not good because he Christian, but in India no Christian. И в общем я хочу сказать, что здесь другая религия, для этого это было тяжело им принять это перед свадьбой. ਇਹਨਾਂ ਰਸ਼ੀਅਨ ਚ ਬੋਲਿਆ ਨਾ? ਹਾਂਜੀ ਹਾਂਜੀ, ਕਿਉਂਕਿ ਉਹਦੇ ਫਾਦਰ ਦੀ ਥਿੰਕਿੰਗ ਸੀ ਅਸੀਂ ਕ੍ਰਿਸਚਨ ਆਏ, ਕਿਉਂਕਿ ਇਹ ਡਿਫਰੈਂਟ ਰਿਲੀਜਨ ਆਏ ਨੇ, ਕਿਉਂਕਿ ਇੰਡੀਆ 'ਚ ਆਪਣੇ ਬਹੁਤ ਸਾਰੇ ਡਿਫਰੈਂਟ ਰਿਲੀਜਨ ਆ, ਹਿੰਦੂ ਆ, ਸਿੱਖੀਜ਼ਮ ਹੈ, ਹਰ ਚੀਜ਼ ਆ, ਉਹ ਕਹਿੰਦੇ ਨਹੀਂ ਸਾਡੇ ਲਈ ਤਾਂ ਕ੍ਰਿਸਚਨ ਹੀ ਹੋਣਾ ਚਾਹੀਦਾ, ਕਿਉਂਕਿ ਉੱਧਰ ਦੇ ਪੱਕੇ ਹੁੰਦੇ ਆ ਜੀ। ਉਹਨਾਂ ਦੀ ਇਹ ਰਿਐਕਸ਼ਨ ਸੀਗੀ ਕਿ ਉਹ ਅਸੀਂ ਕਿਸੇ ਹੋਰ ਕਾਸਟ 'ਚ ਨਹੀਂ ਕਰਨਾ, ਇਹ ਕਹਿੰਦੀ ਮੈਂ ਕਾਸਟ 'ਚ ਬਿਲੀਵ ਹੀ ਨਹੀਂ ਕਰਦੀ, ਅਸੀਂ ਤਾਂ ਹਿਊਮੈਨਿਟੀ 'ਚ ਕਰਦੇ ਹਾਂ, ਉਹਦੀ ਵੀ ਥਿੰਕਿੰਗ ਆਈ ਹੈ। ਫਿਰ ਇਹ ਬੇਸ 'ਤੇ ਉਹ ਥੋੜ੍ਹੀਆਂ ਗੱਲਾਂ ਮਤਲਬ ਜੋ ਸਮਝਾਈਆਂ ਕਿ ਇਹ ਮੁੰਡਾ ਉੱਦਾਂ ਦਾ ਹੀ ਹੈ, ਫਿਰ ਜਦੋਂ ਮੈਂ ਮਿਲਿਆ ਪਰਸਨਲੀ ਫਿਰ ਜ਼ਿਆਦਾ ਐਗਰੀ ਹੋਇਆ ਜੀ, ਵੈਸੇ ਨੋਰਮਲ ਸੀਗੇ, ਮੇਰੇ ਪਾਪਾ ਮੰਮੀ ਨਾਲ ਵੀ ਬੜੀ ਵਧੀਆ ਗੱਲ ਹੋਈ, ਇਹਨੂੰ ਵੀ ਕਿਹਾ, ਮੈਨੂੰ ਅੱਜ ਤੱਕ ਕਦੀ ਉਹਨਾਂ ਨੇ ਫੇਸ 'ਤੇ ਕੁਛ ਨਹੀਂ ਕਿਹਾ, ਕਦੀ ਵੀ ਕੋਈ ਗੱਲ ਨਹੀਂ ਕੀਤੀ ਕਿ ਤੂੰ ਇੱਦਾਂ, ਜਦੋਂ ਅਸੀਂ ਮਿਲਣ ਤੋਂ ਪਹਿਲਾਂ ਵੀ ਅਸੀਂ ਕਦੀ ਮਿਲੇ ਘੁੰਮਦੇ ਰਹੇ ਹਾਂ ਜੀ, ਮੈਂ ਤਾਂ ਕਦੀ ਜਾਣਾ, ਅਤੇ ਕਦੀ ਵੀ ਉਹਨਾਂ ਨੇ ਕੋਈ ਰਿਐਕਸ਼ਨ ਨਹੀਂ ਸੀਗਾ ਇਹਦੇ ਪ੍ਰਤੀ, ਬਸ ਐਂ ਕਹਿੰਦੇ ਸੀ ਕਿ ਠੀਕ ਆ ਪਰ ਮੈਰਿਜ ਲਈ ਤੂੰ ਸੋਚ ਲਈ, ਬਸ ਇੰਨਾ ਕਹਿੰਦੇ ਸੀ, ਕਿਉਂਕਿ ਹੁੰਦਾ ਹੀ ਹੈ, ਹਰ ਮਾਂ ਬਾਪ ਨੂੰ ਆਪਣੇ ਬੱਚਿਆਂ ਦਾ ਹੁੰਦਾ ਹੀ ਹੈ ਟਰੱਸਟ ਇਸ਼ੂ ਹੁੰਦਾ ਹੀ ਆ ਜੀ, ਅਤੇ ਉਹ ਹੁੰਦਾ, ਉਹ ਇਹਨੂੰ ਐਸੇ ਨਾ ਵਿਚਾਰੀ ਨਾਲ ਧੋਖਾ ਨਾ ਹੋ ਜਾਵੇ, ਉਹ ਡਰਦੇ ਸੀਗੇ ਜੀ, ਤਾਂ ਕਰਕੇ ਉਹ ਸੀਗੇ ਉਹ ਸੀ। ਵੈਨ ਯੂ ਫਸਟ ਟਾਈਮ ਇਨ ਕਮ ਇਨ ਪੰਜਾਬ, ਵਿਚ ਥਿੰਗਸ ਯੂ ਲਾਈਕ ਦ ਮੋਸਟ? I like food, Punjabi food, and I like my culture and go in any place, new place for me. When you meet Akash's family, what did you feel? I was very shy and very, very ਨਰਵਸ, ਇਹ ਸ਼ਰਮ ਕਰਦੇ ਆ ਜੀ। ਹੁਣ ਪਤਾ ਕੀ, ਕਈ ਵਾਰ ਘਰ ਕੋਈ ਗੈਸਟ ਵੀ ਆਉਂਦਾ ਨਾ, ਇਹਨਾਂ ਦੇ ਕਰਦੇ ਆ ਹੈਲੋ, ਜਿਵੇਂ ਬੋਲਦੇ ਆ ਹੈਲੋ, ਆਪਣੇ ਜੱਫੀ ਪਾ ਕੇ ਮਿਲਦੇ ਆ, ਹੈ ਨਾ ਜੀ, ਇਹਨੂੰ ਮੈਂ ਕਹਿੰਦਾ, ਮੈਂ ਕਿਹਾ ਜਦੋਂ ਕੋਈ ਆਉਂਦਾ ਹੁੰਦਾ ਜਿਵੇਂ ਰਿਸ਼ਤੇਦਾਰ ਜੱਫੀ ਪਾਇਆ ਕਰ, ਕਹਿੰਦੀ ਸਾਡੇ ਤਾਂ ਹੈਲੋ ਕਰਦੇ ਆ, ਜਿਵੇਂ ਜਾ ਹੈਲੋ ਕਹਿਤਾ, ਮੈਂ ਕਿਹਾ ਨਹੀਂ, ਇੰਡੀਆ 'ਚ ਜਿਵੇਂ ਕੋਈ ਸਾਡੇ ਰਿਸ਼ਤੇਦਾਰ ਵੀ ਆ ਗਏ ਉੱਥੇ ਜੱਫੀ ਪਾਇਆ ਕਰ, ਕਹਿੰਦੀ ਨਹੀਂ ਸਾਡੇ ਮੰਮੀ ਡੈਡੀ ਨਾਲ ਹੀ ਹੁੰਦੀ ਆ, ਜਾਂ ਆਪਣੀ ਜਿਵੇਂ ਮੰਮੀ ਤੁਹਾਡੇ ਨਾਲ, ਮੈਂ ਕਿਹਾ ਨਹੀਂ, ਇਹ ਨਹੀਂ, ਰਿਸਪੈਕਟ ਹੁੰਦੀ ਆ ਸਾਡੇ ਇੱਥੇ, ਹੈ ਨਾ, ਹੁਣ ਜਿੱਦਾਂ ਅਸੀਂ ਕਿਤੇ ਜਾਂਦੇ ਹਾਂ ਇਹ ਸਾਰਿਆਂ ਦੇ ਪੈਰੀ ਹੱਥ ਲਾਊਗੀ, ਜਿਵੇਂ ਮੈਂ ਲਾਉਣਾ ਜਿਹਦੇ ਜਿਹਦੇ, ਅਤੇ ਕਲਚਰ ਫੋਲੋ ਕਰਦੇ, ਹਾਂ ਫੋਲੋ, ਹਰ ਚੀਜ਼ ਫੋਲੋ ਕਰਦੀ ਆ, ਕਹਿੰਦੀ ਜੇ ਤੂੰ ਲਾਏਗਾ ਫਿਰ ਮੈਂ ਵੀ ਲਾਊਂਗੀ, ਅਤੇ ਹੁਣ ਅਸੀਂ ਜਦੋਂ ਵੀ ਕਿਤੇ ਜਾਂਦੇ ਕੋਈ ਰਿਸ਼ਤੇਦਾਰ ਆਉਂਦਾ ਆਪਾਂ ਪੈਰੀ ਹੱਥ ਲਾਈਦਾ ਸਾਰਿਆਂ ਦੇ, ਹਰ ਚੀਜ਼ ਫੋਲੋ ਕਰਦੀ ਆ ਜੀ, ਈਵਨ ਇਹਨੂੰ ਇੰਡੀਅਨ ਸਟਾਈਲ ਬਹੁਤ ਪਸੰਦ ਆਈ, ਪੰਜਾਬੀ ਸਟਾਈਲ ਮੋਸਟਲੀ, ਠੀਕ ਆ ਜੀ, ਹੌਲੀ ਹੌਲੀ ਵਧੀਆ। ਅੱਛਾ, ਫਿਰ ਵਿਆਹ ਦੀ ਗੱਲ ਕਦੋਂ ਹੁੰਦੀ ਹੈ, ਮਤਲਬ ਵਿਆਹ ਤੱਕ ਗੱਲ ਕਦੋਂ ਪਹੁੰਚਦੀ ਆ, ਤੁਸੀਂ ਇੰਗੇਜਮੈਂਟ ਕਰਵਾ ਕੇ ਇੱਥੋਂ ਚਲੇ ਜਾਂਦੇ ਹੋ ਵਾਪਸ, ਫਿਰ ਕਿੰਨੇ ਟਾਈਮ ਬਾਅਦ ਵਿਆਹ ਹੁੰਦਾ ਤੁਹਾਡਾ? ਵਿਆਹ ਸਾਡਾ ਜੀ ਕਰੀਬ 3 ਕੁ ਸਾਲ 3-4 ਸਾਲ ਬਾਅਦ ਹੁੰਦਾ ਜੀ, ਅਤੇ ਉਸ ਜਦੋਂ ਮੈਂ ਬਾਹਰ ਚਲ ਜਾਂਦਾ ਜੀ, ਉਸ ਤੋਂ ਬਾਅਦ ਜਾ ਕੇ ਮੈਂ ਉਦੋਂ 4th ਈਅਰ ਹੁੰਦਾ ਜੀ ਮੇਰਾ, ਜਦੋਂ ਜਾਂਦੇ 5th 'ਚ ਲੱਗ ਜਾਂਦਾ ਜੀ, 5th 6th ਈਅਰ ਅਸੀਂ ਫਿਰ 2 ਸਾਲ ਆਪਣੇ ਇੱਕ ਦੂਜੇ ਨੂੰ ਪਰਖਦੇ ਹਾਂ ਕਿ ਅਸੀਂ ਰਹਿ ਸਕਦੇ ਹਾਂ ਕਿ ਨਹੀਂ, ਮਿਲਦੇ ਹਾਂ ਕਿ ਸਾਡੀ ਥਿੰਕਿੰਗ ਚੇਂਜ ਹੋਈ ਹੈ ਕਿ ਨਹੀਂ, ਬੜਾ ਕੁਛ ਮਤਲਬ ਕਿ ਸਾਡੇ ਰੋਜ਼ ਹੀ ਕੁਸ਼ਚਨ ਆਉਂਦੇ ਰਹੇ ਆ ਕਿ ਕਿਤੇ ਆਪਾਂ ਹੋਰ ਹੀ ਨਾ ਬਦਲ ਜਾਈਏ, ਹੈ ਨਾ, ਕਿ ਹੁਣੇ ਆਪਾਂ ਜਿਵੇਂ ਜਲਦਬਾਜ਼ੀ ਕਰ ਲਈਏ, ਬਾਅਦ 'ਚ ਰੋਈਏ, 2 ਸਾਲ ਹੋਰ ਟਾਈਮ ਦਿੱਤਾ ਇੱਕ ਦੂਜੇ ਨੂੰ, ਮੈਂ ਕਿਹਾ ਆਪਾਂ ਦੇਖ ਲੈਂਦੇ ਹਾਂ ਕਿ ਆਪਣਾ ਕੀ ਪਤਾ ਨਾ ਵੀ ਬਣੇ, ਹੈ ਨਾ, ਵੀ ਫਿਊਚਰ ਆਪਾਂ ਸੋਚ ਲਈਏ ਕਿ ਵਿਆਹ ਕਰੀਏ, ਪਰਖਿਆ ਉਹੀ ਪਰਮਾਤਮਾ ਦੀ ਕਹਿੰਦਾ ਉਹ ਵੀ ਸਹੀ ਚੱਲ ਗਿਆ ਜੀ, ਫਿਰ ਸਾਡੇ ਨਾਲ ਅਨਫੋਰਚੁਨੇਟ ਮਿਸ ਹੈਪਨਿੰਗ ਹੋ ਗਈ, ਮੇਰੇ ਮਦਰ ਚਲੇ ਗਏ, ਅਤੇ ਜਦੋਂ ਮੇਰਾ ਲਾਸਟ 'ਤੇ ਵਾਪਸ ਆਉਣਾ ਸੀਗਾ ਜੀ, ਮੇਰੀ 2021 ਦੀ ਗੱਲ ਆ ਜੀ, ਅਤੇ ਜੂਨ ਵਿੱਚ ਮੇਰੀ ਗ੍ਰੈਜੂਏਸ਼ਨ ਸੀਗੀ, ਅਤੇ ਮੇਰਾ ਜਿਵੇਂ ਮੇਰੀ ਮੰਮੀ ਦੀ ਡੈਥ ਉਸੇ ਤੋਂ 2 ਦਿਨ ਪਹਿਲਾਂ ਗ੍ਰੈਜੂਏਸ਼ਨ ਤੋਂ ਡੈਥ ਹੋ ਗਈ ਉਹਨਾਂ ਦੀ, 28 ਤਰੀਕ ਨੂੰ ਮੇਰੀ ਸੀਗੀ ਗ੍ਰੈਜੂਏਸ਼ਨ ਹੀ, ਅਤੇ 26 ਨੂੰ ਮੰਮੀ ਦੀ ਡੈਥ ਹੁੰਦੀ ਹੈ, ਅਤੇ
ਉਹ ਚੀਜ਼ ਕਰਕੇ ਬੜਾ ਸਦਮਾ ਲੱਗ ਗਿਆ ਜੀ। ਉਹ ਨਹੀਂ ਤਾਂ ਮੇਰੇ ਡਿਗਰੀ ਤੋਂ ਬਾਅਦ ਆਉਂਦੇ ਮੇਰਾ ਵਿਆਹ ਸੀ ਇਹਦੇ ਨਾਲ ਸਾਡਾ ਜੀ, ਇਹ ਪਲੈਨਿੰਗ ਆ ਸਾਡੇ ਘਰ ਚੱਲਦੀਆਂ ਪਈਆਂ ਸੀ ਅਤੇ ਇੱਕ ਵਿਆਹ ਕਰਨਾ ਸੀ। ਉਸ ਤੋਂ ਬਾਅਦ ਮੇਰੇ ਪਾਪਾ ਦੀ ਰਿਟਾਇਰਮੈਂਟ ਪਾਰਟੀ ਸੀਗੀ, ਅਸੀਂ ਸੋਚਿਆ ਸੀ ਪਰਮਾਤਮਾ ਨੇ ਸਾਡੇ ਘਰੇ ਫੰਕਸ਼ਨ ਹੀ ਇੰਨੇ ਕਰਨੇ ਆ ਸੀ। ਮੈਂ ਰੋਜ਼ ਆਈ ਕਹਿਣਾ ਮੰਮੀ ਹੁਣ ਆਪਣੇ ਘਰ ਦੇਖੇ ਖੁਸ਼ੀਆਂ ਹੀ ਹੋਣੀਆਂ, ਪਹਿਲਾਂ ਵਿਆਹ ਮੈਂ ਡਿਗਰੀ ਲੈ ਆਉਣੀ ਹੈ, ਇੱਕ ਵਿਆਹ ਹੋ ਜਾਣਾ, ਇੱਕ ਪਾਪਾ ਰਿਟਾਇਰਮੈਂਟ ਹੋ ਜਾਣੀ ਹੈ ਅਤੇ ਇੱਕ ਮੇਰਾ ਪੇਪਰ ਵੀ ਸੀ ਉਹ ਵੀ ਹੋ ਜਾਣਾ। ਮੈਂ ਕਿਹਾ ਅਤੇ ਮੈਂ ਕਿਹਾ ਫਿਰ ਖੁਸ਼ੀਆਂ ਉਹ ਇਹੋ ਜਿਹੀਆਂ, ਮੈਂ ਕਹਿੰਦਾ ਕੀ ਪਤਾ ਨਜ਼ਰਾਂ ਹੀ ਲੱਗ ਗਈਆਂ ਜੀ। ਉਹ ਸਾਰਾ ਸਾਲ ਹੀ ਨਾ ਉਹ ਨੈਗੇਟਿਵ ਹੀ ਗਿਆ, ਮਤਲਬ ਕਿ ਉਹ ਸਾਲ ਹੀ ਇੰਨਾ ਖਰਾਬ ਗਿਆ 21-22 ਜਦੋਂ ਵਿਆਹ ਤੋਂ ਬਾਅਦ। ਹੁਣ ਥੋੜ੍ਹੇ ਅਸੀਂ ਥੋੜ੍ਹੇ ਸੈੱਟ ਹੋਏ ਹਾਂ ਜੀ, ਨਹੀਂ ਤਾਂ ਸਾਡਾ ਘਰ ਦਾ ਮੋਲ ਬੜਾ ਡਿਪਰੈਸਡ ਸੀਗਾ ਜੀ। ਉਹ ਇੱਕ ਕਦੀ ਇਹ ਚੀਜ਼ਾਂ ਐਕਸਪੈਕਟ ਹੀ ਨਹੀਂ ਕੀਤੀ ਕਿ ਇੱਕ ਬੰਦੇ ਦੇ ਜਾਣ ਪਿੱਛੇ ਦੁਨੀਆ ਹੀ ਘੁੰਮ ਜਾਣੀ ਹੈ ਜੀ ਸਾਡੀ, ਸਾਰਾ ਕੁਛ ਉਲਟ ਪੁਲਟ ਹੋ ਗਿਆ ਸੀਗਾ ਜੀ। ਜਿੱਦਾਂ ਤੁਸੀਂ ਦੱਸਦੇ ਕਿ ਮਦਰ ਨਾਲ ਬਹੁਤ ਜ਼ਿਆਦਾ ਪਿਆਰ ਸੀਗਾ, ਹੈ ਨਾ ਇਹਨਾਂ ਦਾ, ਅਤੇ ਫਿਰ ਜਦੋਂ ਉਹਨਾਂ ਦੀ ਡੈਥ ਹੁੰਦੀ, ਇਹਨਾਂ ਨੂੰ ਖਬਰ ਪਤਾ ਲੱਗਦੀ, ਫਿਰ ਇਹਨਾਂ ਦਾ ਰਿਐਕਸ਼ਨ ਕਿਵੇਂ ਦਾ ਹੁੰਦਾ ਸੀਗਾ? ਰਿਐਕਸ਼ਨ ਇਹ ਜੀ, ਜਦੋਂ ਸ਼ਾਮ ਨੂੰ ਮੈਨੂੰ ਪਤਾ ਲੱਗਦਾ ਨਹੀਂ, ਮੈਂ ਆਪਣੇ ਫਰੈਂਡਸ ਨਾਲ ਰਹਿੰਦਾ ਹੁੰਦਾ ਸੀਗਾ ਜੀ, ਮੇਰੇ ਫਰੈਂਡ ਸਰਕਲ ਸੀਗੇ ਮੁੰਡੇ, ਅਤੇ ਉਹਨਾਂ ਨੂੰ ਦੱਸਿਆ ਅਤੇ ਉਹਨਾਂ ਘਰ ਹਾਲੇ ਕਿਉਂਕਿ ਡੈਥ ਦਿਖਲੀ ਨਹੀਂ, ਮੈਨੂੰ ਇਹ ਹੋਸਪਿਟਲਾਈਜ਼ਡ ਹੈ। ਇੱਕ ਦਿਨ ਪਹਿਲਾਂ ਮੈਨੂੰ ਵੀ ਦੱਸਿਆ ਕਿ ਹੋਸਪਿਟਲਾਈਜ਼ਡ ਹੈ, ਅਤੇ ਕਿਉਂਕਿ ਮੈਨੂੰ ਥੋੜ੍ਹਾ ਲੱਗਿਆ ਸੀਗਾ ਕਿ ਡਾਕਟਰ ਦੇ ਕਹਿਣ 'ਤੇ ਅਗਲੇ ਦਿਨ ਜਦੋਂ ਪਤਾ ਲੱਗ ਗਿਆ ਕਿ ਡੈਥ ਹੋ ਗਈ ਹੈ, ਅਤੇ ਇਹਨੂੰ ਦੱਸਿਆ ਮੈਂ, ਕਿਉਂਕਿ ਇਹਦਾ ਫੋਨ ਆਇਆ ਸੀਗਾ ਪੁੱਛਣ ਨੂੰ, ਅਤੇ ਮੈਂ ਕਿਹਾ ਹੁਣ ਹੈ ਨਹੀਂ, ਮੈਂ ਰੋਈ ਜਾਵਾਂ। ਮੇਰੇ ਦੋਸਤਾਂ ਨੇ ਚੱਕਿਆ ਕਿ ਉਹ ਆਕਾਸ਼ ਦੇ ਮਦਰ ਹੋ ਗਏ ਆ, ਇਹ ਫਿਰ ਆਪਣੀ ਮੰਮੀ ਡੈਡੀ ਨਾਲ ਤਿੰਨੇ ਜਾਣੇ ਆ ਗਏ। ਇਹ ਆ ਕੇ ਦੇਖਿਆ ਅਤੇ ਮੇਰੀ ਕਿ ਇਹ ਤਾਂ ਬਹੁਤ ਜ਼ਿਆਦਾ ਇਹਦੀ ਕੰਡੀਸ਼ਨ ਮਾੜੀ ਹੈ, ਅਤੇ ਮੈਂ ਕਿਹਾ ਕਦੀ ਸੋਚਿਆ ਨਹੀਂ। ਅਤੇ ਇਹ ਮੈਨੂੰ ਦੇਖਿਆ ਅਤੇ ਇਹਨੇ ਦੇਖਿਆ ਕਿ ਇਹ ਤੋੜ ਹੈ, ਇਹ ਵੀ ਰੋਣ ਲੱਗ ਗਈ, ਇਹ ਹੋਰ ਉੱਚੀ ਉੱਚੀ ਰੋਣ ਲੱਗ ਗਈ। ਮੈਂ ਕਿਹਾ ਤੂੰ ਕਿਉਂ ਰਹਿ ਰਹੀ ਹੈ? ਕਹਿੰਦੀ ਮੈਂ ਨਾ ਕਦੀ ਇਹ ਫੀਲ ਨਹੀਂ ਕੀਤਾ, ਕਹਿੰਦੀ ਮੇਰੇ ਨਾ ਗ੍ਰੈਂਡ ਫਾਦਰ ਵੀ ਜਿੰਦੇ, ਗ੍ਰੈਂਡ ਮਦਰ ਵੀ ਜਿੰਦੇ ਆ, ਬਟ ਮੈਂ ਕਦੀ ਫੀਲ ਨਹੀਂ ਕੀਤਾ ਕਿ ਤੇਰਾ ਦਰਦ ਨਹੀਂ ਮੈਂ ਦੇਖ ਪਾ ਰਹੀ ਕੀ ਦਰਦ ਆ ਤੇਰਾ, ਕਿਉਂਕਿ ਮੈਂ ਉਹ ਕਹਿੰਦੇ ਨਾ ਆਪਾਂ ਕਿ ਤਕਲੀਫ ਤੈਨੂੰ ਇੰਨੀ ਹੋ ਰਹੀ ਆ, ਮੈਨੂੰ ਫੀਲ ਨਹੀਂ ਹੋ ਰਿਹਾ, ਪਰ ਬੜਾ ਦੁੱਖ ਲੱਗ ਰਿਹਾ ਤੈਨੂੰ ਰੋਂਦਾ ਦੇਖ ਕੇ, ਮੈਂ ਤੇਰੇ ਲਈ ਕੁਛ ਕਰ ਨਹੀਂ ਸਕ ਰਹੀ। ਫਿਰ ਮੈਂ ਚੁੱਪ ਕਰ ਜਾਂਦਾ, ਮੈਂ ਕਿਹਾ ਜੇ ਮੈਂ ਰੋਈ ਜਾਵਾਂ ਇਹ ਮੇਰੇ ਤੋਂ ਵੱਧ ਰੋ ਰਹੀ ਆ, ਇਹਨੂੰ ਮੈਂ ਚੁੱਪ ਕਰਾਉਣਾ, ਫਿਰ ਮੈਂ ਚੁੱਪ ਕਰ ਜਾਂਦਾ। ਇਹਨੂੰ ਫਿਰ ਰੋਟੀ ਖਵਾਉਣੀ ਮੈਂ ਨਹੀਂ ਖਾਂਦਾ, ਇਹਨੇ ਵੀ ਨਹੀਂ ਖਾਣੀ, ਭੁੱਖੇ ਸਾਰਾ ਸਾਰਾ ਦਿਨ ਭੁੱਖੇ ਬੈਠੇ ਰਹਿਣਾ, ਥੱਲੇ ਬੈਠੇ ਰਹਿਣਾ ਸੀ ਬੈਡ 'ਤੇ। ਮੁੰਡੇ ਸਾਰੇ ਨਾਲ ਮੇਰੇ ਯਾਰ ਦੋਸਤ ਕਿੰਨੇ, ਸਾਡਾ ਗਰੁੱਪ ਹੁੰਦਾ ਸੀ 9 ਜਣਿਆਂ ਦਾ ਜੀ, ਸਾਰੇ ਮੁੰਡਿਆਂ ਨੇ ਆਉਣਾ, ਉਹ ਮੇਰੇ ਦੋਸਤਾਂ ਦਾ ਵੀ ਬਹੁਤ ਸਾਥ ਆ ਜੀ ਇਹਦੇ ਵਿੱਚ। ਇਹਨੇ ਉਹਨਾਂ ਦੀਆਂ ਰੋਟੀਆਂ ਵੀ ਲਾ, ਇਹਨੇ ਯੂਟਿਊਬ ਤੋਂ ਜੋ ਸਿੱਖਿਆ ਸੀ, ਕਿਉਂਕਿ ਸਾਰੇ ਮੁੰਡੇ ਇੱਦਾਂ ਦੇ ਸੀਗੇ ਇਹੋ ਜਿਹੀ ਦੁੱਖ ਦੀ ਘੜੀ ਸਾਰੇ ਬੈਠੇ ਰਹਿੰਦੇ ਸੀਗੇ ਜੀ, ਇਹਨੇ ਉਹਨਾਂ ਲਈ ਰੋਟੀਆਂ ਵੀ ਲਾਉਣੀਆਂ ਯੂਟਿਊਬ ਤੋਂ ਟੇਢੀਆਂ ਮੇਢੀਆਂ, ਜਿਵੇਂ ਵੀ ਇਹਨੇ, ਮੈਂ ਕਹਿੰਦਾ 30-30 ਰੋਟੀਆਂ ਵੀ 40-40 ਵੀ ਲਾ ਦਿੰਦੇ ਸੀਗੇ, ਸਬਜ਼ੀ ਵੀ ਬਣਾ ਲੈਂਦੇ ਸੀ, ਕਈ ਵਾਰ ਬਾਹਰੋਂ ਵੀ ਲੈ ਆਉਂਦੀ ਸੀਗੀ ਕਿ ਨਹੀਂ ਇਹਨੇ ਟਾਈਮ ਹੀ ਇੱਦਾਂ ਇਹੋ ਜਿਹਾ ਟਾਈਮ ਆ ਰਿਹਾ। ਇਹਨੇ ਬੜਾ ਕੀਤਾ ਜੀ, ਨਾਲ ਦੋਸਤ ਵੀ ਸੀ ਉਹਨਾਂ ਨੇ ਵੀ ਬੜੇ ਬੜਾ ਸਾਥ ਦਿੱਤਾ ਜੀ, ਉਹ ਕਦੀ ਮੈਂ ਦੇਣਾ ਨਹੀਂ ਦੇ ਸਕਦਾ ਜੀ ਇਹਨਾਂ ਦਾ ਜੀ। ਯੂ ਮਿਸ ਯੂਅਰ ਮਦਰ ਇਨ ਲੋ? ਯੈਸ ਆਫ ਕੋਰਸ, ਇਫ ਸ਼ੀ ਵਾਸ ਅਲਾਈਵ ਦੈਨ ਵੀ ਗੋਇੰਗ ਟੂਗੇਦਰ ਐਨੀਵੇਅਰ, ਫੋਰ ਮੀ ਇਟਸ ਵੈਰੀ ਕੰਫਰਟੇਬਲ ਵਿਦ ਹਰ, ਸ਼ੀ ਵਾਸ ਵੈਰੀ ਗੁੱਡ ਪਰਸਨ, ਵੈਰੀ very shine. I'm happy in this family. Yes. ਐ ਸੀਗਾ ਜੀ, ਮੰਮੀ ਨੂੰ ਐ ਸੀਗਾ ਕਿ ਇਹ ਇੰਡੀਆ ਆਊਗਾ ਅਤੇ ਅਸੀਂ ਵਿਆਹ ਕੇ ਲਿਆਵਾਂਗੇ ਗੋਰੀ, ਹੈ ਨਾ ਜੀ। ਬੜਾ ਚਾਅ ਸੀ ਉਹਨੂੰ, ਖੁਸ਼ ਸੀਗੀ, ਸਾਡੇ ਵੀ ਰਿਸ਼ਤੇਦਾਰ 'ਚ ਅਸੀਂ ਵੀ ਖੁਸ਼ ਹੋਵਾਂਗੇ, ਹੈ ਨਾ ਜੀ। ਉਹ ਮੈਂ ਕਹਿੰਦਾ ਜੀ ਮੇਰੀ ਮਾਂ ਦੇ ਚਾਅ ਹੀ ਰਹਿ ਗਏ ਜੀ, ਉਹ ਸਾਰੇ ਚਾਅ। ਅਸੀਂ ਹੁਣ ਜਦੋਂ ਵਿਆਹ ਵੀ ਕੀਤਾ ਤਾਂ ਬਸ ਉਹ ਰੋਂਦੇ ਹਾਂ ਕਿ ਉਹ ਖੁਸ਼ੀਆਂ ਹੀ ਖਤਮ ਸੀ ਸਾਡੇ ਲਈ ਤਾਂ ਜੀ। ਹੁਣ ਤੁਸੀਂ ਮੰਨੋਗੇ ਮਾਂ ਬਾਰੇ ਭਰਦੀ ਹੈ ਨਾ ਜੀ, ਮੈਂ ਆਪਣੇ ਪਿਓ ਦੇ ਬਾਰੇ ਭਰਾਏ ਸੀ ਪਤਾ ਜੀ, ਕਹਿੰਦੇ ਸੀ ਰਿਸ਼ਤੇਦਾਰ ਭਰਦੇ ਆ, ਮੈਂ ਕਿਹਾ ਨਹੀਂ, ਸਾਡਾ ਮਾਂ ਵੀ ਆਈ ਹੁਣ ਪਿਓ ਵੀ ਆਈ ਆ, ਅਤੇ ਸਾਡੇ ਪਿਓ ਨੇ ਬਾਰੇ ਭਰੇ ਸੀ ਵਿਆਹ 'ਤੇ ਮੇਰੇ, ਸਾਡੇ ਕੋਲ ਮਾਂ ਬਾਰ ਨਾ ਕਰਦੇ, ਤੁਹਾਡੇ ਫਾਦਰ ਸਾਹਿਬ ਕਰਦੇ ਬਾਰੇ, ਜਦੋਂ ਅਸੀਂ ਵਿਆਹ ਕੇ ਨੂੰ ਲਿਆਏ ਨਾ ਜੀ, ਸਾਡੇ ਪਿਓ ਨੇ ਭਰੇ ਸੀਗੇ ਜੀ, ਅਤੇ ਬਹੁਤ ਹਰ ਚੀਜ਼ 'ਚ ਕਮੀ ਮਹਿਸੂਸ ਹੁੰਦੀ ਮਾਂ ਦੀ। ਉਹ ਵੀ ਪਾਪਾ ਵੀ ਰੋਂਦੇ ਆ ਕਿ ਉਹ ਮਾਂ ਬਹੁਤ ਖੁਸ਼ ਸੀਗੀ, ਇਹਦੇ ਨਾਲ ਜ਼ਿਆਦਾ ਖੁਸ਼ ਸੀ, ਪਤਾ ਨਹੀਂ ਇਹੋ ਜਿਹਾ ਕੀ ਇਹਦੇ 'ਚ ਮੰਮੀ ਨੂੰ ਦਿਖ ਗਿਆ ਸੀ। ਅਤੇ ਮੈਂ ਉਹਨਾਂ ਨੂੰ ਕਹਿੰਦਾ ਵੀ ਤੁਹਾਨੂੰ ਕੀ ਵਧੀਆ ਲੱਗੀ, ਜ਼ਿਆਦਾ ਲੱਗੀ? ਮੈਂ ਕਿਹਾ ਦੇਖ ਲਓ, ਕਿਉਂਕਿ ਮੈਂ ਕਹਿੰਦਾ ਸੀ ਕਿ ਲੋਕ ਗੱਲਾਂ ਨਾ ਕਰਨ, ਮੈਂ ਬਹੁਤ ਵਾਰੀ ਨਾ ਮੰਮੀ ਜਦੋਂ ਜਿਉਂਦੇ ਵੀ ਸੀ ਮੈਂ ਕਹਿੰਦਾ ਸੀ, ਮੈਂ ਕਿਹਾ ਲੋਕ ਐਂ ਨਾ ਕਹਿਣ ਕਿ ਇਹ ਮੁੰਡਾ ਤੁਹਾਡਾ ਬਾਹਰ ਕੀ ਕਰਦਾ, ਜਾਂ ਆਪਣੇ ਕਿਉਂਕਿ ਕਲਚਰ ਲੋਕ ਥਿੰਕਿੰਗ ਇੱਦਾਂ ਦੀ ਆਸੇ ਪੜੋਸ ਵਾਲੇ, ਹੈ ਨਾ ਜੀ, ਗੱਲਾਂ ਲੋਕ ਕਰਦੇ ਆ ਜੀ। ਅਤੇ ਪਾਪਾ ਕਹਿੰਦੇ ਤੂੰ ਕੋਈ ਲਾਗੇ ਥੋੜ੍ਹੀ ਕੀਤਾ, ਦੂਰ ਕੀਤਾ, ਕਿੰਨਾ ਪੜਦਾ ਆ, ਤੂੰ ਆਪਣੀ ਪਸੰਦ ਦੀ ਕੀਤੀ, ਵਧੀਆ ਕੀਤੀ ਆ, ਨਾਲੇ ਸਾਨੂੰ ਖੁਦ ਪਸੰਦ ਆ, ਪਰਸਨਲੀ ਰਹਿ ਕੇ ਵੀ ਗਈ ਆ ਮਿਲਿਆ ਤੂੰ, ਅਸੀਂ ਜਦੋਂ ਤੇਰੇ ਪਿੱਛੇ ਤੂੰ ਕਿਉਂ ਡਰਦਾ? ਮੈਂ ਕਿਹਾ ਜੇ ਤੁਸੀਂ ਇੰਨੀ ਗੱਲ ਕਹਿੰਦੇ ਫਿਰ ਮੈਂ ਕਿਉਂ ਪਿੱਛੇ ਹਟ ਆਈ, ਹੈ ਨਾ ਜੀ। ਫਿਰ ਬੜਿਆਂ ਨੇ ਜੋ ਕਈ ਲੋਕ ਕਹਿੰਦੇ ਵੀ ਸੀਗੇ ਜੀ ਇਹਨੇ ਬਾਹਰ ਵਿਆਹ ਕਰ ਲਿਆ, ਇਹਦਾ ਇਹ ਐਵੇਂ ਦੱਸਦਾ ਨਹੀਂ ਗਾ, ਕੋਈ ਗੱਲਾਂ ਵੀ ਸੁਣਨ ਨੂੰ ਮਿਲਦੀਆਂ ਸੀਗੀਆਂ ਜੀ। ਅਤੇ ਮੈਂ ਜਦੋਂ ਕਹਿੰਦਾ ਸੀ ਮੈਂ ਡੈਡੀ ਉਹਨਾਂ ਨੂੰ, ਮੈਂ ਕਿਹਾ ਜੇ ਬਾਹਰ ਵਿਆਹ ਕਰਨਾ ਨਾ
ਹੁੰਦਾ ਤੇ ਮੈਨੂੰ ਨਾ ਇੱਕ ਇੰਡੀਅਨ ਸਰਕਾਰ ਤੋਂ ਆਪਣੇ ਡਾਕੂਮੈਂਟ ਚਾਹੀਦਾ ਹੁੰਦਾ ਕਿ ਮੈਂ ਅਨਮੈਰਿਡ ਹੈ, ਉਹ ਤੁਸੀਂ ਇੱਥੋਂ ਲੈਣਾ ਪਊਗਾ ਆਪਣੇ ਨੋਟਰੀ ਤੋਂ ਕਰਾ ਕੇ, ਉਹ ਪਤਾ ਨਹੀਂ ਡੀਸੀ ਤੱਕ ਵੈਰੀਫਿਕੇਸ਼ਨ ਹੁੰਦੀ ਹੈ, ਫਿਰ ਵਿਆਹ ਹੁੰਦੇ ਆ ਬਾਹਰ। ਅਤੇ ਘਰ ਦੇ ਕਹਿੰਦੇ ਸਾਨੂੰ ਤਾਂ ਟਰੱਸਟ ਆ, ਪਰ ਕਈ ਵਾਰ ਇਹੋ ਜਿਹੀਆਂ ਸੁਣਦੀਆਂ ਨਾ, ਤਾਂ ਅਸੀਂ ਵੀ ਕੀ ਕਰੀਏ। ਫਿਰ ਜਦੋਂ ਮੈਂ ਇੰਡੀਆ ਆਇਆ ਅਗਸਤ 2021 ਦੀ, ਉਸ ਤੋਂ ਬਾਅਦ ਨਾ ਮੇਰਾ ਇੱਕ ਪੇਪਰ ਹੁੰਦਾ ਦਸੰਬਰ 'ਚ ਇੰਡੀਆ ਦੇ ਲਈ, ਲਾਇਸੈਂਸ ਲਈ ਹੁੰਦਾ ਜੀ। ਅਤੇ ਅਨਫੋਰਚੁਨੇਟਲੀ ਉਹ ਮੇਰਾ ਕਲੀਅਰ ਨਹੀਂ ਹੁੰਦਾ ਜੀ, ਕਿਉਂਕਿ ਉਹ ਸਾਲ ਹੀ ਇੱਦਾਂ ਦਾ ਮੈਂ ਦੱਸਿਆ ਨਾ ਜੀ, ਕਿਉਂਕਿ ਮੈਂ ਤਾਂ ਪੜ੍ਹਿਆ ਨਹੀਂ ਜਾਂਦਾ ਸੀਗਾ ਜੀ, ਧਿਆਨ ਪਿੱਛੇ ਰਹਿਣਾ ਕਿ ਐਡੀ ਵੱਡੀ ਗੱਲ ਹੋ ਗਈ। ਫਿਰ ਮੈਨੂੰ ਕਿਹਾ ਨਾ, ਮੈਂ ਦਿੱਲੀ ਚਲਾ ਗਿਆ ਸੀ ਪੜ੍ਹਨ, ਮੈਨੂੰ ਕਿਹਾ ਨਾ ਹੁਣ ਇੱਕ ਚਾਂਸ ਆ ਜੂਨ ਵਾਲਾ ਜੀ, ਉਹ ਹੋ ਗਿਆ ਫਿਰ ਵਿਆਹ ਕਰ ਲਾਂਗੇ ਆਪਾਂ, ਜੇ ਨਾ ਹੋਇਆ ਫਿਰ ਅਗਲੇ ਸਾਲ 'ਚ ਗਈ ਗੱਲ। ਉਹ ਫਿਰ ਜੂਨ ਦਾ ਆਇਆ ਪੇਪਰ, ਉਹ ਦਿੱਤਾ, ਉਸ ਤੋਂ ਬਾਅਦ ਫਿਰ ਅਸੀਂ ਰੱਖ ਲਿਆ ਵਿਆਹ ਜੂਨ ਤੋਂ ਪਹਿਲਾਂ, ਜੂਨ ਦੇ ਪੇਪਰ ਤੋਂ ਬਾਅਦ ਹੀ ਮੈਂ ਕਿਹਾ ਰੱਖ ਲਓ ਹੁਣ। ਅਤੇ ਫਿਰ ਇਹਦਾ ਅਸੀਂ ਫਿਰ ਆਪ ਹੀ ਡੇਟ ਡਿਸਾਈਡ ਕਰ ਲਈ 13 ਤਰੀਕ, ਅਤੇ ਫਿਰ ਡੈਡੀ ਨੂੰ ਦੱਸਿਆ, ਡੈਡੀ ਕਹਿੰਦੇ ਆਪਾਂ ਐਂ ਕਰਦੇ 13 ਨੂੰ ਰੱਖ ਲੈਂਦੇ ਹਾਂ ਹੁਣ, 13 ਵਧੀਆ ਡੇਟ ਹੈ। ਫਿਰ ਅਸੀਂ 13 ਤਰੀਕ ਰੱਖ ਲਈ, ਤਾਂ ਹੀ ਮੇਰੀ ਨਾ ਸਾਡੇ ਲਈ 13 ਨੰਬਰ ਬੜਾ ਲੱਕੀ ਹੈ ਜੀ, 13 ਨੂੰ ਇਹਦਾ ਬਰਥਡੇ ਆ ਜੀ, ਅਤੇ 13 ਨੂੰ ਇਹਨੇ ਰਿਜ਼ਾਈਨ ਦਿੱਤਾ ਸੀ ਆਪਣੀ ਜੋਬ ਤੋਂ ਜੀ, ਅਤੇ 13 ਨੂੰ ਵਿਆਹ ਆ ਜੀ, ਤਾਂ ਹੀ ਅਸੀਂ ਕਹਿੰਦੇ 13 ਹੀ ਪਰਮਾਤਮਾ ਦਾ ਹੀ ਹੈ ਸਾਰਾ ਕੁਝ, 13 ਜੀ, ਅਤੇ ਉਹਦੇ ਨਾਂ 'ਤੇ ਹੀ ਸਾਨੂੰ ਬੜੀ 13 ਕਰਦੇ ਰਹਿੰਦੇ ਅਸੀਂ। ਅਤੇ ਫਿਰ ਸਾਡੀ ਆਉਂਦੀ ਹੈ ਵਿਆਹ ਦੀ, ਇਹਦੇ ਮੰਮੀ ਡੈਡੀ, ਹਾਂ ਫਿਰ ਮੈਂ ਕਹਿੰਦਾ ਅਸੀਂ ਵਿਆਹ ਕਰਦੇ ਸੀ, ਇਹਦੇ ਮੰਮੀ ਡੈਡੀ ਯੂਟਿਊਬ 'ਤੇ ਬੜਾ ਕੁਛ ਸਰਚ ਕਰਦੇ ਸੀਗੇ ਇੰਡੀਅਨ ਮੈਰਿਜ ਵਗੈਰਾ, ਅਤੇ ਉਹ ਨਾ ਹੈਰਾਨ ਹੁੰਦੇ ਸੀਗੇ ਇੰਡੀਆ ਦੇ ਵਿੱਚ ਜਿਵੇਂ ਆਪਣੇ ਦਹੇਜ ਵਗੈਰਾ ਦਿੰਦੇ ਆ ਬਹੁਤ ਕੁਛ, ਇਹ ਕਹਿੰਦੇ ਸੀ ਇੰਨਾ ਨਾ ਆਪਣੇ 10-10, 20-20, 50-50 ਲੱਖ ਵੀ ਲਾ ਦਿੰਦੇ ਸੀ, ਕਹਿੰਦੇ ਇੰਨਾ ਤਾਂ ਅਸੀਂ ਨਹੀਂ ਦੇਣਾ, ਇਹ ਇਹ ਇਹਨੇ ਨਹੀਂ ਘਰਦਿਆਂ ਨੇ ਨਹੀਂ ਕਹੀ, ਇਹ ਕਹੇ ਕਹਿੰਦੇ ਕਿ ਮੈਂ ਆਪਣੇ ਮੰਮੀ ਡੈਡੀ ਤੋਂ ਨਹੀਂ ਪੈਸੇ ਲੈਣੇ, ਅਤੇ ਕਿਉਂਕਿ ਸਾਡੇ ਇੱਥੇ ਨਹੀਂ ਚੱਲਦਾ। ਮੈਂ ਕਿਹਾ ਤੈਨੂੰ ਕਿਹਾ ਪੈਸੇ ਲੈਣ ਨੂੰ ਕਿਸੇ ਨੇ? ਮੈਂ ਕਿਹਾ ਅਸੀਂ ਮੰਗੇ ਆ, ਮੈਂ ਕਿਹਾ ਪੈਸੇ ਲੈਣੇ ਹੁੰਦੇ ਮੇਰੇ ਘਰ ਦੇ ਇੱਦਾਂ ਦੇ ਹੁੰਦੇ, ਪਤਾ ਨਹੀਂ ਕੀ ਕਿੰਨਾ ਕੀ ਕਰ ਲੈਣਾ ਸੀ। ਇਹ ਦਾਜ ਯੂਟਿਊਬ ਵਗੈਰਾ 'ਤੇ ਦੇਖਦੇ ਆ, ਇਹ ਚੀਜ਼ਾਂ ਹੁੰਦੀਆਂ? ਹਾਂ ਯੂਟਿਊਬ 'ਤੇ ਦੇਖਦੇ ਆ ਕਿ ਬੜਾ ਨੈਗੇਟਿਵ ਜਿਹਾ ਨਾ, ਉਹ ਯੂਟਿਊਬ 'ਤੇ ਨਿਊਜ਼ ਆਉਂਦੀਆਂ ਕਿ ਕਦੀ ਦਹੇਜ ਪਿੱਛੇ ਬਾਅਦ 'ਚ ਐਵੇਂ, ਹੈ ਨਾ ਜੀ, ਉਹਨਾਂ ਨੂੰ ਐਂ ਸੀ ਕਿ ਬਾਅਦ 'ਚ ਤੂੰ ਕਿਤੇ ਸਾਨੂੰ, ਮੈਂ ਕਿਹਾ ਮੈਂ ਇੱਦਾਂ ਦਾ ਕੁਛ ਵੀ ਨਹੀਂ, ਸਾਡੇ ਘਰਦਿਆਂ ਨੂੰ ਹੁੰਦਾ ਹੀ ਨਹੀਂ, ਜੇ ਹੁੰਦਾ ਤਾਂ ਮੈਂ ਕਿਹਾ ਅਸੀਂ ਪੰਜਾਬ 'ਚ ਜੇ ਮੇਰੇ ਘਰ ਦੇ ਥੋੜ੍ਹੇ ਇਹੋ ਜਿਹੇ ਟਾਈਪ ਹੁੰਦੇ, ਹੈ ਨਾ ਜੀ, ਲੈਣ ਦੇਣ ਵਾਲੇ ਹੁੰਦੇ, ਅਤੇ ਕਦੋਂ ਦਾ ਮੈਂ ਕਿਹਾ ਮੈਂ ਵਿਆਹ ਵੀ ਕਰਕੇ ਖਾ ਪੀ ਕੇ ਉੱਡ ਵੀ ਜਾਣਾ ਸੀਗਾ ਜੀ, ਅਤੇ ਤੈਨੂੰ ਤਿੰਨਾਂ ਕਦੀ ਰਿਲੇਸ਼ਨ 'ਚ ਵੀ ਨਹੀਂ ਆਉਣਾ ਸੀਗਾ ਜੀ। ਅਤੇ ਐਂ ਤਾਂ ਫਿਰ ਇਹ ਆਪਣੇ ਵੱਲੋਂ ਪਾਸੋਂ ਇਹਨਾਂ ਨੇ ਬਹੁਤ ਮਾਣ ਸਨਮਾਨ ਕੀਤਾ, ਧੱਕੇ ਨਾਲ ਹੀ ਮੈਂ ਕਹਿੰਦਾ ਜੀ, ਇਹਨਾਂ ਨੇ ਸਾਡੇ ਤਾਏ ਚਾਚੇ ਵਰਗਿਆਂ ਨੂੰ ਵਿਦਾਊਟ, ਮੈਂ ਕਹਿੰਦਾ ਅਸੀਂ 1 ਰੁਪਏ ਦੀ ਆਸ ਨਹੀਂ ਕਹੀ ਤੁਸੀਂ ਲਾਓ ਜਾਂ ਨਾ, ਧੱਕੇ ਨਾਲ ਹੀ ਬਾਹਰੋਂ ਰਿੰਗਸ ਵਗੈਰਾ ਸਾਰਿਆਂ ਦੀ ਚੇਨ ਵਗੈਰਾ, ਅਤੇ ਈਵਨ ਮਿਲਣੀ ਵੀ ਇਹਨਾਂ ਨੇ ਆਪ ਹੀ, ਜੋ ਜੋ ਇਹਨਾਂ ਨੇ ਦੇਖਿਆ ਸੀਗਾ ਸਾਰਾ ਕੁਝ, ਇਹਦੀ ਮੰਮੀ ਦੇ ਆਪਣੇ ਫੋਟੋਆਂ ਪਈਆਂ ਜੀ ਸਾਰਾ, ਮੈਂ ਕਹਿੰਦਾ ਧੱਕੇ ਨਾਲ ਕੀਤਾ ਇਹਨਾਂ ਨੇ, ਇਹਨਾਂ ਨੇ ਸਾਰਾ ਕਲਚਰ ਆਪ ਪਤਾ ਕੀਤਾ ਵੀ ਇੱਥੇ ਇੱਦਾਂ ਇੱਦਾਂ ਕਰਕੇ ਹੁੰਦਾ, ਫਿਰ ਉਹ ਦੇਖ ਕੇ ਅਤੇ ਉਹ ਸਾਰੀਆਂ ਚੀਜ਼ਾਂ ਫੋਲੋ ਕਰਦੇ ਇਹਨਾਂ ਦੇ ਪੇਰੈਂਟਸ। ਹਾਂਜੀ 15-20 ਮਿਲਣੀਆਂ ਹੋਈਆਂ ਜੀ ਇਹਦੀ ਮੰਮੀ ਦੇ, ਮੇਰੀ ਮਦਰ ਇਨ ਲਾਅ ਦੇ ਵੀ ਸਾਲੀ ਆਈ ਸੀ ਮੇਰੇ ਦੋਨੋਂ, ਕਿਉਂਕਿ ਗ੍ਰੈਂਡ ਫਾਦਰ ਮਦਰ ਓਲਡ ਸੀਗੇ ਉਹਨਾਂ ਕੋਲੋਂ, ਮੰਮੀ ਭਰਾ ਅਤੇ ਡੈਡੀ ਮੇਰੇ ਫਾਦਰ ਇਨ ਲਾਅ, ਉਹ ਫਿਰ ਦੋਨੇ ਨੇ ਉਹਨਾਂ ਕੋਲ ਸੀਗੇ, ਸਾਰੀ ਮਿਲਣੀ ਇਹਦੀ ਮੰਮੀ ਨੇ ਕਰਾਈਆਂ, ਸ਼ਗਨ ਪੇ ਜਿਹੜੇ ਅਤੇ ਕੀ ਕਹਿੰਦੇ ਆ ਸਾਰੀਆਂ ਰਸਮਾਂ ਹੋਈਆਂ ਜੀ ਸਾਲੀ, ਸਾਰੀ ਫੈਮਿਲੀ ਇੰਡੀਆ ਆਉਂਦੀ ਇਹਨਾਂ ਦੀ? ਹਾਂਜੀ ਹਾਂਜੀ, ਇਹ ਮੇਰੀ ਮਦਰ ਇਨ ਲਾਅ ਅਤੇ ਇਹਦੀ ਮੇਰੀ ਖਸਾਲੀ ਦੋਨੇ ਆਉਂਦੀ ਇੰਡੀਆ। ਹਾਂਜੀ ਉਹ ਕਰਕੇ ਜਾਂਦੇ ਆ, ਫਿਰ ਉਹ ਇੱਥੇ ਬਠਿੰਡੇ ਕ੍ਰਿਸ਼ਨਾ ਹੋਟਲ ਆ ਉੱਥੇ ਉਹਨਾਂ ਦੀ ਅਸੀਂ ਸਟੇ, ਅਤੇ ਫਿਰ ਵਟਣਾ ਵੁਟਣਾ ਸਾਰਾ ਆਪਣਾ ਜਿਵੇਂ ਪੰਜਾਬੀ ਰੀਤੀ ਰਿਵਾਜ਼ A-Z ਜੇ ਮੈਂ ਕਹਿੰਦਾ ਨਾ, ਆਪਣਾ ਮੈਨੂੰ ਇਹਨੂੰ ਵੀ ਮਾਈਆਂ ਲਾਈਆਂ ਸੀਗੀਆਂ, ਮੈਨੂੰ ਇੱਥੇ ਵਟਣਾ ਲੱਗਿਆ ਸੀ, ਇਹਨੂੰ ਹੋਟਲ 'ਚ ਲੱਗਿਆ, 1 ਦਿਨ ਪਹਿਲਾਂ ਸਾਨੂੰ ਦੋਨਾਂ ਨੂੰ ਘਰ ਲਾਇਆ ਵਟਣਾ ਜੀ, ਅਤੇ ਸਾਰੀਆਂ ਰਸਮਾਂ ਉਹੀ ਕੀਤੀਆਂ ਜੀ ਜਿਹੜੀਆਂ ਹੁੰਦੀਆਂ, ਇਹਨੇ ਫੋਲੋ ਕੀਤਾ, ਇਹਨੇ ਲਹਿੰਗਾ ਪਾਇਆ, ਇਹਦੀ ਮੰਮੀ ਨੇ ਵੀ ਲਹਿੰਗਾ ਪਾਇਆ, ਮੇਰੀ ਸਾਲੀ ਨੇ ਵੀ ਲਹਿੰਗਾ ਪਾਇਆ, ਦੋਨਾਂ ਨੇ ਲਹਿੰਗੇ ਪਾ ਕੇ ਕਰਾਏ, ਇਹ ਅਸੀਂ ਫੋਲੋ ਕਰਨਾ ਜੀ ਜੀ, ਬਲਕਿ ਸਾਡੇ ਵਿਆਹ ਵਿੱਚ ਸਾਡੇ ਰਿਸ਼ਤੇਦਾਰ ਨੇ ਨਹੀਂ ਪਾਏ ਲਹਿੰਗੇ ਕਈਆਂ ਨੇ, ਕਿ ਗਰਮੀ ਹੈ, ਗਰਮੀ ਇੰਨੀ ਹੈ, ਅਤੇ ਉਹ ਲਹਿੰਗੇ ਬਹੁਤ ਭਾਰੇ ਸੀ, ਸਗੋਂ ਇਹਨਾਂ ਦੇ ਨੀਲ ਪੈ ਗਏ ਜੀ ਇੱਥੇ, ਅਤੇ ਇੱਥੇ ਮਤਲਬ ਨਾ ਜੀ ਭਾਰੇ ਹੁੰਦੇ ਆ ਜ਼ਿਆਦਾ ਜੀ, ਪਹਿਲੀ ਵਾਰੀ ਪਾਏ ਸੀ, ਅਤੇ ਬਹੁਤ ਇਹਨਾਂ ਨੇ ਇੰਜੋਏ ਕੀਤਾ, ਇੰਡੀਅਨ ਫੂਡ ਕੀਤਾ ਜੀ, ਸਾਰਾ ਕੁਛ ਇਹਨਾਂ ਦੇ ਥੋ ਹੋਇਆ ਜੀ ਇਹਨਾਂ ਨੇ। ਜਦੋਂ ਗੋਰੀ ਨੂੰਹ ਆਉਂਦੀ ਹੈ ਘਰ 'ਚ, ਤਾਂ ਫਿਰ ਰਿਸ਼ਤੇਦਾਰਾਂ ਦਾ ਕਿੱਦਾਂ ਦਾ ਬਿਹੇਵ ਹੁੰਦਾ, ਕਿੱਦਾਂ ਦਾ ਰਿਐਕਸ਼ਨ ਕਰ ਹੁੰਦਾ ਉਹਨਾਂ ਦਾ? ਹਾਂਜੀ ਰਿਸ਼ਤੇਦਾਰ ਵੀ ਖੁਸ਼ ਸੀ ਸਾਡੇ, ਸਪੋਰਟਿਵ ਆ ਮੋਸਟਲੀ, ਹੈ ਨਾ ਸਪੋਰਟਿਵ ਹੈ, ਕਹਿ ਨਹੀਂ ਸਕਦੀ, ਪਰ ਸਾਰਿਆਂ ਨੇ ਉੱਤੋਂ ਤਾਂ ਸਾਰਿਆਂ ਨੇ ਖੁਸ਼ ਹੀ ਸੀਗਾ ਜੀ, ਐਂ ਕਹੀਏ ਜੀ, ਬਾਕੀ ਤੁਹਾਨੂੰ ਏਰੀਆ ਦਾ ਮੁਹੱਲੇ ਤੁਹਾਨੂੰ ਪਤਾ ਹੀ, ਗਲੀ ਗਵਾਂਢ ਤਾਂ ਜੀ ਲੋਕ ਤਾਂ ਇਕੱਠੇ ਹੋ ਜਾਂਦੇ ਦੇਖ ਕੇ, ਇੱਥੇ ਵੀ ਹੁੰਦਾ ਇੱਦਾਂ? ਹਾਂਜੀ ਹਾਂਜੀ ਇੱਦਾਂ ਹੀ ਹੁੰਦਾ ਜੀ, ਜਦੋਂ ਕਿਤੇ ਹਾਂ ਹਾਂਜੀ ਹਾਂਜੀ ਲੋਕ ਸੈਂਤਾ ਮਾਰਦੇ ਆ ਤੇਰੇ ਪਿੱਛੇ, ਉਹ ਦੇਖ ਜੇ ਅਸੀਂ ਕਿਤੇ ਰੈਸਟੋਰੈਂਟ ਖਾਣ ਚੱਲ ਜਾਈਏ ਜੀ, ਐਂ ਕੋਣੀਆਂ ਮਾਰ ਕੇ ਪਿੱਛੇ ਤੁਹਾਡੇ ਅੰਗਰੇਜ਼ ਬੈਠੇ ਹੈ, ਮਤਲਬ ਸਾਨੂੰ ਸਾਡੇ ਲਈ ਤਾਂ ਚਲੋ, ਮੈਨੂੰ ਇਹਨੂੰ ਅਨਕੰਫਰਟੇਬਲ ਫੀਲ ਹੁੰਦਾ ਕਦੀ ਕਦੀ। ਹਾਂ ਕਈ ਕਈ ਵਾਰ ਨਾ ਸਿਆਣੀ ਉਮਰ ਦੇ ਵੀ ਨਾ ਹੈ, ਜਿਵੇਂ ਬਜ਼ੁਰਗ ਵੀ ਉਹ ਜਿਵੇਂ ਆਪਾਂ ਕਹਿ ਦਈਏ 40-50 ਸਾਲ ਦੇ, ਉਹ ਵੀ ਇਹਨੂੰ ਇਹੋ ਜਿਹਾ ਅਨਕੰਫਰਟੇਬਲ ਫੀਲ ਕਰਾਉਂਦੇ, ਅਤੇ ਤਾਂ ਕਰਕੇ ਫਿਰ ਇੱਕ ਵਾਰੀ ਪਾਪਾ ਨੇ ਵੀ ਕਹਿ ਤਾ ਸੀਗਾ ਕਿ ਸਿਆਣੇ ਬਿਨਾਂ ਤੁਸੀਂ ਕੀ
ਤੇ ਕਈ ਵਾਰ ਇਹੋ ਜਿਹਾ ਸਾਡੇ ਨਾਲ ਹੋਇਆ ਵੀ ਆ ਕਿ ਭੀੜ ਪੈ ਗਈ, ਅਸੀਂ ਨਿਕਲੇ ਹਾਂ ਜਲਦੀ ਜਲਦੀ 'ਚ, ਲੋਕ ਪਿਆਰ ਵੀ ਬਹੁਤ ਕਰਦੇ ਆ ਜੀ, ਜਿੱਥੇ ਇਹਨੂੰ ਜਾਂਦੇ ਨਾ ਫੋਟੋਆਂ ਬਹੁਤ ਕਰਵਾਉਂਦੇ ਆ ਜੀ, ਕਿ ਸਿਆਣੀ ਸਿਆਣੀ ਉਮਰ ਦੀਆਂ ਆਂਟੀਆਂ ਆ ਕੇ ਕਹਿਣਗੀਆਂ ਦੀਦੀ ਨਾ, ਮੈਂ ਕਿਹਾ ਮਾਤਾ ਜੀ ਤੁਹਾਡੇ ਅਸੀਂ ਬੱਚੇ ਹੈ, ਇਹ ਨਾ ਕਿਆ ਕਰੋ, ਕਹਿੰਦੇ ਦੀਦੀ ਨਾ, ਮੈਂ ਕਿਹਾ ਦੀਦੀ ਨਹੀਂ ਇਹ ਤੁਹਾਡੀ ਗੁੜੀਆ ਹੈ, ਬੜੀਆਂ ਫੋਟੋਆਂ ਇਹਦੇ ਨਾਲ ਕਰਵਾਉਂਦੇ ਆ ਜੀ, ਖੁਸ਼ ਹੁੰਦੇ ਆ ਜੀ ਏਰੀਏ ਦੇ ਆਪਣੇ, ਤਾਂ ਇਹਨੂੰ ਪੰਜਾਬ ਬਹੁਤ ਪਸੰਦ ਆ ਜੀ, ਮਿਲਣਸਾਰ ਇਹਨੂੰ ਇਹ ਕਿ ਇਹ ਹੱਸਦੀ ਸੀ, ਅਸੀਂ ਕਹਿੰਦੇ ਉਹਨੇ ਤੇਰੀ ਸਾਡੀ ਮੰਮੀ ਹੱਸਦੀ ਹੁੰਦੀ ਸੀ ਇਹਨੂੰ ਕਿ ਤੇਰੇ ਫੈਨ ਆ ਇਹ, ਲੋਕ ਤੇਰੇ ਫੈਨ ਆ, ਉਹ ਬੜਾ ਪਿਆਰ ਸੀ ਇਹ ਜੀ। ਫਾਦਰ ਸਾਹਿਬ ਤੁਹਾਡੇ ਹੈ ਨਾ ਕੈਨੇਡਾ ਆ, ਉਹ ਉਹ ਸੀਗੇ ਵਿਆਹ 'ਤੇ? ਹਾਂਜੀ ਹਾਂਜੀ, ਪਾਪਾ ਸੀ ਬਸ ਉਹੀ ਵਿਆਹ ਕਰਕੇ ਫਿਰ ਵਾਪਿਸ, ਬਹੁਤ ਖੁਸ਼ ਸੀ, ਖੁਸ਼ ਤਾਂ ਕਹਿ ਸਕ ਖੁਸ਼ ਹੋਣਾ ਹੀ ਪੈਣਾ ਸੀਗਾ ਜੀ, ਕਿਉਂਕਿ ਰਸਤਾ ਹੀ ਨਹੀਂ ਸੀ, ਕਿਉਂਕਿ ਜਿਹੜਾ ਸਾਲ ਕੀ ਹੋਇਆ ਸੀ ਮਦਰ ਨੂੰ ਡੈਥ ਨੂੰ, ਜਿਹੜਾ ਉਹਨਾਂ ਨੇ ਆਪਣੇ ਹੱਥੀ ਕਰਨਾ ਸੀਗਾ, ਦੁੱਖ ਖੁਸ਼ੀ ਨਾਲ ਵੱਧ ਦੁੱਖ ਵੀ ਸੀਗਾ ਜੀ, ਇਹ ਆਪਾਂ ਐਂ ਕਹਿ ਸਕਦੇ ਹਾਂ, ਕਿਉਂਕਿ ਮਾਂ ਦੇ ਜਿਹੜੇ ਆਪਣੇ ਹੱਥਾਂ ਨਾਲ ਕਰਨਾ ਸੀ ਸਾਰਾ ਕੁਛ, ਉਹ ਪਿਓ ਨੂੰ ਕਰਨਾ ਪੈ ਰਿਹਾ ਸੀਗਾ ਜੀ, ਅਤੇ ਬੜਾ ਕੁਛ ਦੇ, ਕਿਉਂਕਿ ਆਪਾਂ ਵਿਆਹ ਇਹੋ ਜਿਹਾ ਸੀ, ਸਿਸਟਮ ਹੀ ਇੱਦਾਂ ਦਾ ਸੀ, ਬਾਹਰਲਾ ਬੰਦਾ ਨਹੀਂ ਕਰ ਸਕਦਾ, ਜਿੰਨਾ ਮਰਜ਼ੀ ਕੋਈ ਆਪਣਾ ਹੋਵੇ ਨਾ, ਉਹਦੀ ਵੱਸ ਦੀ ਗੱਲ ਹੀ ਨਹੀਂ ਹੈਗੀ, ਕਿਉਂਕਿ ਜਿਹੜਾ ਆਪਣਾ ਭੇਤੀ ਇੱਧਰ ਦਾ ਰਿਸ਼ਤੇਦਾਰਾਂ ਨੇ ਦੂਰੋਂ ਆਉਣਾ ਸੀ, ਉਹ ਸਾਰੀ ਜਿਵੇਂ ਪਾਪਾ ਦੇ ਇੱਕ ਛੋਟੇ ਭਰਾ 'ਤੇ ਸੀਗੀ, A to Z ਕੰਮ ਕਰਨਾ ਜੀ, ਇੱਥੋਂ ਤੱਕ ਕਿ ਪਤਾ ਹੀ ਨਹੀਂ ਸੀ, ਰੋਟੀ ਚਾਰ ਚਾਰ ਦਿਨ ਨਹੀਂ ਖਾਂਦੇ ਸੀ, ਵਿਆਹ 'ਚ ਹੀ ਰੁੱਝੇ ਰਹੇ ਹਾਂ ਜੀ, ਫਿਰ ਵਿਆਹ ਕੇ ਲਿਆਂਦੇ ਸਾਰਿਆਂ ਨੇ, ਸਾਡਿਆਂ ਨੇ ਪੱਗਾਂ ਬੰਨੀਆਂ ਗੁਲਾਬੀਆਂ, ਅਤੇ ਇਹਨਾਂ ਨੇ ਬੜੀ, ਫਿਰ ਅਸੀਂ ਇੱਥੋਂ ਗਏ, ਆ ਸਾਡੇ ਗੁਰੂ ਘਰ ਲੱਗ ਗਏ, ਇੱਥੇ ਸਾਡੇ ਆਨੰਦ ਕਾਰਜ ਹੋਏ ਆ, ਫਿਰ ਉਸ ਤੋਂ ਬਾਅਦ ਅਸੀਂ ਪੈਲਸ ਗਏ ਆ, ਪੈਲਸ ਜਾ ਕੇ ਉੱਥੇ ਸਾਰਾ ਫੰਕਸ਼ਨ ਕਰਾ ਕੇ ਫਿਰ ਘਰ ਆ ਕੇ, ਪਾਪਾ ਨੇ ਸਾਡੇ ਵਾਰੇ ਭਰੇ, ਪਾਣੀ ਵਾਰਦੇ ਹੁੰਦੇ ਆ ਨਾ ਜੀ, ਅਤੇ ਪਾਣੀ ਵਾਰਿਆ, ਕਹਿੰਦੇ ਸੀ ਹੋਰ ਵਾਰ ਦਿੰਦੇ, ਮੈਂ ਕਿਹਾ ਨਹੀਂ ਪਾਪਾ ਹੀ ਵਾਰੂਗਾ, ਮੈਂ ਕਿਹਾ ਜੇ ਸਾਨੂੰ ਪਾਲਣ ਵਾਲੇ ਮਾਂ ਪਿਓ ਹੈ ਅਤੇ ਸਾਡੇ ਹੱਕ ਵੀ ਮਾਂ ਤੋਂ ਬਾਅਦ ਪਿਓ ਦਾ ਹੀ ਹੈ, ਸਾਡੇ ਪਿਓ ਨੇ ਸਾਰਾ ਰੋ ਕੀ ਕਰੀਏ ਜੀ, ਰੋਂਦੇ ਵੀ ਸੀਗੇ ਕਿ ਪਾਪਾ ਮਦੁਰ ਦੀ ਹੁੰਦੀ ਸੀ ਹਰ ਜਗ੍ਹਾ ਕਿ ਅੱਜ ਪੁੱਤ ਪਹਿਲਾ ਵਿਆਹ ਹੈ ਸਾਡੇ ਘਰ ਦਾ ਜੀ, ਕਿ ਪੁੱਤ ਵਿਆਹ ਕੇ ਲਿਆਇਆ ਅਤੇ ਨੂੰਹ ਪੁੱਤ ਲਿਆਇਆ, ਅਤੇ ਕੀ ਕਰੀਏ ਜੀ, ਫਿਰ ਦੁਨੀਆਦਾਰੀ ਆਈ, ਸਾਰਾ ਕੁਛ ਹੋਈ ਜਾਂਦਾ ਜੀ, ਰੋਟੀ ਵੀ ਖਾਈ ਜਾਂਦੇ ਹਾਂ, ਜਾਈ ਵੀ ਜਾਂਦੇ ਹਾਂ, ਉਹ ਕਮੀ ਰਹਿ ਗਈ ਬਸ ਜੀ ਸਾਡੀ ਲਾਈਫ 'ਚ, ਅਤੇ ਸਾਰੀ ਕਿਸੇ ਕਮੀ ਦੀ ਪਰਮਾਤਮਾ ਨੇ ਸਭ ਕੁਝ ਦਿੱਤਾ ਜੀ, ਬਸ ਉਹੀ ਨਹੀਂ ਹੈ, ਉਹ ਟਾਈਮ ਹੀ ਮੁੜ ਕੇ ਨਹੀਂ ਆਉਂਦਾ ਜੀ ਜਿਹੜਾ ਘੜੀ ਸੀ। ਨਾ ਯੂਅਰ ਪੇਰੈਂਟਸ ਹੈਪੀ? ਯੈਸ, ਹੈਪੀ, ਨੋ ਪ੍ਰੋਬਲਮ, ਨੋ ਪ੍ਰੋਬਲਮ, ਨੋ ਪ੍ਰੋਬਲਮ। ਯੂ ਲਾਈਕ ਦਾ ਪੰਜਾਬੀ ਕਲਚਰ, ਸੂਟ, ਪੰਜਾਬੀ ਜੁੱਤੀ, ਪੰਜਾਬੀ ਫੂਡ? ਯੈਸ, ਆਈ ਲਾਈਕ ਪੰਜਾਬੀ ਫੂਡ। ਵਿਚ ਫੂਡ? ਮਾਈ ਫੇਵਰੇਟ ਫੂਡ ਇਸ ਅੰਮ੍ਰਿਤਸਰੀ ਫਿਸ਼, ਐਂਡ ਆਈ ਲਾਈਕ ਗੁਲਾਬ ਜਾਮੁਨ, ਆਈ ਲਾਈਕ ਆਲ ਸਵੀਟਸ, ਪੰਜਾਬੀ ਸਵੀਟਸ, ਐਂਡ ਸਮਟਾਈਮ ਆਈ ਈਟ ਚਿਕਨ, ਪੰਜਾਬੀ ਚਿਕਨ। ਅੱਛਾ, ਇੱਕ ਗੱਲ ਬਹੁਤ ਸੋਹਣੀ ਇਹਨਾਂ ਦੀ, ਤੁਸੀਂ ਹੋਰ ਦੱਸਦੇ ਸੀਗੇ ਕਿ ਇਹ, ਤੁਸੀਂ ਕਹਿੰਦੇ ਸੀਗੇ ਕਿ ਅਸੀਂ ਬਾਹਰ ਕੈਨੇਡਾ ਸੈਟਲ ਹੋ ਜਾਂਦੇ ਹਾਂ ਜਾਂ ਵਾਪਸ ਚਲੇ ਜਾਂਦੇ ਹਾਂ, ਇਹ ਕਹਿੰਦੇ ਸੀ ਪੰਜਾਬ 'ਚ ਹੀ ਰਹਿਣਾ? ਹਾਂਜੀ ਹਾਂਜੀ, ਪਾਪਾ ਤਾਂ ਮੈਨੂੰ ਹਾਲੇ ਵੀ ਕਹਿੰਦਾ ਤੁਸੀਂ ਆ ਜਾਓ ਬਾਹਰ ਅਤੇ ਬਣਾ ਲਓ ਪਲੈਨ ਇੱਧਰ ਦਾ, ਪਾਪਾ ਕਿਉਂਕਿ ਉੱਧਰ ਹੀ ਹੈ, ਬਾਹਰ ਹੀ ਹੈ ਸੈੱਟ, ਅਤੇ ਮੈਂ ਕਹਿੰਦਾ ਨਹੀਂ, ਮੈਂ ਚੱਲ ਗਿਆ ਤਾਂ ਫਿਰ ਪਿੱਛੇ ਖਤਮ ਹੋ ਜਾਣਾ ਸਾਰਾ ਕੁਛ ਹੀ, ਕਿਉਂਕਿ ਹੁਣ ਅਸੀਂ ਜੇ ਵਿਆਹ ਕਰਦੇ ਹਾਂ, ਵਿਆਹ ਕਰਕੇ ਹੁਣ ਬਾਹਰ ਚਲੇ ਗਏ ਹਾਂ ਨਾ ਜੀ, ਸਾਡੀ ਫੈਮਿਲੀ ਪਲੈਨਿੰਗ ਹੋ ਗਈ, ਜਵਾਕ ਹੋ ਗਿਆ ਜੀ, ਉਹਨੇ ਉੱਧਰ ਦੀ ਹੋ ਜਾਣਾ ਜੀ, ਉਹਨੇ ਭੁੱਲ ਜਾਣਾ, ਉਹਦੀ ਅਗਲੀ ਪੀੜ੍ਹੀ ਤਾਂ ਜੇ ਉਹ ਜਵਾਕ ਦੀ ਵੀ ਅਗਲੀ ਪੀੜ੍ਹੀ, ਪੰਜਾਬ ਖਤਮ ਹੋ ਗਿਆ ਜੀ, ਮੇਰੇ ਸਾਡੀ ਪੀੜ੍ਹੀ ਖਤਮ ਹੋ ਗਈ ਉਹਦੇ ਲਈ, ਤਾਂ ਉਹਨੂੰ ਪਤਾ ਹੀ ਨਹੀਂ ਹੋਣਾ ਕਿ ਕੌਣ ਆ ਬਠਿੰਡਾ ਪੰਜਾਬ ਕੀ, ਉਹਦੇ ਲਈ ਤਾਂ ਕੈਨੇਡਾ ਹੀ ਹੋ ਜਾਣਾ ਸਰ, ਭਾਵੇਂ ਕੈਨੇਡਾ ਭਾਵੇਂ ਰਸ਼ੀਆ ਜੀ, ਉਹਦੇ ਲਈ ਸਾਰਾ ਕੁਛ ਉਹੀ ਹੋ ਜਾਣਾ, ਅਤੇ ਮੈਂ ਨਹੀਂ ਚਾਹੁੰਦਾ ਕਿ ਜੇ ਮੇਰੀ ਮਾਂ ਨੇ ਆ ਘਰ ਬਹੁਤ ਚਾਵਾਂ ਨਾ ਬਣਾਇਆ ਜੀ, ਅਤੇ ਬੜੀਆਂ ਉਹਦੀ ਦੁਆਵਾਂ ਆ ਘਰ 'ਚ ਜੀ, ਜੇ ਅਸੀਂ ਚੱਲ ਗਏ ਮਿੱਟੀ ਮਿੱਟੀ ਹੋ ਗਿਆ ਜੀ, ਕਿਉਂਕਿ ਜਾਲੇ ਲੱਗ ਗਏ ਅੰਦਰ, ਜਾਨਵਰ ਵੜ ਗਏ, ਪਤਾ ਨਹੀਂ ਕੀ ਬਣ ਜਾਣਾ ਜੀ, ਤਾਂ ਕਰਕੇ ਮੇਰਾ ਮਨ ਨਹੀਂ ਜਾਣਦਾ ਜੀ ਬਾਹਰ, ਸਭ ਤੋਂ ਵੱਡਾ ਰੀਜ਼ਨ ਆਹੀ ਹੈ। ਇੱਕ ਤੁਹਾਡਾ ਡਿਸੀਜਨ ਹੈ, ਇੱਕ ਹੁੰਦਾ ਨਾ ਵੀ ਆਪਣੇ ਪਾਰਟਨਰ ਵੀ ਉਹਦੇ ਵਿੱਚ ਐਗਰੀ ਹੋਵੇ, ਇਹ ਐਗਰੀ ਕਰਦੇ ਨੇ? ਨਹੀਂ, ਇਹਨੂੰ ਮੈਂ ਕਹਿੰਦਾ ਕਿ ਚੱਲੀਏ, ਕਹਿੰਦੇ ਉੱਥੇ ਜਾ ਕੇ ਹਾਰਡ ਵਰਕ ਹੀ ਇਹਦੇ ਲਈ, ਕੀ ਕਰੇ ਆਪਾਂ ਸਾਰਾ ਦਿਨ ਹੀ ਕੰਮ 'ਤੇ ਲੱਗੇ ਰਹਾਂਗੇ, ਤੂੰ ਵੀ ਜਾਏਂਗਾ ਮੈਂ ਵੀ ਜਾਵਾਂ, ਇੱਥੇ ਕਹਿੰਦੀ ਮੈਂ ਵਧੀਆ ਰੈਸਟ 'ਤੇ ਹਾਂ, ਮੈਂ ਕਿਹਾ ਇੱਥੇ ਤੈਨੂੰ ਮੈਂ ਕੰਮ ਕਰਨ ਵੀ ਨਹੀਂ ਦੇਣਾ ਸੀਗਾ, ਕਿਉਂਕਿ ਕੀ ਕਰਨਾ ਮੈਂ ਹੈਗਾ ਜਦੋਂ ਬੈਠਾ ਤੇਰੇ ਲਈ, ਅਤੇ ਉੱਥੇ ਜਾ ਕੇ ਕਹਿੰਦੀ ਸਟ੍ਰੈਸਫੁੱਲ ਆਏ, ਕਿਉਂਕਿ ਇਹਨਾਂ ਰਸ਼ੀਆ ਦੇ ਵਿੱਚ ਹੀ ਬਹੁਤ ਸਟ੍ਰੈਸਫੁੱਲ ਹੈ, ਸਾਰਾ ਦਿਨ ਕੰਮ ਕਰੀ ਜਾਵੇ, ਰਿਲੈਕਸ ਫੀਲ ਕਰ ਰਿਹਾ ਸਾਰਾ ਦਿਨ ਘਰੇ, ਮੈਂ ਕਹਿੰਦਾ ਜਿਹੜਾ ਤੇਰਾ ਹੋਬੀ ਆ ਤੂੰ ਕਰੀ ਜਾ, ਇਹ ਘਰੇ ਬਹਿ ਕੇ ਇੱਥੇ ਪੇਂਟਿੰਗਾਂ ਬਣਾਉਂਦੀ ਰਹਿੰਦੀ ਹੈ, ਘਰੇ ਗੱਲ ਕਰਦੀ ਰਹਿੰਦੀ ਆ, ਹੁਣ ਇਹਨੇ ਨਵੀਂ ਸਿਸਟਮ ਜਿਹਾ ਰੱਖਿਆ ਸਿਲਾਈ ਜੀ ਵਾਲਾ, ਉਹ ਦੇਖ ਕੇ ਯੂਟਿਊਬ ਤੋਂ ਸਿਲਾਈ ਦਾ ਕੁਛ ਬਣਾਉਂਦੀ ਰਹਿੰਦੀ ਹੈ, ਕੱਪੜੇ ਜੀ ਵਾਂਗੂ ਪਤਾ ਨਹੀਂ ਕੀ ਚੀਜ਼ ਹੈ, ਫਿਰ ਕਦੀ ਗੇਮ ਖੇਡ ਲਈਏ ਨੇ, ਕਦੀ ਸੀਰੀਜ਼ ਦੇਖ ਲਈ, ਰੈਸਟੀ, ਹਾਂ ਕੁਕਿੰਗ ਵੀ ਕਰਦੀ ਆ ਬਹੁਤ ਜ਼ਿਆਦਾ ਜੀ, ਤੁਸੀਂ ਇਹਨੂੰ ਪੁੱਛ ਸਕਦੇ ਹੋ ਇਹਨੂੰ ਕੀ ਆਉਂਦਾ ਬਣਾਉਣਾ ਜੀ, ਕੀ ਆਉਂਦਾ, ਕਿਹੜਾ ਕਿਹੜਾ ਫੂਡ ਬਣਾ ਲੈਂਦੇ ਹੋ ਪੰਜਾਬੀ? ਦਾਲ ਰੋਟੀ, ਆਲੂ ਪਰੌਂਠ, ਮੂਲੀ ਪਰੌਂਠ, ਆਲੂ ਮਟਰ,
ਇੰਤਨਾਜ਼ਰ ਸਬਜੀ ਯੂ ਲਾਈਕ ਪੰਜਾਬ ਔਰ ਰਸ਼ੀਆ ਆਈ ਲਾਈਕ ਪੰਜਾਬ ਬਟ ਆਈ ਵੈਰੀ ਲਾਈਕ ਰਸ਼ੀਆ ਇਟਸ ਮਾਈ ਕੰਟਰੀ ਅੱਛਾ ਫਿਰ ਹੁਣ ਤੁਸੀਂ ਇੱਥੇ ਹੀ ਰਹੋਗੇ ਪੰਜਾਬ 'ਚ ਹਾਂਜੀ ਇੱਥੇ ਹੀ ਆਏ ਮੈਂ ਤਾਂ ਮੇਰੇ ਪਾਪਾ ਕਹਿੰਦੇ ਤੂੰ ਇੱਥੇ ਕਰ ਮੈਂ ਕਿਹਾ ਮੈਂ ਅੱਗੇ ਨਾ ਅੱਗੇ ਪੀ ਜੀ ਨੀਟ ਪੀ ਜੀ ਦੀ ਤਿਆਰੀ ਕਰਨ ਪੋਸਟ ਗ੍ਰੈਜੂਏਸ਼ਨ ਦੀ ਮੈਂ ਕਿਹਾ ਮੈਂ ਇੱਥੇ ਸੈੱਟ ਹੋਣਾ ਮੇਰੇ ਲਈ ਤਾਂ ਬਾਹਰ ਹੀ ਇਹੀ ਹੈ ਕੀ ਕਰਾਂਗੇ ਜੀ ਉੱਥੇ ਜਾ ਕੇ ਵੀ ਆਪਣੇ ਦੇਸ਼ 'ਚ ਰਹੀਏ ਆਪਣੇ ਪੰਜਾਬ 'ਚ ਰਹੀਏ ਜੀ ਸਾਰੇ ਚੱਲ ਗਏ ਫਿਰ ਕੀ ਕਰਨਾ ਜੀ ਹੁਣ ਥੋੜ੍ਹੇ ਦਿਨ ਪਹਿਲਾਂ ਦੇਖੋ ਕਿੰਨੀ ਨਹਿਰੀ ਆਈ ਸੀ ਹੈ ਨਾ ਜੀ ਘਰ ਮਿੱਟੀ ਮਿੱਟੀ ਹੋ ਗਿਆ ਸੀ ਨਾ ਜੀ ਮੈਂ ਸੋਚਿਆ ਮੈਂ ਕਿਹਾ ਹਲੇ ਤਾਂ ਨਹਿਰੀ ਕਰਕੇ ਆਪਾਂ ਸਫਾਈ ਕਰ ਲਈ ਜਦੋਂ ਤਾਂ ਸਾਲ ਤਾਲਾ ਲੱਗ ਗਿਆ ਆਪਣੇ ਆਪ ਹੀ ਅੰਦਰ ਮੈਂ ਕਿਹਾ ਗੋਡੇ ਗੋਡੇ ਮਿੱਟੀ ਵੜ ਜਾਣੀ ਹੈ ਜੀ ਬੜਾ ਕੁਛ ਸੋਚੀ ਦਾ ਜੀ ਇਹ ਬਾਰੇ ਅੱਛਾ ਜਿੱਦਾਂ ਇਹ ਆਪਣੇ ਇੱਥੇ ਪੰਜਾਬ ਦੇ ਲੋਕਾਂ ਦੀ ਸੋਚ ਹੈਗੀ ਆ ਕਿ ਜੇ ਕੋਈ ਬਾਹਰ ਜਾ ਕੇ ਫੋਰਨਰ ਦੇ ਨਾਲ ਵਿਆਹ ਕਰਾਉਂਦਾ ਤਾਂ ਪੀ ਆਰ ਦਾ ਮਸਲਾ ਹੋਊਗਾ ਪਰ ਤੁਸੀਂ ਤਾਂ ਪੰਜਾਬ ਜਾ ਕੇ ਰਹਿ ਰਹੇ ਹੋ ਹੈ ਨਾ ਇੱਦਾਂ ਲੋਕ ਤੁਹਾਨੂੰ ਕਮੈਂਟ ਕਰਦੇ ਆ ਹਾਂਜੀ ਹਾਂਜੀ ਕਮੈਂਟ ਤਾਂ ਆਉਂਦੇ ਆ ਪੀ ਆਰ ਦੇ ਕਿ ਬਾਈ ਤੂੰ ਪੀ ਆਰ ਲਈ ਵਿਆਹ ਪੀ ਆਰ ਕੀ ਕਰਨੀ ਆ ਜੀ ਹਾਲੇ ਵੀ ਇਹ ਸਗੋਂ ਬਿਲ ਮੈਂ ਤੁਹਾਨੂੰ ਦੱਸਾਂ ਇੱਕ ਗੱਲ ਮੇਰਾ ਪਾਸਪੋਰਟ ਕੈਂਸਲ ਕਰਾ ਕੇ ਮੈਂ ਇੰਡੀਆ ਦਾ ਦਿਵਾਉਣ ਲੱਗਾ ਜੀ ਇਹਦਾ ਇਹਨੂੰ ਹੁਣ ਇਹ ਐਕਸ ਵੀਜ਼ੇ 'ਤੇ ਆ ਹੁਣ ਨਵੰਬਰ ਤੋਂ ਬਾਅਦ ਇਹਦਾ ਮੈਂ ਹੁਣ ਇਹਨੂੰ ਓ ਸੀ ਕਾਰਡ ਮਿਲ ਜਾਣਾ ਇੰਡੀਆ ਦਾ ਓਵਰਸੀਜ਼ ਕਾਰਡ ਮੈਂ ਕਿਹਾ ਆਪਾਂ ਕੀ ਕਰਨਾ ਉੱਧਰ ਜਾ ਕੇ ਮੈਨੂੰ ਪਾਸਪੋਰਟ ਦੀ ਕੀ ਲੋੜ ਹੈ ਮੈਂ ਕੀ ਕਰ ਲੂੰਗਾ ਵੱਧ ਤੋਂ ਵੱਧ ਉੱਥੇ ਜਾ ਕੇ ਟੈਕਸ ਫਰੀ ਰਹੂੰ ਮੈਂ ਕੋਈ ਲੋੜ ਨਹੀਂ ਪੀ ਪੀ ਆਰ ਕਰਕੇ ਕੀ ਵਿਆਹ ਥੋੜ੍ਹੀ ਕਰਾਉਣਾ ਮੇਰੀ ਲਾਈਨ ਹੀ ਇੰਨੀ ਵਧੀਆ ਹੈ ਕਿ ਮੈਨੂੰ ਜਿੰਨਾ ਰੋਟੀ ਪਾਣੀ ਵਧੀਆ ਆਪਣਾ ਚੱਲ ਜਾਣਾ ਇੱਥੇ ਜੀ ਮੇਰੇ ਲਈ ਤਾਂ ਬਾਹਰ ਹੀ ਬਣ ਜਾਣਾ ਜੀ ਕੀ ਕਰੂੰਗਾ ਤੈਨੂੰ ਜੋ ਚਾਹੀਦਾ ਸਹੂਲਤਾਂ ਹੋ ਜਾਣੀਆਂ ਜੀ ਪੀ ਆਰ ਤਾਂ ਕੀ ਹੈ ਪਾਪਾ ਮੇਰੇ ਕੈਨੇਡਾ ਜੀ ਉਹ ਮੈਨੂੰ ਜ਼ੋਰ ਲਾਉਂਦੇ ਆ ਜੀ ਜੇ ਚਾਹਵਾਂ ਤਾਂ ਮੈਂ ਉਹਨਾਂ ਦੇ ਥਰੂ ਆਰਾਮ ਨਾਲ ਚਲਾ ਜਾਵਾਂ ਜੀ ਮੈਂ ਕਿਹਾ ਮੈਨੂੰ ਲੋੜ ਹੀ ਨਹੀਂ ਹੈ ਇੱਥੇ ਹੀ ਰਹਿਣਾ ਜੀ ਕੀ ਕਰਾਂਗੇ ਜੇ ਅੱਗੇ ਹਾਂ ਜਾਵਾਂਗੇ ਜੋ ਘੁੰਮ ਫਿਰ ਕੇ ਬੰਦਾ ਜੇ ਟੂਰਿਸਟ ਵੀਜ਼ਾ 'ਤੇ ਹੁਣ ਅਸੀਂ ਜਾਂਦੇ ਹੀ ਹਾਂ ਰਸ਼ੀਆ ਗਏ ਹਾਂ ਹੁਣ ਜਾ ਕੇ ਆਏ ਇੱਕ ਦੋ ਕੰਟਰੀਆਂ ਅਤੇ ਘੁੰਮ ਫਿਰ ਕੇ ਆ ਜਾਈਦਾ ਜੀ ਐਂ ਥੋੜ੍ਹੀ ਹੈ ਕਿ ਪੱਕੇ ਰਹਿਣਾ ਟਰੈਵਲਿੰਗ ਕਰੋ ਅਤੇ ਬਸ ਇਹੀ ਹੈ ਜੀ ਪੰਜਾਬ ਮੈਂ ਇਹਨੂੰ ਕਿਹਾ ਮੈਂ ਕਿਹਾ ਆਪਾਂ ਭਾਵੇਂ ਉੱਥੇ ਹੋਰ ਪਾ ਕੇ ਜਾਂ ਜਗ੍ਹਾ ਅਲੱਗ ਲੈ ਕੇ ਵਧੀਆ ਸੋਹਣਾ ਬਣਾ ਕੇ ਫਿਰ ਪਾ ਲਾਂਗੇ ਇਹ ਵੀ ਰੱਖਾਂਗੇ ਜਾਂ ਉੱਥੇ ਰੱਖ ਜੋ ਤੂੰ ਕਹੇਂਗੀ ਉਹ ਕਹਾਂਗੇ ਕਹਿੰਦੀ ਹਾਂ ਮੇਰੇ ਨਾਲ ਐਗਰੀ ਹੈ ਜਿੱਥੇ ਮੈਂ ਰਹਾਂ ਨਾ ਜੀ ਉੱਥੇ ਹੀ ਕਹਿੰਦੇ ਉੱਥੇ ਹੀ ਕੁਛ ਆ ਕਦੀ ਨਹੀਂ ਇਹਨੇ ਕਿਹਾ ਕਿ ਮੈਨੂੰ ਐਂ ਕੁਛ ਨਹੀਂ ਜੀ ਅਸੀਂ ਕੁਛ ਖਾਣਾ ਵੀ ਆ ਤਾਂ ਵੀ ਇਹਨੇ ਕਹਿਣਾ ਜੇ ਤੂੰ ਖਾਏਗਾ ਤਾਂ ਖਾਣਾ ਹੈ ਕੋਈ ਇਹਦੀ ਮੈਂ ਕਹਿੰਦਾ ਕਦੀ ਇਹਨੇ ਕਿੰਨਾ ਟਾਈਮ ਹੋ ਗਿਆ ਇੱਥੇ ਇਹਨੂੰ ਧੱਕੇ ਨਾਲ ਕੱਪੜੇ ਦਵਾਉਂਦੇ ਹਾਂ ਜੀ ਹਰ ਚੀਜ਼ ਧੱਕੇ ਨਾਲ ਕਰਦੇ ਹਾਂ ਇਹ ਇੱਕ ਸ਼ਰਤ ਇੱਕ ਹੁੰਦੀ ਹੈ ਇਹਦੀ ਜੇ ਤੂੰ ਲੰਘਾ ਮੈਂ ਤਾਂ ਲਊਂਗਾ ਫਿਰ ਮੈਂ ਅਤੇ ਮੇਰਾ ਬ੍ਰਦਰ ਐਂ ਕਹਿੰਦੇ ਹਾਂ ਕਿ ਤੂੰ ਡਿਸਾਈਡ ਕਰ ਪਹਿਲਾਂ ਤੇਰਾ ਟਾਈਮ ਜ਼ਿਆਦਾ ਲੱਗਣਾ ਅਸੀਂ ਆਰਾਮ ਨਾਲ ਲਵਾਂਗੇ ਜਦੋਂ ਲੈ ਕੇ ਅਸੀਂ ਬਿੱਲ ਕਰਾਉਣ ਲੱਗ ਜਾਂਦੇ ਹਾਂ ਕਹਿੰਦੀ ਹੈ ਕਿ ਮੈਂ ਕਿਹਾ ਲੇਡੀਜ਼ ਦਾ ਅਲੱਗ ਹੁੰਦਾ ਨਾ ਤਾਂ ਕਰਕੇ ਪਹਿਲਾਂ ਤੇਰਾ ਬਿੱਲ ਕਰਾ ਕੇ ਫਿਰ ਸਾਡਾ ਬਾਅਦ 'ਚ ਕਰਾਵਾਂਗੇ ਫਿਰ ਅਸੀਂ ਚੁੱਪ ਕਰਕੇ ਥੱਲੇ ਗੱਡੀ 'ਚ ਬਹਿ ਕੇ ਬਾਹਰ ਅਸੀਂ ਨਹੀਂ ਬਹੁਤ ਵਧੀਆ ਲੱਗਾ ਗੱਲਬਾਤ ਕੀਤੀ ਕਰਕੇ ਬਹੁਤ ਬਹੁਤ ਸ਼ੁਕਰੀਆ ਟਾਈਮ ਦਿੱਤਾ ਸਾਨੂੰ ਥੈਂਕ ਯੂ ਵੈਰੀ ਮਚ ਥੈਂਕ ਯੂ ਸੋ ਮਚ ਵੈਲਕਮ ਥੈਂਕ ਯੂ ਫੋਰ ਯੂ ਸੋ ਜੀ ਬਹੁਤ ਪਿਆਰਾ ਜਿਹਾ ਕਪਲ ਸੀਗਾ ਉਮੀਦ ਕਰਦੀ ਹਾਂ ਤੁਹਾਨੂੰ ਇੰਟਰਵਿਊ ਵਧੀਆ ਲੱਗੀ ਹੋਊਗੀ ਜੇ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਮੈਨੂੰ ਦਿਓ ਇਜਾਜ਼ਤ ਸਤਿ ਸ਼੍ਰੀ ਅਕਾਲ 4 ਦਿਨ ਪਹਿਲਾਂ ਮੈਂ ਡਿਊਟੀ ਤੋਂ ਆਇਆ ਤੇ ਨਾ ਵੀ ਉਦੋਂ ਐਕਸਪਾਇਰ ਹੋ ਗਏ ਬਸ ਅਸੀਂ ਲੰਚ ਇਕੱਠਿਆ ਕੀਤਾ ਤੇ ਮੁੜ ਕੇ ਮੈਂ ਡਿਊਟੀ ਤੇ ਚਲਾ ਗਿਆ 6 ਵਜੇ ਘਰੇ ਆਇਆ ਉਹਦੇ ਬਸ ਖੱਬੇ ਕੰਧੇ ਦੇ ਦਰਦ ਹੋਈ ਆ ਉਹਦੇ ਬਾਅਦ ਮੈਂ ਡਾਕਟਰ ਨੇ ਲੈ ਗਿਆ ਪਰਗਮਾ ਹੋਸਪਿਟਲ ਚ ਵਧੀਆ ਪਰ ਉਹ ਮੁੜ ਕੇ ਸਾਡੇ ਨਾਲ ਨਹੀਂ ਆਈ ਉਹ ਵਿਚਾਰੀ ਬਾਕੀ ਉਹ ਜਿਹੜਾ ਆਨੰਦ ਸੀ ਨਾ ਜਿਹੜਾ ਮੈਰਿਜ ਕੀਤੀ ਉਹਦਾ ਕੁਛ ਦੱਸ ਨਹੀਂ ਸਕਦੇ ਇੰਨੀ ਖੁਸ਼ੀ ਇੰਨਾ ਬਹੁਤ ਵਧੀਆ ਇੱਥੋਂ ਤੱਕ ਕਿ ਜਿਹੜੇ ਬੈਂਡ ਵਾਜੇ ਵਾਲੇ ਸੀ ਨਾ ਉਹ ਜੀ ਬੈਂਡ ਕੀਤਾ ਹੋਇਆ ਸੀ ਉਹ ਕਹਿੰਦੇ ਬਾਪੂ ਅਸੀਂ ਪਤਾ ਨੀ ਕਿੰਨੇ ਕੁ ਮੈਰਿਜਾਂ ਅਟੈਂਡ ਕਰ ਚੁੱਕੇ ਆ ਪਰ ਜੋ ਇਹ ਵਿਆਹ ਤੁਸੀਂ ਕੀਤਾ ਨਾ ਇਹ ਤਾਂ ਕੁਛ ਇਹਦਾ ਆਨੰਦ ਹੀ ਕੁਛ ਹੋਰ ਆ ਮੈਨੂੰ ਪੈਸੇ ਵੀ ਨਾ ਦਿਓ ਐ ਕਹਿੰਦੇ ਸੀ ਪੈਸੇ ਵੀ ਨੀ ਲੈਣੇ ਬਹੁਤ ਅੱਛਾ ਲੱਗਿਆ ਬਹੁਤ ਵਧੀਆ ਅੱਛਾ ਇੱਕ ਪੇਰੈਂਟਸ ਆਏ ਦੇ ਸੀ ਬਹੁਤ ਖੁਸ਼ ਨੇ ਬਹੁਤ ਸਾਰੀ ਫੈਮਿਲੀ ਖੁਸ਼ ਬੜੀ ਆਨੰਦ ਆਇਆ ਇਹਨਾਂ ਦੀ ਮੈਰਿਜ ਕਰਕੇ ਬੱਚੇ ਅੱਛੇ ਨੇ ਲਾਈ ਦੋਨੇ ਬੱਚੇ ਬਹੁਤ ਵਧੀਆ ਸਾਨੂੰ ਪਸੰਦ ਆ ਬੜੇ ਖੁਸ਼ ਆ ਅਸੀਂ ਕਿੰਨਾ ਕੁ ਮੋਹ ਕਰਦੀ ਨੋ ਤੁਹਾਡੀ ਉਹ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਪਾਪਾ ਦੇਖੋ ਪੰਜਾਬੀ ਬੋਲਦੀ ਹੈ ਪਹਿਲੇ ਨੰਬਰ ਤੇ ਮੈਨੂੰ ਕਹੋ ਵੀ ਪਾਪਾ ਜੀ ਪੈਰੀ ਪੈਣੇ ਸਭ ਤੋਂ ਵੱਡੀ ਗੱਲ ਇੰਨਾ ਦਿਲ ਖੁਸ਼ ਕਰਦੀ ਆ ਉਹ ਪਤਾ ਮੈਂ ਕਿਹਾ ਜੀ ਸਵਰਗ ਸਾਡੇ ਘਰ ਦੇ ਵਿੱਚ ਬਹੁਤ ਖੁਸ਼ ਆ ਇੰਨਾ ਮੈਂ ਦੋ ਟਾਈਮ ਇਹਨਾਂ ਨਾਲ ਮੋਰਨਿੰਗ ਈਵਨਿੰਗ ਗੱਲ ਕਰਦਾ ਦੋਨੇ ਟਾਈਮ ਗੱਲ ਕਰਦਾ ਬਹੁਤ ਖੁਸ਼ ਹੋ ਗਿਆ ਇੱਕ ਸਵਾਲ ਹੋਰ ਮੈਂ ਪੁੱਛੂੰਗੀ ਮੈਨੂੰ ਬਹੁਤ ਵਧੀਆ ਲੱਗਾ ਹੈ ਨਾ ਤੁਸੀਂ ਮਾਂ ਦੇ ਵੀ ਫਰਜ਼ ਨਿਭਾਏ
ਅਤੇ ਪਿਓ ਦੇ ਵੀ ਫਰਜ਼ ਨਿਭਾਏ ਹੈ ਨਾ, ਜਿੱਥੇ ਮਾਵਾਂ ਪਾਣੀ ਵਾਰਦੇ ਨਾ ਸਭ ਤੋਂ ਵਧੀਆ ਰਸਮ ਹੁੰਦੀ ਜਿਹੜੀ ਉਹ ਵਾਰਨਾ ਤੁਸੀਂ ਕਰਦੇ ਹੋ। ਹਾਂ ਮੈਂ ਕੀਤਾ ਸੀ ਦਿਲੋਂ ਉਸ ਸਮੇਂ ਗੁੜੀਆ ਮੇਰੇ ਵਿਰਾਗ ਇੰਨਾ ਚੱਲਿਆ ਸੀ ਵੀ ਮੈਂ ਕੁਛ ਨਹੀਂ ਕਰ ਸਕਦਾ ਸੀ। ਇੱਕੋ ਜੀਵ ਦਿਲ ਵਿੱਚ ਇਹਨਾਂ ਦੀ ਮੰਮੀ ਸਾਡਾ ਦੋਨਾਂ ਦਾ ਆਪਸ ਵਿੱਚ ਪਿਆਰ ਬਹੁਤ ਸੀ, ਦੋਨਾਂ ਦੀ ਹੀ ਬਦੌਲਤ ਇੰਨੇ ਸਤਿਕਾਰ ਨਾਲ ਅਸੀਂ ਆਪਦੀ ਲਾਈਫ ਬਤੀਤ ਕੀਤੀ, ਬੱਚਿਆਂ ਨੂੰ ਐਜੂਕੇਟਡ ਕੀਤਾ ਸਲਾਹ ਦੇ ਨਾਲ। ਉਹ ਪਲ ਹਰ ਸਮੇਂ ਹਰ ਵਕਤ ਮੈਨੂੰ ਉਹ ਯਾਦ ਸੀ। ਕੰਮ ਤੇਰਾ ਸੀ ਕਰਨਾ ਮੈਨੂੰ ਪੈਣ ਡਿਆ, ਪਰ ਮਜਬੂਰੀ ਸੀ ਕੀਤਾ ਕੀਤਾ, ਦਿਲ ਚ ਰੱਖ ਕੇ ਕੀਤਾ, ਦਿਲ ਦੇ ਪੱਥਰ ਰੱਖ ਕੇ ਕੀਤਾ। ਇਹ ਚੀਜ਼ ਖੁਸ਼ ਬਹੁਤ ਸੀ, ਵੋਟੀ ਨੂੰ ਦੇਖ ਕੇ ਗੋਰੀ ਨੂੰ ਦੇਖ ਕੇ ਖੁਸ਼ ਇੰਨੀ ਸੀ। ਇਹ ਬਿਟੀਆ 2 ਮਹੀਨੇ ਸਾਡੇ ਕੋਲ, 1.5 ਮਹੀਨਾ ਰਹਿ ਕੇ ਗਈ ਘਰੇ ਪਹਿਲਾਂ। ਵਧੀਆ ਫੈਮਿਲੀ ਹੈ, ਨਾਈਸ ਫੈਮਿਲੀ ਹੈ, ਗੋਰੇ ਗੋਰੇ ਬਹੁਤ ਨਾਈਸ, ਕਿਆ ਬਾਤ ਹੈ। ਇਹਨਾਂ ਦੀ ਤੇ ਤਾਰੀਫ ਹੀ ਕਰਨ ਦੀ ਕੋਈ, ਅਸੀਂ ਤੇ ਭਾਗਾ ਵਾਲੇ ਆ ਵੀ ਕਰਮ ਵਾਲੇ ਆ ਵੀ ਸਾਨੂੰ ਇਹੋ ਜਿਹਾ ਬੱਚਾ ਮਿਲਿਆ। ਸਾਡੀ ਹੈਪੀ ਲਾਈਫ, ਵੈਰੀ ਹੈਪੀ ਲਾਈਫ, ਇੰਨੀ ਖੁਸ਼ ਹਾਂ ਅਸੀਂ। ਮੈਂ ਇੰਨੀ ਖੁਸ਼ਕਿਸਮਤ ਆ ਕਿ ਜਿਹੜੇ ਇਹੋ ਜਿਹਾ ਪਰਿਵਾਰ ਸਾਨੂੰ ਮਿਲ ਗਿਆ। ਔਰ ਖਾਸ ਕਰਕੇ ਬਿਟੀਆ, ਅਸੀਂ ਰਜਿਸਟ੍ਰੇਸ਼ਨ ਕਰਾਉਣ ਗਏ DC ਆਫਿਸ ਚ ਮੈਰਿਜ ਦੀ, ਤੇ ਸਾਰੇ ਸਾਡੇ ਨਾਲ ਇੰਨੇ ਗੁੜੀਆ ਦੇ ਨਾਲ, ਸਾਨੂੰ ਕਹਿੰਦੇ ਸਾਡੇ ਨਾਲ ਫੋਟੋਆਂ ਕਰਾਓ, ਇੰਨੇ ਕਿਸੇ ਪਾਸੇ ਵੀ ਚੱਲ ਜਾਈਏ ਲੋਕ ਲੈਣ ਲੱਗ ਜਾਂਦੀ ਹੈ VIP ਕੈਟਾਗਰੀ। ਅਸੀਂ ਅਟਾਰੀ ਬਾਰਡਰ ਤੇ ਵੀ ਚਲੇ ਗਏ ਇੱਕ ਵਾਰੀ, ਇਹਨਾਂ ਨੂੰ ਉੱਥੇ ਚਲੋ ਮੈਂ ਵੀ ਬਾਰਡਰ ਦਿਖਾ ਕੇ ਲੈ ਗਏ ਵਾਹਗਾ ਬਾਰਡਰ। ਉੱਥੇ VIP ਕੈਟਾਗਰੀ ਚ ਇਹਨਾਂ ਨੂੰ ਪਾਸਪੋਰਟ ਜਦੋਂ ਦੇਖਿਆ ਸਾਰੀ ਫੈਮਿਲੀ ਇਹਦੀ, ਮੰਮੀ ਨਾਲ ਅਸੀਂ ਸਾਰੇ ਅਟਾਰੀ ਬਾਰਡਰ ਦਿਖਾ ਕੇ ਨਾਲ ਲੈਣਾ। ਬਹੁਤ ਵਧੀਆ ਹੈਪੀ ਫੈਮਿਲੀ, ਬਹੁਤ ਖੁਸ਼ ਹਾਂ ਅਸੀਂ ਲੈ ਕੇ। ਬਹੁਤ ਬਹੁਤ ਸ਼ੁਕਰੀਆ ਅੰਕਲ ਜੀ ਗੱਲਬਾਤ ਕੀਤੀ, ਤੁਸੀਂ ਰਾਤ ਨੂੰ ਟਾਈਮ ਕੱਢਿਆ ਸਾਡੇ ਲਈ, ਬਹੁਤ ਬਹੁਤ ਸ਼ੁਕਰੀਆ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਘਰੇ ਆਏ, ਤੁਹਾਡਾ ਤਹਿ ਦਿਲੋਂ ਸ਼ੁਕਰਾਨਾ ਸਾਡੇ ਚੈਨਲ ਦਾ, ਬਹੁਤ ਬਹੁਤ ਧੰਨਵਾਦ। ਅਸੀਂ ਬਹੁਤ ਖੁਸ਼ ਨਸੀਬ ਹਾਂ ਸਾਡੇ ਬੱਚਿਆਂ ਦੀ ਤੁਸੀਂ ਇੰਟਰਵਿਊ ਲੈਣ ਆਏ ਹੋ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ, ਬਹੁਤ ਖੁਸ਼ ਹਾਂ ਅਸੀਂ। ਔਰ ਸਾਡੀ ਬਿਟੀਆ, ਸਾਨੂੰ ਬਿਟੀਆ ਸਮਝ ਲਓ ਵੀ ਸਾਨੂੰ ਸਾਡੇ ਘਰੇ ਲਕਸ਼ਮੀ ਆ ਗਈ ਹੈ। ਜਦੋਂ ਦੀ ਆਈ ਹੈ ਉਦੋਂ ਦਾ ਸਾਰੇ ਕੰਮ ਸਾਨੂੰ ਐਨ ਆ ਵੀ ਪਤਾ ਨੀ ਪਰਮਾਤਮਾ ਨੇ ਸਿੱਧੇ ਹੀ ਕਰਦੇ, ਕਿਸੇ ਚੀਜ਼ ਦੀ ਕੋਈ ਕਮੀ ਨੀ ਛੱਡੀ ਸਾਨੂੰ। ਅਸੀਂ ਬਹੁਤ ਹੈਪੀ ਫੈਮਿਲੀ, ਬਹੁਤ, ਸਿਰਫ ਉਹ ਘਾਟ ਨੀ ਆਪਾਂ ਪੂਰੀ ਹੋ ਸਕਦੀ ਜਿਹੜੀ ਇਹਨਾਂ ਦੀ ਮੰਮਾ ਨੇ ਕਰਨੀ ਸੀ, ਮੰਮਾ ਇਹਨਾਂ ਦੀ ਨਾਲ ਹੁੰਦੀ ਤੇ ਉਹ, ਬਾਕੀ ਸਾਡੀ ਸਾਰੀ ਫੈਮਿਲੀ ਬਹੁਤ ਖੁਸ਼ ਹੈ। ਇਹਨਾਂ ਦੇ ਮਾਮਾ ਜੀ ਨੇ ਜਲੰਧਰ ਨੇ, ਬਹੁਤ ਪਰਿਵਾਰ ਉਹ ਵੀ ਵਧੀਆ, ਬਹੁਤ ਖੁਸ਼ ਹੈ ਸਾਡੇ ਨਾਲ ਸਾਰੇ। ਹੋਰ ਕੁਐਸਚਨ ਕੋਈ ਗੁੜੀਆ? ਬਸ ਬਹੁਤ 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 ਸ਼ੁਕਰੀਆ। ਓਕੇ ਓਕੇ ਬੇਟੇ, ਥੈਂਕ ਯੂ, ਥੈਂਕ ਯੂ ਸੋ ਨਾਈਸ। ਓਕੇ ਡੈਡੀ, ਚਲੋ ਠੀਕ ਆ, ਚਲੋ ਕਰਤਾ। ਤੁਸੀਂ ਦੱਸਦੇ ਸੀਗੇ ਕਿ ਇਹਨਾਂ ਨੇ ਮਤਲਬ ਇੱਥੋਂ ਦੇ ਸਾਰੇ ਹੀ ਕਲਚਰ ਫੋਲੋ ਕੀਤਾ, ਅਤੇ ਇੰਨੇ ਜਦੋਂ ਤੁਹਾਡੀਆਂ ਲਾਵਾਂ ਹੁੰਦੀਆਂ ਸੀਗੀਆਂ ਅਤੇ ਇਹ ਹਰੇਕ ਚੀਜ਼ ਦਾ ਖਿਆਲ ਰੱਖਦੇ ਸੀਗੇ, ਇਹਨਾਂ ਦਾ ਕੋਈ ਜਿਹੜਾ ਹੈਗਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕੋਈ ਭੁੱਲ ਚੁੱਕ ਨਾ ਹੋ ਜਾਵੇ, ਮਤਲਬ ਹਰੇਕ ਚੀਜ਼ ਦਾ ਖਿਆਲ ਰੱਖਦੇ ਸੀ। ਹਾਂਜੀ ਹਾਂਜੀ, ਹੁਣ ਜਦੋਂ ਬਾਅਦ 'ਚ ਡੈਡੀ ਨਾ ਗੁਰਦੁਆਰਾ ਸਾਹਿਬ ਗਏ ਨਾ ਜੀ, ਅਤੇ ਬਾਬਾ ਜੀ ਦੱਸ ਰਹੇ ਸੀ, ਕਹਿੰਦੇ ਨਾ ਕਿ ਮੈਂ ਉਹੀ ਦੇਖ ਰਿਹਾ ਸੀ, ਇੱਕ ਬਾਹਰ ਦੀ ਹੋ ਕੇ ਹਰ ਇੱਕ ਚੀਜ਼ ਰਸਮ ਦਾ ਧਿਆਨ ਰੱਖ ਰਹੀ ਹੈ, ਕੋਈ ਗਲਤੀ ਨਾ ਮੇਰੇ ਤੋਂ ਹੋ ਜਾਵੇ। A to Z ਇਹਨੇ ਨਾ ਐਂ ਰੱਖਿਆ ਕਿ ਜਿਵੇਂ ਕਿ ਮੇਰੇ ਤੋਂ ਗਲਤੀ ਨਾ ਹੋ ਜਾਵੇ, ਕੋਈ ਹਜ਼ੂਰੀ ਵਿੱਚ ਮੇਰੇ ਤੋਂ ਕੋਈ ਇਹੋ ਜਿਹੀ ਗਲਤੀ ਨਾ ਹੋ ਜਾਵੇ ਮਹਾਰਾਜ ਦੀ, ਕੁਛ ਹੋ ਨਾ ਜਾਏ, ਹੈ ਨਾ ਜੀ। ਹਰ ਚੀਜ਼ ਦਾ ਇਹਨੇ ਮਰਿਆਦਾ ਇੰਨੀ ਤਰੀਕੇ ਨਾਲ ਕੀਤਾ ਜੀ, ਲਾਵਾਂ ਸਾਡੇ ਆਨੰਦਕਾਰ ਜਦੋਂ ਹੋਏ ਹੈ ਤਾਂ ਲੈ ਕੇ ਜਦੋਂ ਅਸੀਂ ਰੁਮਾਲਾ ਸਾਹਿਬ ਚੜ੍ਹਾਇਆ, ਸਾਰਾ ਕੁਛ ਇੰਨੇ ਤਰੀਕੇ ਨਾਲ, ਉਹ ਇਹਨਾਂ ਨੇ ਇੰਨੀ ਖੁਸ਼ੀ ਪ੍ਰਗਟ ਕੀਤੀ ਕਿ ਇੱਕ ਜਿਹੜਾ ਬਿਲਕੁਲ ਹੀ ਅਣਜਾਣ ਬੰਦਾ ਹੋਵੇ, ਮਤਲਬ ਕੁਛ ਪਤਾ ਹੀ ਨਾ ਹੋਵੇ ਇੱਧਰ ਦਾ, ਹੈ ਨਾ ਜੀ, ਕਲਚਰ ਦਾ ਜਾਂ ਇੱਥੋਂ ਕੀ, ਹੈ ਨਾ, ਮਰਿਆਦਾ ਦਾ, ਉਹ ਸਾਰਾ ਫੋਲੋ ਕੀਤਾ ਜੀ। ਉਹ ਚੀਜ਼ 'ਚ ਉਹਨਾਂ ਨੇ ਬੜੀ ਖੁਸ਼ੀ ਜ਼ਾਹਿਰ ਕੀਤੀ, ਕਹਿੰਦੇ ਨਹੀਂ ਅਸੀਂ ਇਹ ਚੀਜ਼ ਤਾਂ ਮੰਨੀ ਹੈ ਜੀ, ਉਹਨਾਂ ਨੇ ਬੜੀ ਖੁਸ਼ੀ ਨਾਲ ਕਿਹਾ ਜੀ ਸਾਨੂੰ ਗੁਰੂ ਬਾਬਿਆਂ ਜੀ ਨੇ, ਅਤੇ ਡੈਡੀ ਵੀ ਬੜੇ ਖੁਸ਼ ਹੋਏ ਫਿਰ ਕਿ ਚਲੋ ਇਹ, ਕਹਿੰਦੇ ਬਾਬਿਆਂ ਇਹਨਾਂ ਦੀ ਮਹਾਰਾਜ ਦੀ ਕਿਰਪਾ, ਉਹਨਾਂ ਨੇ ਕਰਵਾਇਆ ਸਾਰਾ ਜੋ ਉਹਨਾਂ ਦੀ ਹਜ਼ੂਰੀ 'ਚ ਹੀ ਹੋਇਆ ਸਾਰਾ, ਅਤੇ ਖੁਸ਼ ਹੋਏ।
ਫਿਰ ਅਸੀਂ ਜਦੋਂ ਫਿਰ ਅਸੀਂ ਡੀ ਸੀ ਦਫ਼ਤਰ ਗਏ ਅਤੇ ਨਾ ਜਦੋਂ ਡੀ ਸੀ ਦਫ਼ਤਰ ਸਾਡੀ ਨਾ ਮੈਰਿਜ ਨਾ ਸਪੈਸ਼ਲ ਐਕਟ ਦੇ ਤਹਿਤ ਨਾ ਰਜਿਸਟਰ ਹੋਈ ਆ ਜੀ ਕਿਉਂਕਿ ਅਸੀਂ ਇਹ ਫੋਰਨਰ ਆ ਬਿਲਕੁਲ ਹੀ ਤਾਂ ਕਰਕੇ ਅਤੇ ਅਸੀਂ ਇੰਡੀਆ 'ਚ ਅਤੇ ਜਦੋਂ ਅਸੀਂ ਉਹਨਾਂ ਦੇ ਗਏ ਨਾ ਜਿੰਨੇ ਵੀ ਉਹਨਾਂ ਦੇ ਜਿਹੜੇ ਮੁਲਾਜ਼ਮ ਸੀ ਨਾ ਸਾਰੇ ਥੱਲੇ ਤੋਂ ਲੈ ਕੇ ਉੱਤੋਂ ਇੱਕ ਹੀ ਗੱਲ ਕਹਿੰਦੇ ਸੀ ਕਿ ਅਸੀਂ ਨਾ ਬਾਹਰ ਹੁੰਦੇ ਵਿਆਹ ਬਹੁਤ ਦੇਖੇ ਆ ਆਪਣਾ ਪੰਜਾਬੀ ਜਾਂ ਇੰਡੀਅਨ ਕੋਈ ਵੀ ਇੱਥੋਂ ਜਾ ਕੇ ਬਾਹਰ ਵਿਆਹ ਕਰਾਉਂਦਾ ਉੱਥੇ ਜਾ ਕੇ ਸੈੱਟ ਹੋਣ ਦੀ ਕੋਸ਼ਿਸ਼ ਕਰਦਾ ਤੁਸੀਂ ਪਹਿਲੇ ਹੋ ਕਹਿੰਦੇ ਅਸੀਂ ਜਿਹੜੇ ਦੇਖ ਰਹੇ ਹਾਂ ਕਹਿੰਦੇ ਬਾਕੀ ਹੋਣਗੇ ਕਹਿੰਦੇ ਅਸੀਂ ਜੇ ਦੇਖ ਰਹੇ ਹਾਂ ਕਿ ਤੁਸੀਂ ਬਾਹਰੋਂ ਆ ਕੇ ਕਰਾ ਰਹੇ ਹੋ ਉੱਥੇ ਅਤੇ ਉਹ ਵੀ ਬਾਹਰਲੇ ਬੰਦੇ ਆਪਣਾ ਕਲਚਰ ਅਡੈਪਟ ਕਰਕੇ ਕਰਾ ਰਹੇ ਆ ਕਹਿੰਦੇ ਬਹੁਤ ਵਧੀਆ ਮਾਣ ਵਾਲੀ ਗੱਲ ਆ ਨਹੀਂ ਤਾਂ ਕਹਿੰਦੇ ਇਹ ਪ੍ਰੋਸੈਸ ਹੀ ਬਹੁਤ ਲੰਬਾ ਆ ਮਹੀਨੇ ਮਹੀਨੇ ਦੋ ਦੋ ਮਹੀਨੇ ਦਾ ਵਿਆਹ ਦਾ ਪ੍ਰੋਸੈਸ ਆ ਤੁਸੀਂ ਇੱਥੇ ਸਾਰਾ ਕਰਾ ਰਹੇ ਹੋ ਅਤੇ ਮੈਂ ਕਿਹਾ ਨਹੀਂ ਸਾਡੀ ਇਹੀ ਕੰਡੀਸ਼ਨ ਸੀਗੀ ਮੈਂ ਕਿਹਾ ਕਿ ਮੈਂ ਤਾਂ ਪੰਜਾਬ 'ਚ ਹੀ ਕਰਾਉਣਾ ਆ ਸਾਡੇ ਕਿੰਨੇ ਰਿਸ਼ਤੇਦਾਰ ਆ ਕਿੰਨਿਆਂ ਨੇ ਆਉਣਾ ਹੁੰਦਾ ਹੀ ਆ ਨਾ ਜੀ ਤੁਹਾਨੂੰ ਪਤਾ ਇਹੀ ਤਾਂ ਚਾਅ ਹੁੰਦੇ ਅਗਲਿਆਂ ਦੇ ਵੀ ਅਤੇ ਮੈਂ ਕਿਹਾ ਸਾਡੇ ਤਾਂ ਫਿਰ ਬਾਹਰ ਜਾਣ ਵਾਲੇ ਇੰਨੇ ਖਰਚਾ ਬਹੁਤ ਹੋ ਜਾਣਾ ਅਤੇ ਫਿਰ ਉਹ ਖੁਸ਼ ਹੋਏ ਸੀ ਕਹਿੰਦੇ ਬਹੁਤ ਵਧੀਆ ਗੱਲ ਆ ਤੁਸੀਂ ਇੱਥੇ ਇੰਡੀਆ ਕਰਾਇਆ ਵਿਆਹ ਅਤੇ ਬਾਹਰ ਨਹੀਂ ਲਾਲਚ ਕੀਤਾ ਮੈਂ ਕਿਹਾ ਫਿਰ ਉਹ ਮਜ਼ਾ ਨਹੀਂ ਸੀ ਮੈਂ ਕਿਹਾ ਜਿਹੜਾ ਆਪਣੇ ਹਾਂਜੀ ਅੱਛਾ ਤੁਸੀਂ ਇਹ ਦੱਸਦੇ ਸੀਗੇ ਕਿ ਤੁਸੀਂ ਜਦੋਂ ਗੁਰਦਾਸਪੁਰ ਗਏ ਸੀਗੇ ਸ਼ਾਇਦ ਉੱਥੇ ਲੋਕ ਇਕੱਠੇ ਹੋ ਗਏ ਸਾਰੇ ਹਾਂਜੀ ਹਾਂਜੀ ਅਸੀਂ ਨਾ ਵਿਆਹ ਤੋਂ ਬਾਅਦ ਨਾ ਮੇਰੇ ਮਦਰ ਇਨ ਲਾਓ ਅਤੇ ਮੇਰੇ ਇਹਨੇ ਸਿਸਟਰ ਇਨ ਲਾਓ ਨੂੰ ਅਸੀਂ ਆਪਣੇ ਪਿੰਡ ਲੈ ਕੇ ਗਏ ਸੀ ਗੁਰਦਾਸਪੁਰ ਦੇ ਪਿੱਛੋਂ ਵੀ ਅਤੇ ਅਸੀਂ ਕਿਹਾ ਚਲੋ ਤੁਹਾਨੂੰ ਅਸੀਂ ਪਿੰਡ ਘੁੰਮਾ ਕੇ ਲਿਆਉਂਦੇ ਆਪਣੀ ਜ਼ਮੀਨ ਦਾ ਦਿਖਾ ਕੇ ਲਿਆਈਏ ਅਤੇ ਜਦੋਂ ਅਸੀਂ ਐਂਟਰੀ ਕਰਦੇ ਹਾਂ ਜੋ ਗੱਡੀ 'ਚ ਉਤਰਦੇ ਹਾਂ ਅਤੇ ਉਹ ਪਤਾ ਲੱਗ ਹੀ ਜਾਂਦਾ ਪਿੰਡ 'ਚੋਂ ਬਾਹਰਲੇ ਬੰਦੇ ਆਈਆਂ ਇੱਕ ਦੋ ਗੱਡੀਆਂ ਗਈਆਂ ਅਤੇ ਮੈਂ ਕਹਿੰਦਾ ਸਾਰਾ ਪਿੰਡ ਹੀ ਇਕੱਠਾ ਹੋ ਗਿਆ ਜੀ ਮਤਲਬ ਖੁਸ਼ੀ ਨਾਲ ਹੋਇਆ ਕਿ ਸਾਡੇ ਪਿੰਡ ਅੰਗਰੇਜ਼ ਆਏ ਆ ਅਤੇ ਡੈਡੀ ਵੀ ਨਹੀਂ ਦੱਸਦੇ ਨਾ ਕਦੀ ਨਾ ਅੱਜ ਤੋਂ ਨਾ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਨਾ ਅਤੇ ਉਦੋਂ ਨਾ ਟਾਈਮ ਬੜਾ ਪੁਰਾਣਾ ਹੁੰਦਾ ਸੀਗਾ ਕਹਿੰਦੇ ਅਤੇ ਉਦੋਂ ਨਾ ਹੜ੍ਹ ਆ ਜਾਂਦੇ ਸਾਡੇ ਪਿੰਡਾਂ ਕੰਨੀ ਪਾਣੀ ਵਾਲਾ ਪਾਣੀ ਜਿਵੇਂ ਨਹਿਰ ਟੁੱਟ ਗਈ ਕਿਤੋਂ ਫਲੱਡ ਆ ਗਿਆ ਅਤੇ ਕਹਿੰਦੇ ਉਦੋਂ ਅੰਗਰੇਜ਼ ਆਉਂਦੇ ਹੁੰਦੇ ਸੀ ਬਾਹਰੋਂ ਦਵਾਈਆਂ ਦੇਣ ਜਿਵੇਂ ਹੁੰਦੇ ਨਹੀਂ ਕੈਂਪ ਕੁੰਪ ਲਾ ਕੇ ਉਹ ਸਮੇਂ ਬੜੇ ਪੁਰਾਣੇ ਦੀ ਡੈਡੀ ਕਹਿੰਦੇ ਸਾਨੂੰ ਵੀ ਦਾਦੇ ਉਹਨੀ ਗੱਲ ਸੁਣਾਉਂਦੇ ਸੀ ਅਤੇ ਇੱਕ ਅੱਜ ਦਾ ਸਮਾਂ ਪਿੰਡ ਵਾਲੇ ਕਹਿੰਦੇ ਸੀ ਕਦੀ ਅੰਗਰੇਜ਼ ਪਿੰਡ ਆਉਂਦੇ ਸੀ ਦਵਾਈਆਂ ਮੰਗਣ ਅੱਜ ਸਾਡੇ ਪਿੰਡ ਦੇ ਮੁੰਡੇ ਨਹੀਂ ਸਾਡੇ ਘਰ ਅੰਗਰੇਜ਼ ਹੀ ਲੈ ਆਉਂਦੇ ਬੜੀ ਇਹ ਬੜੀ ਖੁਸ਼ੀ ਲੱਗੀ ਕਿ ਚਲੋ ਆਪਣੇ ਘਰ ਡੈਡੀ ਉਹਨੀ ਖੁਸ਼ੀ ਮਾਣ ਕਰਦੇ ਕਿ ਜਦੋਂ ਦਾਦਾ ਜੀ ਦਾ ਨਾਮ ਲੈਂਦੇ ਆ ਕਿ ਸ਼੍ਰੀ ਹਰੀ ਰਾਮ ਜੀ ਦੇ ਉਹਨਾਂ ਦਾ ਪੁੱਤਰ ਆਇਆ ਬਾਹਰ ਵਿਆਹਿਆ ਰਸ਼ੀਆ ਅਤੇ ਬਹੂ ਬਾਹਰ ਦੀ ਗੋਰੀ ਆ ਅਤੇ ਬੜਾ ਖੁਸ਼ ਹੁੰਦੇ ਆ ਜੀ ਮਾਣ ਵਾਲੀ ਗੱਲ ਕਰਦੇ ਆ ਜੀ ਲੋਕ ਚਲੋ ਹਾਂਜੀ ਤੁਸੀਂ ਦੱਸਦੇ ਸੀਗੇ ਕਿ ਤੁਸੀਂ ਦੋਨੋਂ ਸਿੱਧੂ ਦੇ ਬਹੁਤ ਫੈਨ ਹੋ ਅਤੇ ਤੁਸੀਂ ਉਹਨਾਂ ਦੇ ਫਾਦਰ ਸਾਹਿਬ ਨੂੰ ਵੀ ਮਿਲ ਕੇ ਆਏ ਸੀਗੇ ਹਾਂਜੀ ਹਾਂਜੀ ਅਸੀਂ ਸਿੱਧੂ ਦੇ ਫੈਨ ਹਾਂ ਜੀ ਅਤੇ ਉਹੀ ਆ ਨਾ ਉਹਨਾਂ ਦੇ ਘਰ ਗਏ ਸੀ ਉਹਨਾਂ ਨੂੰ ਫਾਦਰ ਨੂੰ ਮਿਲੇ ਜੀ ਬੜੀ ਉਹਨਾਂ ਨੇ ਫਾਦਰ ਨਾਲ ਗੱਲਬਾਤ ਕੀਤੀ ਮਿਲੇ ਆ ਕਿ ਦੱਸਿਆ ਕਿ ਬਾਹਰ ਦੇ ਆਏ ਮੈਂ ਵੀ ਦੱਸਿਆ ਕਿ ਅਸੀਂ ਉਹਨਾਂ ਤੋਂ ਮੋਟੀਵੇਟ ਸਿੱਧੂ ਬਾਈ ਦੇ ਗਾਣੇ ਸੁਣ ਸੁਣ ਕੇ ਪੜ੍ਹਾਈ ਕੀਤੀ ਮੋਟੀਵੇਟ ਹੋਇਆ ਕਿਉਂਕਿ ਕਈ ਵਾਰ ਨਾ ਲਾਈਫ ਵਿੱਚ ਇੱਦਾਂ ਦਾ ਟਾਈਮ ਵੀ ਬਾਹਰ ਆਉਂਦਾ ਰਿਹਾ ਕਿ ਬੰਦਾ ਬੂਸਟ ਜਿਹਾ ਨਹੀਂ ਕਰਦਾ ਜੀ ਉਹਨਾਂ ਦੇ ਗਾਣੇ ਸੁਣ ਕੇ ਮੈਂ ਦੱਸੀ ਸਾਰੀ ਉਹਨਾਂ ਨੂੰ ਕਿ ਬੜਾ ਅਸੀਂ ਉਹਨਾਂ ਨੂੰ ਸੁਣਦੇ ਰਹੇ ਅਤੇ ਬਹੁਤ ਮਾੜਾ ਹੋਇਆ ਨਾਲੇ ਬਹੁਤ ਜ਼ਿਆਦਾ ਹੀ ਅਤੇ ਦੱਸਿਆ ਕਿ ਇਹ ਵੀ ਬਹੁਤ ਉਹਨਾਂ ਦੇ ਗਾਣੇ ਸੁਣਦੇ ਆ ਫੈਨ ਆਏ ਜਿਵੇਂ ਦੱਸਿਆ ਕਿ ਇਹ ਬਰਬਰੀ ਗਾਣੇ ਸੁਣਦੀ ਆ ਉਹਨਾਂ ਦਾ ਜੀ ਸ਼ਿਟ ਹੋ ਗਿਆ ਮੀ ਐਂਡ ਮਾਈ ਗਰਲਫ੍ਰੈਂਡ ਰਸ਼ੀਆ ਜਿਹੜੀ ਮੈਂ ਰੀਲ ਵਾਇਰਲ ਕੀਤੀ ਹੋਈ ਆ ਜਿਹੜੀ ਇਹ ਵਾਲੇ ਗਾਣੇ 'ਤੇ ਉਹ ਆਹੀ ਰੂਲ ਸੀਗਾ ਕਿ ਮੈਂ ਦੱਸਿਆ ਕਿ ਮੈਂ ਉਹ ਬਹੁਤ ਖੁਸ਼ ਹੋਏ ਫਿਰ ਉਹ ਕਹਿੰਦੇ ਅੰਦਰ ਸਾਨੂੰ ਘਰ ਲੈ ਗਏ ਸੀਗੇ ਫਿਰ ਕਹਿੰਦੇ ਬਹੁਤ ਰਿਸਪੈਕਟ ਉਹਨਾਂ ਨੇ ਦਿੱਤੀ ਅਤੇ ਕੀ ਕਰ ਸਕਦੇ ਜੀ ਉਹਨਾਂ ਦਾ ਜਿਹੜਾ ਉਹਨਾਂ ਦਾ ਦੁੱਖ ਆ ਉਹ ਨਹੀਂ ਵੰਡਾ ਸਕਦੇ ਪਰ ਐਂ ਆ ਕਿ ਅਗਰ ਰੋਟੀ ਪਾਣੀ ਬੜਾ ਜ਼ੋਰ ਲਾਇਆ ਜੀ ਉਹਨਾਂ ਨੇ ਇਹਨਾਂ ਨੂੰ ਪੁੱਛ ਲਓ ਇਹਨਾਂ ਨੂੰ ਗਾਣੇ ਕਿਹੜਾ ਪਸੰਦ ਆ ਸਿੱਧੂ ਦਾ ਜੀ ਸਿੱਧੂ ਦੇ ਗਾਣੇ ਪਸੰਦ ਆ ਤੁਹਾਨੂੰ ਯੈਸ ਮੈਨੂੰ ਸਿੱਧੂ ਦੇ ਗਾਣੇ ਬਹੁਤ ਪਸੰਦ ਹੈ ਜਦ ਤੂੰ ਮਸ਼ੂਕ ਬਿਬ ਰਸੀਏ ਹੈ ਤੋ ਟ੍ਰੈਂਡ ਐਂਡ ਬਾਰਬਰੀ ਯੈਸ ਯੈਸ ਤੁਹਾਨੂੰ ਮੁੰਡਾ ਪਸੰਦ ਹੈ ਯੈਸ ਆਕਾਸ਼ ਬਹੁਤ ਚੰਗਾ ਐਂਡ ਫੈਮਿਲੀ ਬਹੁਤ ਚੰਗੀ ਐਂਡ ਮੈਨੂੰ ਆਈ ਐਮ ਹੈਪੀ ਅੱਛਾ ਭੈਣ ਹੁਣੇ ਹੁਣ ਪੰਜਾਬੀ ਵੀ ਸਿੱਖਦੇ ਆ ਊੜਾ ਐੜਾ ਵੀ ਸਿੱਖ ਰਹੇ ਆ ਸਬਜ਼ੀਆਂ ਦੇ ਨਾਮ ਵੀ ਆਉਂਦੇ ਆ ਇਹਨਾਂ ਤੋਂ ਸੁਣਦੇ ਆ ਅਸੀਂ ਹੈ ਨਾ ਤੁਹਾਨੂੰ ਕਹਿੰਦੇ ਤੁਸੀਂ ਊੜਾ ਐੜਾ ਸਿੱਖਦੇ ਆ ਸਾਨੂੰ ਸੁਣਾਓਗੇ ਥੋੜ੍ਹਾ ਜਿਹਾ ਤੋਰੇ ਤੋਰੇ ਹਾਂਜੀ ਬੋਲੋ ਊੜਾ ਐਰਾ ਈਰੀ ਸੱਸਾ ਗੱਗਾ ਕੱਕਾ ਨਾਲੇ ਸਿੱਖ ਰਹੇ ਹੋ ਹੈ ਨਾ ਵੈਜੀਟੇਬਲਸ ਨੇਮ ਵੀ ਪਤਾ ਹੈ ਤੁਹਾਨੂੰ ਕਿਹੜੀ ਕਿਹੜੀ ਸਬਜ਼ੀ ਦਾ ਨਾਮ ਆਉਂਦਾ ਹੈ ਪੰਜਾਬੀ 'ਚ ਓਕੇ ਆਲੂ ਗੋਭੀ ਬੈਂਗਨ ਮਟਰ ਮਾਤਰ ਗਾਜਰ ਕਾਦੂ